ਪ੍ਰਤਾਪ ਹੈ ਤਾਂ ਕਿ ਅਸੀਂ ਇਸ ਯੋਗ ਬਣੇ ਆ ਤੇ ਗੁਰੂ ਪਿਤਾ ਅੱਗੇ ਅਰਜ਼ੋਈ ਕਰੀਏ। ਮੇਲ ਲਿਹੋ ਦਿਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਤੁਹਾਡੇ ਦਰਬਾਰ ਵਿੱਚ, ਤੁਹਾਡੀ ਚਰਨ ਸ਼ਰਨ ਵਿੱਚ ਮੈਂ ਆਇਆ, ਮੇਰੇ ਤੇ ਤਰਸ ਕਰੋ, ਮੇਰਾਮਤ ਕਰੋ ਸੱਚੇ ਪਾਤਸ਼ਾਹ। ਮੈਂ ਉਸਤਤ ਗਾਵਾਂ ਕਿਉਂਕਿ ਤੁਹਾਡਾ ਹੀ ਹੁਕਮ ਹੈ, ਕਰ ਕੀਰਤਨ ਹੋਏ ਉਧਾਰ। ਆਪ ਜੀ ਦੀ ਬੰਦਗੀ ਕਰਨ ਦੇ ਵਾਸਤੇ ਜਨਮ ਮਿਲਿਆ, ਇਸ ਜਨਮ ਨੂੰ ਸਵਾਰਨ ਦੀ ਜੁਗਤ ਹੈ ਉਸਤਤ ਕਰਨੀ। ਸੋ ਦਾਤਾ ਰਹਿਮਤ ਕਰਨ, ਬਖਸ਼ਿਸ਼ ਕਰਨ। ਜੋ ਅੱਜ ਦਾ ਪਾਵਨ ਹੁਕਮ ਜਿਸ ਦੇ ਰਹਾਉ ਵਿੱਚ ਹਿਦਾਇਤ ਕੀਤੀ ਹੈ, ਹਰ ਨਾਮ ਲੇਹ ਮੀਤਾ ਲੈ ਆਗੇ ਬਿਖਮ ਪੰਥ ਪਹਿਆਨ। ਇਹ ਭਲਿਆ ਪੁਰਖਾ ਵਾਹਿਗੁਰੂ ਦਾ ਜਾਪ ਕਰ ਲੈ, ਵਾਹਿਗੁਰੂ ਦੀ ਇਬਾਦਤ ਕਰ ਲੈ, ਵਾਹਿਗੁਰੂ ਦਾ ਸਿਮਰਨ ਕਰ ਲੈ, ਕਿਉਂਕਿ ਅਗਲਾ ਸਮਾਂ ਤੇਰਾ ਬਹੁਤ ਵਿਖੜਾ ਪੰਧ ਹੈ ਤੇ ਉਸ ਦੇ ਵਿੱਚ ਜਾਏਗਾ। ਜਦੋਂ ਉਸ ਪੰਧ ਤੇ ਪਏਗਾ, ਉੱਥੇ ਫਿਰ ਇੱਕੋ ਗੱਲ ਪੁੱਛੀ ਜਾਣੀ ਹੈ, ਕਿਆ ਤੈ ਖੱਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਾਹ ਕਾ ਆਇਆ। ਇਸ ਲਈ ਗੁਰੂ ਮਹਾਰਾਜ ਤਰਸ ਕਰਨ ਸਾਡੇ ਤੇ, ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਸਿਮਰਨ ਦੀ ਬਰਕਤ, ਵਾਹਿਗੁਰੂ ਦੇ ਨਾਮ ਸਿਮਰਨ ਦੀ ਜੁਗਤ ਪ੍ਰਾਪਤ ਹੋਵੇ, ਅਸੀਂ ਜਪ ਸਕੀਏ। ਤੇ ਨਾਲ ਹੀ ਜੋ ਅੱਜ ਆਪਾਂ ਕੌਮ ਦੇ 20ਵੀਂ ਸਦੀ ਦੇ ਉਹਨਾਂ ਮਹਾਨ ਸੂਰਮਿਆਂ ਨੂੰ ਯਾਦ ਕਰਦੇ ਹਾਂ, ਸਾਲਾਨਾ ਪ੍ਰੋਗਰਾਮ ਵਿੱਚ ਜੁੜ ਬੈਠੇ ਹਾਂ। ਭਾਈ ਸਾਹਿਬ ਭਾਈ ਸਤਵੰਤ ਸਿੰਘ ਜੀ, ਭਾਈ ਸਾਹਿਬ ਭਾਈ ਕੇਰ ਸਿੰਘ ਜੀ ਤੇ ਭਾਈ ਬੇਅੰਤ ਸਿੰਘ ਜੀ ਦੀ ਵੀ ਯਾਦ ਫਿਰ ਇਕੱਠੀ ਤਿੰਨਾਂ ਦੀ ਮਨਾਈ ਜਾਂਦੀ ਹੈ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਨੂੰ ਨਾ ਸਹਾਰਦੇ ਹਾਂ, ਗੁਰੂ ਚਰਨਾਂ ਵਿੱਚ ਨਤਮਸਤਕ ਹੋ ਕੇ ਜੋ ਬੇਨਤੀ ਰੱਖੀ ਸੀ, ਪਾਤਸ਼ਾਹ ਨੇ ਕਿਰਪਾ ਕੀਤੀ। ਉਹਨਾਂ ਪਾਸੋਂ ਆਪਣੇ ਦਰਬਾਰ ਦੀ ਹੋਈ ਬੇਅਦਬੀ ਦਾ ਬਦਲਾ ਲਿਆ ਤੇ ਉਹਨਾਂ ਨੂੰ 6 ਤਰੀਕ ਨੂੰ ਜਦੋਂ ਫਾਂਸੀ ਦਿੱਤੀ ਗਈ ਸੀ, ਉਸ ਯਾਦ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਮਨਾਇਆ ਜਾਂਦਾ ਹੈ ਹਰ ਸਾਲ। ਅੱਜ ਉਹ 1 ਵਜੇ ਤੱਕ ਪ੍ਰੋਗਰਾਮ ਇੱਥੇ ਮਨਾਏ ਹੋਣੇ ਹਨ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਸਾਡੇ ਅੰਦਰ ਵੀ ਪੰਥਕ ਜਜ਼ਬਾ ਰਵੇ, ਪਰ ਇਹ ਜਜ਼ਬਾ ਬਣਦਾ ਹੈ ਬਾਣੀ ਪੜ੍ਹ ਕੇ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਈਅਤ ਹੈ ਸੂਰਾ, ਆਤਮ ਜਿਨੇ ਸਗਲ ਵਸਤਾ ਕਹਿ ਜਾਕਾ ਸਤਿਗੁਰ ਪੂਰਾ। ਗੁਰੂ ਮਹਾਰਾਜ ਤਰਸ ਕਰਕੇ ਨਿਵਾਜਣ ਇਹਨਾਂ ਗੁਰੂ ਕੇ ਪਿਆਰਿਆਂ ਦੀਆਂ ਉਹਨਾਂ ਮਹਾਨ ਕੁਰਬਾਨੀਆਂ ਨੂੰ ਪੰਥ ਯਾਦ ਰੱਖ ਸਕੇ, ਕਿਉਂਕਿ ਮੈਂ ਪਹਿਲੋਂ ਵੀ ਅਰਜ਼ ਕੀਤੀ ਹੈ, ਇਹ ਪੰਥ ਦੇ ਲਈ ਕਾਰਜ, ਪੰਥ ਦੇ ਲਈ ਸਮਰਪਣ ਤੇ ਪੰਥ ਦੇ ਲਈ ਸ਼ਹੀਦੀਆਂ, ਪਰ ਇਹਨਾਂ ਨੂੰ ਘਰੋਗੀ ਬਣਾ ਕੇ ਰੱਖ ਦਿੱਤਾ ਜਾਂਦਾ ਹੈ। ਉਹਨਾਂ ਦੀ ਯਾਦ ਵਿੱਚ ਮੈਨੂੰ ਵੀ ਅੱਜ 12 ਸਾਲ ਇੱਥੇ ਹੋ ਗਏ ਨੇ ਤੇ ਕੇਵਲ ਤੋਂ ਕੇਵਲ ਉਹਨਾਂ ਦੇ ਪਰਿਵਾਰ, ਜਦ ਕਿ ਸਰਕਾਰਾਂ ਨੂੰ ਸ਼ਾਇਦ ਵਿੱਚ ਬੈਠੇ ਵੀ ਨੇ ਸੱਜਣ, IB ਵਾਲਿਆਂ ਨੇ ਸਾਨੂੰ 1 ਹਫ਼ਤਾ ਹੋ ਗਿਆ, ਜਿੰਨੀ ਕੁ ਇਨਕੁਆਰੀ ਫੋਰਸ ਵੱਲੋਂ ਕੀਤੀ ਗਈ ਇਤਨੀ ਕੁ ਤੇ ਸੰਗਤ ਨਹੀਂ ਜੁੜਦੀ, ਪਰ ਇੱਕ ਡਰ ਹੈ, ਭੈ ਬਣਿਆ, ਪਰ ਉਹ ਨਹੀਂ। ਅਸੀਂ ਬੜਾ ਯਾਦ ਕਰਦੇ ਹਾਂ, ਗੁਰੂ ਘਰ ਦੀ ਇੱਕ ਮਰਿਆਦਾ ਹੈ, ਗੁਰੂ ਘਰ ਦਾ ਇੱਕ ਆਪਣਾ ਸਿਧਾਂਤ ਹੈ। ਜਿਨ੍ਹਾਂ ਦੀ ਯਾਦ ਹੈ ਉਹਨਾਂ ਨੇ ਤੇ ਗੁਰੂ ਘਰ ਦੀ ਬੇਅਦਬੀ ਦਾ ਹੀ ਬਦਲਾ ਲਿਆ, ਤੇ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਜਿਹੜੇ ਗੁਰੂ ਘਰ ਦੇ ਉੱਤੇ ਕੋਈ ਆਨ ਬਾਨ ਸ਼ਾਨ ਲਈ ਖਤਰਾ ਬਣਨ। ਗੁਰੂ ਮਿਹਰ ਕਰੇ। ਸੋ ਕੀਰਤਨ ਹੋਵੇਗਾ, ਢਾਡੀਆਂ ਨੇ ਵਾਰਾਂ ਗਾਉਣੀਆਂ ਤੇ ਅਰਦਾਸ ਹੋਵੇਗੀ, ਹੋਰ ਕੁਛ ਨਹੀਂ। ਬਾਕੀ ਇਹ ਪੰਥਕ ਨੇ, ਇਹਨਾਂ ਨੂੰ ਪੰਥ ਸੰਭਾਲੇ, ਇਹਨਾਂ ਦੇ ਪਰਿਵਾਰਾਂ ਨੂੰ ਪੰਥ ਸੰਭਾਲੇ ਤੇ ਫਿਰ ਅੱਗੋਂ ਜਜ਼ਬੇ ਬਣਦੇ ਹੈ। ਸੋ ਗੁਰੂ ਕਿਰਪਾ ਕਰਨ, ਆਪਣੀ ਇਹਨਾਂ ਪਰਿਵਾਰਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਹੋਈਆਂ ਭੁੱਲਾਂ ਨਾ ਚਿਤਾਰਨੀਆਂ। ਆਨੰਦ ਸਾਹਿਬ ਅਰਦਾਸ 9 ਵਜੇ ਤੋਂ ਬਾਅਦ ਫਿਰ ਅਗਲੇ ਦਾ ਸਮਾਗਮ ਆਰੰਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਮੁਝੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦਤ ਗਾਵ ਹਰਿ ਕੀ ਰਾਮਨ ਜਿਨੇ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾਂ ਕਿਆ ਨਹੀਂ ਘਰ ਤੇਰਾ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਤੇ ਸੋ ਪਾਵੇਂ। ਸਦਾ ਸੀ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕਿਆ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰਸਾਨ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵੇਟੋਂ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣ ਸੰਤੋਖ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਜ ਦੂਤ ਉਦਵਾਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਿਨ ਕਾ ਉਸ ਨਾਮ ਹਰ ਕੇ ਲਾਗੀ। ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵੇ ਸਤਿਗੁਰ ਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਵ ਸਨਾ ਦੋਦਾਈ ਦਾਇਆ ਖੇਲਿਆ ਸਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚਾ ਧਰਮ ਹਦੂਰ। ਕਰਮ ਆਪੋ ਆਪਣੇ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ ਤੁਮ ਪਹਿ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੁਮਰੇ ਕੇਰੇ ਪਾਮੈ। ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮੇਤ ਤੁਮ ਹੀ ਜਾਨੀ। ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਪ੍ਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ ਘਰ ਨੋ ਨਿਦਾਵੇ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਖ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇ ਸੰਸਵਾਸਨ ਨਾਲ ਨਿਭਾਈ, ਤਿਨਾਂ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ, ਦੇਖ ਤੇਗ ਫਤਿਹ ਬ੍ਰਤ ਕੀ ਪੈਜ ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਏ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਵਾਹਿਗੁਰੂ, ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ। ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣੀ, ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਪਿਤਾ ਜੀਓ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀ। ਦਾਤਾਰ ਪਿਤਾ ਜੀਓ, ਜਬੈ ਬਾਣ ਲਾਗਿਓ ਤਬੈ ਰੋਸ਼ ਜਾਗਿਓ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਜੇਤਾ ਕਿਛ ਖਾਏ ਅੰਮ੍ਰਿਤ ਹੁਕਮਾਂ ਦੇ ਅਨੁਸਾਰ। ਦਾਤਾਰ ਪਾਤਸ਼ਾਹ ਜੀਓ 1984 ਵਿੱਚ ਵਕਤ ਦੇ ਹੁਕਮਰਾਨਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। ਦਾਤਾਰ ਪਾਤਸ਼ਾਹ ਜੀ ਉਸ ਅਸੈ ਅਕੈ ਉਸ ਬੇਅਦਬੀ ਦੇ ਦਰਦ ਨੂੰ ਨਾ ਸਹਾਰਦਿਆਂ ਹੋਇਆਂ ਆਪ ਜੀ ਦੇ ਪੰਥ ਵਿੱਚੋਂ ਆਪ ਜੀ ਦੇ ਪਿਆਰੇ ਭਾਈ ਕੇਰ ਸਿੰਘ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਨੇ ਉਸ ਦਾ ਬਦਲਾ ਲਿਆ। ਪਾਤਸ਼ਾਹ ਜੀ ਉਹਨਾਂ ਦੀ ਸਾਲਾਨਾ ਬਰਸੀ ਨੂੰ ਯਾਦ ਕਰਦਿਆਂ ਹੋਇਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਦਾਤਾਰ ਪਾਤਸ਼ਾਹ ਜੀ ਹਰ ਸਾਲ ਦੀ ਤਰ੍ਹਾਂ ਪਾਵਨ ਦਰਬਾਰ ਵਿਖੇ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਸਜੇ ਦੀਵਾਨਾਂ ਅੰਦਰ ਅੰਮ੍ਰਿਤ ਬਾਣੀ ਆਸਾ ਕੀ ਵਾਰ ਦੇ ਕੀਰਤਨ, ਸ਼ਬਦ ਕੀਰਤਨ, ਗੁਰਮਤਿ ਦੀਆਂ ਵਿਚਾਰਾਂ, 6 ਪੌੜੀਆਂ ਆਨੰਦ ਸਾਹਿਬ ਦੇ ਜਾਪ ਹੋਏ ਹਨ। ਬਾਣੀ ਦੀ ਵਿਚਾਰ, ਬਾਣੀ ਦੇ ਕੀਰਤਨ ਕਰਦਿਆਂ, ਪਾਠ ਕਰਦਿਆਂ ਹੋਈਆਂ ਭੁੱਲਾਂ ਨਾ ਚਿਤਾਰਦਿਆਂ ਗੋਲੀ ਸੁਮਤ ਬਖਸ਼ਣੀ। ਪਾਤਸ਼ਾਹ ਜੀ ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ ਜੀ। ਇਸੇ ਤਰ੍ਹਾਂ ਆਪਣੇ ਪੰਥ ਅੰਦਰ ਮਰ ਜੀਵੜੇ ਬਾਬਾ ਜੀ ਬਖਸ਼ਿਸ਼ ਕਰਕੇ ਪੈਦਾ ਕਰਨਾ, ਤਾਂ ਕਿ ਗੁਰੂ ਘਰਾਂ ਦੀ, ਪੰਥ ਦੀ ਆਨ ਬਾਨ ਸ਼ਾਨ ਬਰਕਰਾਰ ਰਹੇ। ਕਿਰਪਾ ਕਰਨੀ, ਅੰਗ ਸੰਗ ਸਹਾਈ ਹੋਣਾ, ਇਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਪਿਤਾ ਜੀਓ ਆਪ ਜੀ ਦੇ ਚਰਨਾਂ ਵਿੱਚ ਅਗਲੇਰੇ ਦੀਵਾਨਾਂ ਵਿੱਚ ਦਾਤਾਰ ਜੀਓ ਉਹਨਾਂ ਦੀ ਬਰਸੀ ਸਮਾਗਮ ਦੇ ਦੌਰਾਨ ਗੁਰਬਾਣੀ ਕੀਰਤਨ ਵਿਚਾਰਾਂ ਕਰਨ ਦਾ ਬਲ, ਉਦਮ, ਉਤਸ਼ਾਹ ਬਖਸ਼ ਕੇ ਆਪ ਸੇਵਾ ਲੈਣੀ, ਅੰਗ ਸੰਗ ਸਹਾਈ ਹੋਣਾ। ਪਾਤਸ਼ਾਹ ਜੀ ਪਵਿੱਤਰ ਕੜਾ ਪ੍ਰਸ਼ਾਦੀ ਦੇ ਹਾਜ਼ਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ, ਜੋਸ਼ ਕੇ ਆਪ ਜੀ ਦਾ ਨਾਮ ਸਤਨਾਮ ਵਾਹਿਗੁਰੂ ਜਪੇ ਕਰੋ। ਕਿਰਪਾ ਇਲਾਹੀ ਹੁਕਮ ਬਖਸ਼ ਨਿਹਾਲ ਕਰੋ। ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ ਅਤੇ ਅਗਲੇਰੇ ਸਮਾਗਮ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੀ ਦਰ ਆਵੇ ਸੋ ਰਾਜੀ ਜਾਵੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे। ਠੀਕਰ ਭੋਰ ਦਿਲੀਸ ਸਿਰ, ਤੇਗ ਬਹਾਦਰ ਸੀਕਰਿਆ। ਤੇਗ ਬਹਾਦਰ ਕੇ ਚਲਤ, ਹੈ ਸਭ ਜਗ ਭਇਓ। ਹੈ ਸਭ ਜਗ ਭਇਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ। ਓੰਕਾਰ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਵਾਹਿਗੁਰੂ ਸਾਹਿਬ ਜੀ, ਅਮੈ ਦ੍ਰਿਸ਼ਟ ਸ਼ੁਭ ਕਰੈ, ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਬਸੈ, ਦੁਖ ਸੰਸਾਰੈ ਖੋਵੈ। ਗੁਰ ਨਵਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਹੋਵੇ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝਾਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਣ ਤਾਰਣ ਹਰ ਨਿਧ, ਦੁਖ ਨਾ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਣ ਤਾਰਣ ਹਰ ਨਿਧ, ਦੁਖ ਨਾ ਸਕੈ ਬਿਆਪ। ਸਾਧੂ ਸੰਗ ਭਜੋ ਗੁਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ, ਰਹਾਉ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਬੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਣ ਤਾਰਣ ਹਰ ਨਿਧ, ਦੁਖ ਨਾ ਸਕੈ ਬਿਆਪ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ ਗੁਰਦੇਵ ਸਤਿਗੁਰੂ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਗੁਰਦੇਵ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਵਿੱਚ ਉਚੇਚੇ ਤੌਰ ਤੇ ਜੋ 20ਵੀਂ ਸਦੀ ਦੇ ਮਹਾਨ ਯੋਧੇ ਭਾਈ ਸਾਹਿਬ ਭਾਈ ਕੇਰ ਸਿੰਘ ਜੀ, ਭਾਈ ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਕੌਮੀ ਦਰਦ ਦੀ ਆਵਾਜ਼ ਬਣਦਿਆਂ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲੈਂਦੇ ਆ, ਜੋ ਆਪਣੀ ਜੀਵਨ ਵਿੱਚ ਗੁਰੂ ਘਰ ਦੇ, ਗੁਰੂ ਦਰਬਾਰ ਦੇ, ਗੁਰੂ ਨਾਨਕ ਦੇ ਪੰਥ ਪ੍ਰਸਤੀ ਨੂੰ ਮੁੱਖ ਰੱਖਦਿਆਂ ਹੋਇਆਂ ਵਕਤ ਦੇ ਹੁਕਮਰਾਨਾਂ ਨੂੰ ਮੱਥਾ ਲਾਇਆ, ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੀ ਸਾਲਾਨਾ ਬਰਸੀ ਨੂੰ ਮਨਾਉਂਦੇ ਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤ ਵੇਲੇ ਤੋਂ ਦੀਵਾਨ ਆਰੰਭ ਹਨ, ਜਿਨ੍ਹਾਂ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਨੇ ਜੀ। ਤੇ ਗੁਰੂ ਘਰ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਨੇ। 10 ਵਜੇ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਵੇਗੀ। ਉਪਰੰਤ ਇਹ ਜੋ ਦੀਵਾਨ ਨੇ ਸੰਗਤਾਂ ਨੇ ਇੱਥੇ ਹਾਜ਼ਰੀ ਭਰਨੀ ਹੈ, ਸੋ ਇਹਨਾਂ ਸਮਾਗਮਾਂ ਵਿੱਚ ਹੁਣ ਤਕਰੀਬਨ 10:15 ਵਜੇ ਤੱਕ ਕਲਗੀਧਰ ਕੀਰਤਨ ਜੱਥਾ ਵਿਕਾਸਪੁਰੀ ਆਪ ਜੀਆਂ ਨੂੰ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਨਗੇ। 10:15 ਤੋਂ 11:30 ਵਜੇ ਤੱਕ ਭਾਈ ਜਗਜੀਤ ਸਿੰਘ ਬਬੀਹਾ ਉਹਨਾਂ ਨੇ ਕੀਰਤਨ ਦੀ ਹਾਜ਼ਰੀ ਭਰਨੀ ਹੈ। 11:30 ਤੋਂ 12:45 ਵਜੇ ਤੱਕ ਭਾਈ ਬਲਦੇਵ ਸਿੰਘ ਵੀਰ ਗੁਰੂ ਘਰ ਦੇ ਹਜ਼ੂਰੀ ਢਾਡੀ, ਉਹਨਾਂ ਨੇ ਢਾਡੀ ਵਾਰਾਂ ਦੇ ਰਾਹੀਂ ਇਤਿਹਾਸ ਤੋਂ ਜਾਣੂ ਕਰਾਉਣਾ ਹੈ। ਸੋ ਜਿੱਥੇ ਆਪਾਂ ਹੁਣ ਕੀਰਤਨ ਨਾਲ ਜੁੜ ਬੈਠਣਾ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਪਾਵਨ ਸਥਾਨ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਜੋ ਕਿ ਜਥੇਦਾਰ ਬਾਬਾ ਬਚਨ ਸਿੰਘ ਜੀ ਇਹ ਸੇਵਾਵਾਂ ਨਿਭਾ ਰਹੇ ਹੈ। ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਕਰਦੇ ਆ, ਮਾਇਆ ਰਾਹੀਂ ਬਾਬਾ ਜੀ ਦੀ ਟੋਕਰੀ ਵਿੱਚ ਸੇਵਾ ਪਾ ਕੇ ਗੁਰੂ ਕੀਆਂ ਖੁਸ਼ੀਆਂ ਮਾਣੋ। ਤੇ ਅਗਲੇ ਸਮੇਂ ਲਈ ਹੁਣ ਕਲਗੀਧਰ ਸੇਵਕ ਜਥੇ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਡੰਡੌਤ ਬੰਦਨ ਅਨਕ ਬਾ
ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ ਪ੍ਰਭੂ ਨਾਨਕ ਦੇ ਕਰ ਹੱਥ ਜੋ ਤੋ ਪ੍ਰੇਮ ਖਿਲਣ ਕਾ ਜੋ ਤੋ ਪ੍ਰੇਮ ਖਿਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀਆ ਇਤ ਮਾਰਗ ਪੈਰ ਧਰੀ ਜੈ ਸਿਰ ਦੀ ਜੈ ਕਾਣ ਨਾ ਕੀਜੈ ਸਿਰ ਦੀ ਜੈ ਕਾਣ ਨਾ ਕੀਜੈ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ ਜਾਂਕੋ ਹਰ ਰੰਗ ਲੱਗੋ ਇਸ ਜੁਗ ਮੈਂ ਜਾਂਕੋ ਹਰ ਰੰਗ ਲੱਗੋ ਇਸ ਜੁਗ जाको हर रंग लागो इस जुग में जाको हर रंग लागो इस जुग में सो कहियत है सूरा सो कहियत है सूरा जाको हर रंग लागो इस जुग में जाको हर रंग लागो इस जुग में आत्म जीण सगल वसता के आत्म जीण सगल वसता के जाका सत गुरपुरा जाका सत गुरपुरा जाको हर रंग लागो इस जुग में जाको हर रंग लागो इस जुग में सो कहियत है सूरा सो कहियत है सूरा जाको हर रंग लागो इस जुग में जा
ਗਾਇੈ ਆਤਮ ਰੰਗ। ਠਾਕੁਰ ਗਾਇੈ ਆਤਮ ਰੰਗ। ਸਰਣੀ ਪਾਵਨ ਨਾਮ ਧਿਆਵਨ। ਸਰਣੀ ਪਾਵਨ ਨਾਮ ਧਿਆਵਨ। ਸਹਿਜ ਸਮਾਵਨ ਸੰਗ। ਸਹਿਜ ਸਮਾਵਨ ਸੰਗ। ਸਹਿਜ ਸਮਾਵਨ ਸੰਗ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਨ ਕੇ ਚਰਨ ਵਸੈ ਮੇਰੇ ਹੀਅਰੈ। ਜਨ ਕੇ ਚਰਨ ਵਸੈ ਮੇਰੇ ਹੀਅਰੈ। ਸੰਗ ਪੁਨੀਤਾ ਦੇਹੀ। ਸੰਗ ਪੁਨੀਤਾ ਦੇਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ। ਜਨ ਕੇ ਚਰਨ ਵਸੈ ਮੇਰੇ ਹੀਅਰੈ। ਸੰਗ ਪੁਨੀਤਾ ਦੇਹੀ। ਸੰਗ ਪੁਨੀਤਾ ਦੇਹੀ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਾਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਨ ਕੀ ਤੂਰ ਦੇਹੋ ਕਿਰਪਾ ਨਿਧ। ਜਨ ਕੀ ਤੂਰ ਦੇਹੋ ਕਿਰਪਾ ਨਿਧ। ਨਾਨਕ ਕੈ ਸੁਖ ਏਹੀ। ਨਾਨਕ ਕੈ ਸੁਖ ਏਹੀ। ਜਨ ਕੀ ਤੂਰ ਦੇਹੋ ਕਿਰਪਾ ਨਿਧ।
ਜਨ ਕੀ ਤੂਰ ਦੇਹੋ ਕਿਰਪਾ ਨਿਤ ਨਾਨਕ ਕੈ ਸੁਖ ਏਹੀ ਨਾਨਕ ਕੈ ਸੁਖ ਏਹੀ ਜਾ ਕੋ ਹਰ ਰੰਗ ਲਗੋ ਜੁਗ ਮੈਂ ਜਾ ਕੋ ਹਰ ਰੰਗ ਲਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ ਸੋ ਕਹੀਅਤ ਹੈ ਸੂਰਾ ਜਾ ਕੋ ਹਰ ਰੰਗ ਲਗੋ ਇਸ ਜੁਗ ਮੈਂ ਜਾ ਕੋ ਹਰ ਰੰਗ ਲਗੋ ਇਸ ਜੁਗ ਮੈਂ ਜਾ ਕੋ ਹਰ ਰੰਗ ਜਾ ਕੋ ਹਰ ਰੰਗ ਲਗੋ ਜਾ ਕੋ ਹਰ ਰੰਗ ਲਗੋ ਇਸ ਜੁਗ ਮੈਂ ਗੁਰਪੁਰੈ ਪਿਤਾ ਸੰਗ ਮੇਲੇ ਗੁਰਪੁਰੈ ਪਿਤਾ ਸੰਗ ਮੇਲੇ ਹਮ ਸੁਖ ਪਾਇਆ ਤਾ ਸਭੈ ਸੁਹੇਲੇ ਹਮ ਸੁਖ ਪਾਇਆ ਤਾ ਸਭੈ ਸੁਹੇਲੇ ਗੁਰਪੁਰੈ ਪਿਤਾ ਸੰਗ ਮੇਲੇ ਗੁਰਪੁਰੈ ਪਿਤਾ ਸੰਗ ਮੇਲੇ ਹਮ ਸੁਖ ਪਾਇਆ ਤਾ ਸਭੈ ਸੁਹੇਲੇ ਹਮ ਸੁਖ ਪਾਇਆ ਤਾ ਸਭੈ ਸੁਹੇਲੇ ਗੁਰਪੁਰੈ ਪਿਤਾ ਸੰਗ ਮੇਲੇ ਗੁਰਪੁਰੈ ਪਿਤਾ ਸੰਗ ਮੇਲੇ ਬਾਪ ਹਮਾਰਾ ਸਦ ਚਰਨ ਜੀਵੀ ਬਾਪ ਹਮਾਰਾ ਸਦ ਚਰਨ ਜੀਵੀ ਭਾਈ ਹਮਾਰੇ ਸਦ ਹੀ ਜੀਵੀ ਬਾਪ ਹਮਾਰਾ ਸਦ ਚਰਨ ਜੀਵੀ ਭਾਈ ਹਮਾਰੇ ਸਦ ਹੀ ਜੀਵੀ ਮੀਤ ਹਮਾਰੇ ਸਦਾ ਅਬਿਨਾਸੀ ਮੀਤ ਹਮਾਰੇ ਸਦਾ ਅਬਿਨਾਸੀ कुटुंब हमारा निज घर वासी
कुटुंब हमारा निज घर वासी गुरपुरै पिता संग मेले गुरपुरै पिता संग मेले हम सुख पाया तसब सुहेले हम सुख पाया तसब सुहेले गुरपुरै पिता संग मेले गुरपुरै पिता संग मंदिर मेरे सबते ऊंचे मंदिर मेरे सबते ऊंचे देश मेरे पूछे मंदिर मेरे सबते ऊंचे देश मेरे बेअंत अपूछे राज हमारा सदहीन चल राज हमारा सदहीन चल माल हमारा अखुट अबेचल माल हमारा अखुट अभेचल गुरपुरै पिता संग मेले गुरपुरै पिता संग मेले हम सुख पाया तसब सुहेले हम सुख पाया तसब सुहेले गुरपुरै पिता संग मेले गुरपुरै पिता संग मेले शोभा मेरी सब जुग अंतर शोभा मेरी सब जुग अंतर बाज हमारी थान थनंतर शोभा मेरी सब जुग अंतर बाज हमारी थान थनंतर कीरत हमारी कर कर होई कीरत हमारी कर कर होई
भगत हमारी सबनी लोई, भगत हमारी सबनी लोई। गुरपुरै पिता संग मेले, गुरपुरै पिता संग मेले। हम सुख पाया तसब सुहेले, हम सुख पाया तसब सुहेले। गुरपुरै पिता संग मेले, गुरपुरै पिता संग मेले। पिता हमारे प्रगटे माझ, पिता हमारे प्रगटे माझ। पिता पूत रल कीनी सांझ, पिता हमारे प्रगटे माझ। पिता पूत रल कीनी सांझ। कहो नानक जो पिता पति ने, कहो नानक जो पिता पति ने। पिता पूत एक रंग लीन, पिता पूत एक रंग लीन। गुरपुरै पिता संग मेले, गुरपुरै पिता संग मेले। हम सुख पाया तसब सुहेले, हम सुख पाया तसब सुहेले। गुरपुरै पिता संग मेले, गुरपुरै पिता संग मेले। बाप हमारा सद चरंजीवी, बाप हमारा सद चरंजीवी। भाई हमारे सद ही जीवी, भाई हमारे सद ही जीवी। मीत हमारे सदा अविनाशी, मीत हमारे सदा अविनाशी। कुटुंब हमारा घट घरवासी, कुटुंब हमारा निज घरवासी। गुरपुरै पिता संग मेले, गुरपुरै पिता संग मेले।
ਪਿਤਾ ਸੰਗ ਮੇਲੇ ਮੇਲੇ। ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ ਸਹਿਆ ਨ ਜਾਵੇ। ਸਤਿਗੁਰ ਮਿਲੈ ਤਾਂ ਮਿਲੈ ਸੁਭਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ ਸਹਿਆ ਨ ਜਾਏ। ਰਸਨਾ ਨਾਮ ਸਭ ਕੋਈ ਕਹੈ, ਰਸਨਾ ਨਾਮ ਸਭ ਕੋਈ ਕਹੈ। ਸਤਿਗੁਰ ਸੇਵੇ ਤਾਂ ਨਾਮ ਲਹੈ, ਸਤਿਗੁਰ ਸੇਵੇ ਤਾਂ ਨਾਮ ਲਹੈ। ਬੰਧਨ ਤੋੜੈ ਮੁਕਤ ਕਰ ਰਹੈ, ਬੰਧਨ ਤੋੜੈ ਮੁਕਤ ਕਰ ਰਹੈ। ਗੁਰ ਸਬਦੀ ਅਸਥਿਰ ਕਰ ਬਹੈ, ਗੁਰ ਸਬਦੀ ਅਸਥਿਰ ਕਰ ਬਹੈ। ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ, ਵਿਛੋੜਾ ਸਹਿਆ ਨ ਜਾਏ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ ਸਹਿਆ ਨ ਜਾਏ। ਮੇਰੇ ਮਨ ਕਾਹੇ ਰੋਸ ਕਰੀਜੈ, ਮੇਰੇ ਮਨ
ਹਿਰਦੈ ਰਵੀਜੈ। ਗੁਰਮਤਿ ਅੰਨ ਦਿਨ ਹਿਰਦੈ ਰਵੀਜੈ। ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ। ਇਹੋ ਵਿਛੋੜਾ ਸਇਆ ਨ ਜਾਏ, ਇਹੋ ਵਿਛੋੜਾ ਸਇਆ ਨ ਜਾਏ। ਬਾਬੀਹਾ ਖਿਨ ਖਿਨ ਬਿਲਲਾਏ, ਬਾਬੀਹਾ ਖਿਨ ਖਿਨ ਬਿਲਲਾਏ। ਬਿਨ ਪੀਰ ਦੇਖੇ ਨੀਂਦ ਨ ਪਾਏ, ਬਿਨ ਪੀਰ ਦੇਖੇ ਨੀਂਦ ਨ ਪਾਏ। ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ। ਇਹੋ ਵਿਛੋੜਾ ਸਇਆ ਨ ਜਾਏ, ਇਹੋ ਵਿਛੋੜਾ ਸਇਆ ਨ ਜਾਏ। ਨਾਮਹੀਣ ਬਿਨਸੈ ਦੁਖ ਪਾਏ। ਨਾਮਹੀਨ ਬਿਨਸੈ ਦੁਖ ਪਾਏ। ਤ੍ਰਿਸ਼ਨਾ ਜਲਿਆ ਭੂਖ ਨ ਜਾਏ, ਤ੍ਰਿਸ਼ਨਾ ਜਲਿਆ ਭੂਖ ਨ ਜਾਏ। ਵਿਣ ਭਾਗਾ ਨਾਮ ਨਾ ਪਾਇਆ ਜਾਏ, ਵਿਣ ਭਾਗਾ ਨਾਮ ਨਾ ਪਾਇਆ ਜਾਏ। ਬਹੁ ਬਿਦ ਥਾਕਾ ਕਰਮ ਕਮਾਏ, ਬਹੁ ਬਿਦ ਥਾਕਾ ਕਰਮ ਕਮਾਏ। ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ, ਵਿਛੋੜਾ ਸਇਆ ਨ ਜਾਏ। ਇਹੋ ਵਿਛੋੜਾ ਸਇਆ ਨ ਜਾਏ, ਇਹੋ ਵਿਛੋੜਾ ਸਇਆ ਨ ਜਾਏ। ਤ੍ਰੈ ਗੁਣ ਬਾਣੀ ਬੇਦ ਵਿਚਾਰ। ਤ੍ਰੈ ਗੁਣ ਬਾਣੀ ਬੇਦ ਵਿਚਾਰ। ਵਿਖਿਆ ਮੈਲ ਵਿਖਿਆ ਵਾਪਾਰ। ਵਿਖਿਆ ਮੈਲ
ਜਨਮੈ ਫਿਰ ਹੋਏ ਖੁਆਰ, ਮਰ ਜਨਮੈ ਫਿਰ ਹੋਏ ਖੁਆਰ। ਗੁਰਮੁਖ ਤੁਰਿਆ ਗੁਣ ਉਰਧਾਰ, ਗੁਰਮੁਖ ਤੁਰਿਆ ਗੁਣ ਉਰਧਾਰ। ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ। ਇਹੋ ਵਿਛੋੜਾ ਸਿਆ ਨ ਜਾਏ, ਇਹੋ ਵਿਛੋੜਾ ਸਿਆ ਨ ਜਾਏ। ਗੁਰ ਮਾਨੈ ਮਾਨੈ ਸਭ ਕੋਏ, ਗੁਰ ਮਾਨੈ ਮਾਨੈ ਸਭ ਕੋਏ। ਗੁਰ ਬਚਨੀ ਮਨ ਸੀਤਲ ਹੋਏ, ਗੁਰ ਮਾਨੈ ਮਾਨੈ ਸਭ ਕੋਏ। ਗੁਰ ਬਚਨੀ ਮਨ ਸੀਤਲ ਹੋਏ। ਚਹੁ ਜੁਗ ਸੋਭਾ ਨਿਰਮਲ ਜਨ ਸੋਏ, ਚਹੁ ਜੁਗ ਸੋਭਾ ਨਿਰਮਲ ਜਨ ਸੋਏ। ਨਾਨਕ ਗੁਰ ਮੁਖ ਬਿਰਲਾ ਕੋਏ, ਨਾਨਕ ਗੁਰ ਮੁਖ ਬਿਰਲਾ ਕੋਏ। ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ। ਇਹੋ ਵਿਛੋੜਾ ਸਿਆ ਨ ਜਾਏ, ਇਹੋ ਵਿਛੋੜਾ ਸਿਆ ਨ ਜਾਏ। ਸਤਿਗੁਰ ਮਿਲੈ ਤਾਂ ਮਿਲੈ ਸੁਭਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ, ਵਿਛੋੜਾ ਸਿਆ ਨ ਜਾਏ। ਇਹੋ ਵਿਛੋੜਾ ਸਿਆ ਨ ਜਾਏ, ਇਹੋ ਵਿਛੋੜਾ ਸਿਆ ਨ ਜਾਏ। ਇਹੋ ਵਿਛੋੜਾ ਸਿਆ ਨ ਜਾਏ, ਸਿਆ ਨ ਜਾਏ।
इश्क खुदाए रते इश्क खुदाए रंग दीदार के रते इश्क खुदाए रते इश्क खुदाए रते इश्क खुदाए रंग दीदार के रंग दीदार के रंग दीदार के रते इश्क खुदाए रते इश्क खुदाए रंग दीदार के रंग दीदार के रंग दीदार के रंग दीदार के विसरिया जिन नाम विसरिया जिन नाम ते पोए पार्थिए ते पोए पार्थिए विसरिया जिन नाम विसरिया जिन नाम ते पोए पार्थिए ते पोए पार्थिए रते इश्क खुदाए रते इश्क खुदाए दिलो मोहब्बत जिन से ही सच्चिया दिलो मोहब्बत जिन से ही सच्चिया जिन मन और मुख हो से कांडे कच्चिया जिन मन और मुख हो से कांडे कच्चिया रते इश्क खुदाए रते इश्क खुदाए रंग दीदार के रंग दीदार के रते इश्क खुदाए रते इश्क खुदाए विसरिया जिन नाम विसरिया जिन नाम ते पोए पार्थिए ते पोए पार्थिए विसरिया जिन नाम विसरिया जिन नाम ते पोए पार्थिए ते पोए पार्थिए रते इश्क खुदाए रते इश्क खुदाए आप लिए लड़ लाए आप
से आप लिए लड़ लाए दर दरवेश से आप लिए लड़ लाए दर दरवेश से तिन तन जड़ेंदी माओ तिन तन जड़ेंदी माओ आए सफल से तिन तन जड़ेंदी माओ आए सफल से रते इसक खुदाए रते इसक खुदाए रंग दीदार के रंग दीदार के रते इसक खुदाए परवदगार अपार अगम बेअंत तू परवदगार अपार अगम बेअंत तू अगम बेअंत तू परवदगार अपार अगम बेअंत तू जिना पछाता सच जिना पछाता सच चुमा पैर मुँह जिना पछाता सच चुमा पैर मुँह रते इसक खुदाए रते इसक खुदाए रंग दीदार के रते इसक खुदाए विसरया जिन नाम विसरया जिन नाम ते पोए पार्थिए ते पोए पार्थिए विसरया जिन नाम विसरया जिन नाम ते पोए पार्थिए ते पोए पार्थिए रते इसक खुदाए रते इसक खुदाए तेरी पनह खुदाए तेरी पनह खुदाए तू बख्शंदगी तेरी पनह खुदाए तू बख्शंदगी शेख फरीद खैर दीजे खैर दीजे बंदगी शेख फरीद खैर दीजे खैर दीजे बंदगी रते इसक खुदाए रते इसक खुदाए रंग दीदार के रते इसक खुदाए रंग दीदार के रते इसक खुदाए दिलो मोहब्बत जिन से ही सच्चेया दिलो मोहब्बत जिन से ही सच्चेया जिन मन होर मुख होर से कांडे कचया जिन मन होर मुख होर से कांडे कच
ਸੱਚਿਆ ਰਤੇ ਇਸਕ ਖੁਦਾਏ ਰਤੇ ਇਸਕ ਖੁਦਾਏ ਰਤੇ ਇਸਕ ਖੁਦਾਏ ਰੰਗ ਦੀਦਾਰ ਕੇ ਰੰਗ ਦੀਦਾਰ ਕੇ ਰਤੇ ਇਸਕ ਖੁਦਾਏ ਰਤੇ ਇਸਕ ਖੁਦਾਏ ਇਸ਼ਕ ਖੁਦਾਏ ज्योति ज्योत रली संपूर्ण थी आराम ज्योति ज्योत रली संपूर्ण थी मिले सूरज किरण मिले जल का जल हुआ राम जल का जल हुआ राम ज्योति ज्योत रली सूरज किरण मिले सूरज किरण मिले जल का जल हुआ राम जल का जल हुआ राम ज्योति ज्योत संपूर्ण थी आराम ज्योति ज्योत रली संपूर्ण थी ब्रह्म दीसै ब्रह्म सुनिए एक एक वखाणिए ब्रह्म दीसै ब्रह्म सुनिए एक एक वखाणिए एक एक वखाणिए एक एक वखाणिए
जल का जल हुआ राम, जल का जल हुआ राम, ज्योति ज्योत रली, संपूर्ण थिया राम, सूरज किरण मिले, सूरज किरण मिले, जल का जल हुआ राम, जल का जल हुआ राम, ज्योति ज्योत रली, संपूर्ण थिया राम। आत्म पसारा करण हारा, प्रभु बिना नहीं जानिया, आत्म पसारा करण हारा, प्रभु बिना नहीं जानिया, प्रभु बिना नहीं जानिया, प्रभु बिना नहीं जानिया, जल का जल हुआ राम, जल का जल हुआ राम, ज्योति ज्योत रली, संपूर्ण थिया राम, ज्योति ज्योत रली, संपूर्ण थिया राम, सूरज किरण मिले, सूरज किरण मिले, जल का जल हुआ राम, जल का जल हुआ राम, ज्योति ज्योत रली, संपूर्ण थिया राम। आप करता आप पुगता, आप कारण किया, आप करता आप पुगता, आप कारण किया, बिनवंत नानक से ही जाने, जिन्नी हर रस पिया, बिनवंत नानक से ही जाने,
ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਸੰਪੂਰਨ ਥੀਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ, जल का जल हुआ राम, जल का जल हुआ राम, जल का जल हुआ राम। देह शिवा बर मोए है, शुभ कर मन ते कबहू न डरो, शुभ कर मन ते कबहू न डरो। देह शिवा बर मोए है, देह शिवा बर मोए है, शुभ कर मन ते कबहू न डरो, न डरो अरस्यों जब जाए लरो, निश्चय कर अपनी जीत करो, निश्चय कर अपनी जीत करो। बोले कर मन ते कबहू न डरो, और सिख हो अपने ही मन को, एह लालच हो गुण त्यों उचरो, एह लालच हो गुण त्यों उचरो। जब आव की ओद निधान बने, अत हिरण में तब जूझ मरूं, जब आव की ओद निधान बने, अत हिरण में तब जूझ मरूं, अत हिरण में तब जूझ मरूं। बोले शुभ कर मन ते कबहू न डरो, शुभ कर मन ते कबहू न डरो। गगन दमामा बाजो, परे ओ निशाने का, परे ओ निशाने का, खेजो मांडे ओ सूरमा, खेजो मांडे ओ सूरमा, अब जूझन को दाओ, अब जूझन को दाओ। सूरा सो पहचानिए, जो लड़े
ਸੋ ਪਹਿਚਾਨੀਐ। ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ। ਕਬਹੁ ਨ ਛਾੜੈ ਖੇਤ, ਕਬਹੁ ਨ ਛਾੜੈ ਖੇਤ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਹ ਸ਼ਿਵਾ ਬਰ ਮੋਏ ਹੈ, ਦੇਹ ਸ਼ਿਵਾ ਬਰ ਮੋਏ ਹੈ। ਸ਼ੁਭ ਕਰ ਮਨ ਤੇ ਕਬਹੂ ਨ ਡਰੂੰ, ਸ਼ੁਭ ਕਰ ਮਨ ਤੇ ਕਬਹੂ ਨ ਡਰੂੰ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੈ ਕੋਇ, ਮਰ ਵੀ ਨ ਜਾਣੈ ਕੋਇ। ऐसी मरनी जो मरै, ऐसी मरनी जो मरै। बहुर न मरना होए, बहुर न मरना होए। पहला मरण कबूल, जीवन की छठयास। पहला मरण कबूल, जीवन की छठयास। हो सबना की रेणुका, हो सबना की रेणुका। तो आओ हमारे पास, तो आओ हमारे पास। बोले सो निहाल, बोले सो निहाल। देह शिवा बर मोए है, देह शिवा बर मोए है। शुभ कर मन ते कबहू न डरूं, शुभ कर मन ते कबहू न डरूं। जो तो प्रेम खिलन का चाओ, सिर धर तली गली मेरी आओ। जो तो प्रेम खिलन का चाओ, सिर धर तली गली मेरी आओ। इत मार्ग पैर धरी जय, सिर दीजै कौन न कीजै। इत मार्ग पैर धरी जय, सिर दीजै कौन न कीजै। सिर दीजै कौन न कीजै। बोले सो निहाल, बोले सो निहाल। सत श्री अकाल, सत श्री अकाल। ਮਿੱਤਰ ਪਿਆਰੇ ਮਿੱਤਰ ਪਿਆਰੇ ਮਿੱਤਰ ਪਿਆਰੇ ਮਿੱਤਰ
ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦਾ ਓਡਣ, ਤੁਧ ਬਿਨ ਰੋਗ ਰਜਾਈਆਂ ਦਾ ਓਡਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਇਆਂ ਦਾ ਸੈਣਾ, ਬਿੰਗ ਕਸਾਇਆਂ ਦਾ ਸੈਣਾ, ਬਿੰਗ ਕਸਾਇਆਂ ਦਾ ਸੈਣਾ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ। ਯਾਰੜ ਦਾ ਸਾਨੂੰ ਸੱਥਰ ਚੰਗਾ, ਯਾਰੜ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਰਹਿਣਾ, ਪੱਠ ਖੇੜਿਆਂ ਦਾ ਰਹਿਣਾ, ਪੱਠ ਖੇੜਿਆਂ ਦਾ
ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਨਿੱਤਰ ਪਿਆਰੇ ਨੂੰ ਨਿੱਤਰ ਪਿਆਰੇ ਨੂੰ ਨਿੱਤਰ ਪਿਆਰੇ ਨੂੰ ਯਾਰੜਦਾ ਸਾਨੂੰ ਸੱਥਰ ਚੰਗਾ ਯਾਰੜਦਾ ਸਾਨੂੰ ਸੱਥਰ ਚੰਗਾ ਪੱਠ ਖੇੜਿਆਂ ਦਾ ਪੱਠ ਖੇੜਿਆਂ ਦਾ ਰਹਿਣਾ ਪੱਠ ਖੇੜਿਆਂ ਦਾ ਰਹਿਣਾ ਮਿੱਤਰ ਪਿਆਰੇ ਨੂੰ ਮਿੱਤਰ ਪਿਆਰੇ ਮਿੱਤਰ ਪਿਆਰੇ ਨੂੰ ਸ਼ਬਦ ਕੱਢੋ ਇਹਨੇ ਕੀ ਕਿਰਪਾ ਕੀਤੀ ਕੋਈ ਇਧਰੋਂ ਸ਼ੁਰੂ ਨਹੀਂ ਹੋਏਗਾ ਕੋਈ ਵੀ ਕੱਢ ਲੈ ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ ਰਾਖੋ ਪੈਜ ਹਮਾਰੀ ਰਾਖੋ ਪੈਜ ਹਮਾਰੀ ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ ਦਾਸਨ ਦਾਸ ਹੋਵੇ ਤਾਂ ਹਰ ਪਾਏ ਵਿੱਚੋਂ ਆਪ ਗਵਾਈ ਦਾਸਨ ਦਾਸ ਹੋਵੇ ਤਾਂ ਹਰ ਪਾਏ ਵਿੱਚੋਂ ਆਪ ਗਵਾਈ ਭਗਤਾਂ ਕਾ ਕਾਰਜ ਹਰ ਆਨੰਦ ਹੈ ਭਗਤਾਂ ਕਾ ਕਾਰਜ ਹਰ ਆਨੰਦ ਹੈ ਅਨ ਦਿਨ ਹਰ ਗੁਣ
ਸ਼ਬਦ ਰਤੇ ਸਦਾ ਇਕ ਰੰਗੀ, ਸ਼ਬਦ ਰਤੇ ਸਦਾ ਇਕ ਰੰਗੀ। ਹਰ ਸਿਉ ਰਹੇ ਸਮਾਈ, ਹਰ ਸਿਉ ਰਹੇ ਸਮਾਈ। ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ। ਸ਼ਬਦ ਸਲਾਹੀ ਸਦਾ ਹੋ ਜੀਵਾ, ਸ਼ਬਦ ਸਲਾਹੀ ਸਦਾ ਹੋ ਜੀਵਾ। ਗੁਰਮਤਿ ਪਉ ਪਾਗਾ, ਮੇਰਾ ਪ੍ਰਭ ਸਾਚਾ ਅਤ ਸੁਆਲਿਓ, ਮੇਰਾ ਪ੍ਰਭ ਸਾਚਾ ਅਤ ਸੁਆਲਿਓ। ਗੁਰ ਸੇਵਿਆ ਚਿਤ ਲਾਗਾ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸਚੀ ਸਚ ਬਾਣੀ, ਸਾਚਾ ਸ਼ਬਦ ਸਚੀ ਸਚ ਬਾਣੀ। ਸੋ ਦਿਨ ਅੰਦਿਨ ਜਾਗਾ, ਸੋ ਦਿਨ ਅੰਦਿਨ ਜਾਗਾ। ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ। ਹਰ ਜੀਓ, ਹਰ ਜੀਓ ਸਾਚੀ ਨਦਰ ਤੁਮਾਰੀ, ਸਾਚੀ ਨਦਰ ਤੁਮਾਰੀ। ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਅੰਦਾਸਾਂ ਨੂੰ ਕਿਰਪਾ ਕਰ ਪਿਆਰੇ। ਮਹਾਗੰਭੀਰ ਸਦਾ ਸੁਖ ਦਾਤਾ, ਮਹਾਗੰਭੀਰ ਸਦਾ ਸੁਖ ਦਾਤਾ। ਤਿਸ ਕਾ ਅੰਤ ਨ ਪਾਇਆ, पूरे गुर की सेवा कीनी, पूरे गुर की सेवा कीनी। अचिंत हर मन वसाया, अचिंत हर मन वसाया। मन तन निर्मल, मन तन निर्मल, सदा सुख अंतर। मन तन निर्मल, सदा सुख अंतर।
ਵਿੱਚੋਂ ਪਰਮ ਚੁਕਾਇਆ, ਵਿੱਚੋਂ ਪਰਮ ਚੁਕਾਇਆ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ। ਹਰ ਕਾ ਮਾਰਗ ਸਦਾ ਪੰਥ ਵਿਖੜਾ, ਹਰ ਕਾ ਮਾਰਗ ਸਦਾ ਪੰਥ ਵਿਖੜਾ, ਕੋ ਪਾਏ ਗੁਰ ਵਿਚਾਰਾ, ਹਰ ਕੈ ਰੰਗ ਰਾਤਾ ਸਭ ਦੇ ਮਾਤਾ, ਹਰ ਕੈ ਰੰਗ ਰਾਤਾ ਸਭ ਦੇ ਮਾਤਾ, ਹਉ ਮੈਂ ਤਜੇ ਵਿਕਾਰਾ, ਹਉ ਮੈਂ ਤਜੇ ਵਿਕਾਰਾ, ਨਾਨਕ ਨਾਮ ਰਤਾ ਇਕ ਰੰਗੀ, ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਣ ਹਾਰ, ਸ਼ਬਦ ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ। ਰਾਖੋ ਪੈਜ ਹਮਾਰੀ, ਰਾਖੋ ਪੈਜ ਹਮਾਰੀ, ਹਰ ਜੀਓ ਹਰ ਜੀਓ, ਸਾਚੀ ਨਦਰ ਤੁਮਾਰੀ, ਸਾਚੀ ਨਦਰ ਤੁਮਾਰੀ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੇ, ਕਿਰਪਾ ਕਰ ਪਿਆਰੇ, ਕਿਰਪਾ ਕਰ ਪਿਆਰੇ। ਵਾਹਿਗੁਰੂ। नीचो ऊंच करे मेरा गोविंद, नीचो ऊंच करे मेरा गोविंद, काहू ते न डरै, काहू ते न डरै, काहू ते न डरै, नीचो ऊंच करे मेरा गोविंद, नीचो ऊंच करे मेरा गोविंद, काहू ते न डरै, काहू ते न डरै, काहू ते न डरै, नीचो ऊंच करे मेरा गोविंद।
नीचों ऊंच करे मेरा गोबिंद, नीचों ऊंच करे मेरा गोबिंद। काहू ते ना डरै, काहू ते ना डरै, काहू ते ना डरै, नीचों ऊंच करे मेरा गोबिंद। गरीब निवाज गुसैया मेरा, गरीब निवाज गुसैया मेरा, माथे छतर धरे, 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 नीचों ऊंच करे मेरा गोबिंद, नीचों ऊंच करे मेरा गोबिंद। काहू ते ना डरै, काहू ते ना डरै, काहू ते ना डरै, ऐसी लाल तुझ बिन कौन करे, ऐसी लाल तुझ बिन कौन करे, तुझ बिन कौन करे, तुझ बिन कौन करे, तुझ बिन कौन करे, नीचों ऊंच करे मेरा गोबिंद, नीचों ऊंच करे मेरा गोबिंद। जाकी छोत जगत को लागे, जाकी छोत जगत को लागे, तां पर तू ही डरै, तां पर तू ही डरै, तां पर तू ही डरै, जाकी छोत जगत को लागे, तां पर तू ही डरै, तां पर तू ही डरै, तां पर तू ही डरै, नीचों ऊंच करे नीचों ऊंच करे मेरा गोबिंद। काहू ते ना डरै, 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 नीचों ऊंच करे मेरा गोबिंद, नीचों ऊंच
ਊਚ ਕਰੈ ਮੇਰਾ ਗੋਬਿੰਦ। ਨਾਮਦੇਵ ਕਬੀਰ ਤਿਲੋਚਨ ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ ਸਦਨਾ ਸੈਨ ਤਰੈ ਸਦਨਾ ਸੈਨ ਤਰੈ ਕਹਿ ਰਵਿਦਾਸ ਸੁਨੋ ਰੇ ਸੰਤੋ ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਬੈ ਸਰੈ ਹਰ ਜੀਉ ਤੇ ਸਬੈ ਸਰੈ ਸਬੈ ਸਰੈ ਨੀਚੋਂ ਊਚ ਕਰੈ ਮੇਰਾ ਗੋਬਿੰਦ ਨੀਚੋਂ ਊਚ ਕਰੈ ਮੇਰਾ ਗੋਬਿੰਦ। ਕਾਹੂ ਤੇ ਨਾ ਡਰੈ ਕਾਹੂ ਤੇ ਨਾ ਡਰੈ ਕਾਹੂ ਤੇ ਨਾ ਡਰੈ ਐਸੀ ਲਾਲ ਤੁਝ ਬਿਨ ਕੌਣ ਕਰੈ ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਿਵਾਜ ਗੁਸਈਆ ਮੇਰਾ ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ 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 ਨੀਚੋਂ ਊਚ ਕਰੈ ਮੇਰਾ ਗੋਬਿੰਦ ਨੀਚੋਂ ਊਚ ਕਰੈ ਮੇਰਾ ਗੋਬਿੰਦ ਮੇਰਾ ਗੋਬਿੰਦ ਨੀਚੋਂ ਊਚ ਕਰੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬਾਂ ਦਾ ਜਸ ਗਾਇਨ ਕਰਦਿਆਂ ਅਨੇਕਾਂ ਭੁੱਲਾਂ ਚੁੱਕਾਂ ਬੇਦਬੀਆਂ ਹੋ ਗਈਆਂ ਹੋਣਗੀਆਂ। ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦੀ ਅਸੀਸ ਦਿਓ ਅਤੇ ਬਾਣੀ ਮਰਿਆਦਾ ਨਾਲ ਸ਼ੁੱਧ ਪੜ੍ਹੀ ਜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਬਰਸੀ ਮਨਾ ਰਹੇ ਹਾਂ। ਸ਼ਹੀਦ ਬਾਬਾ ਸਤਵੰਤ ਸਿੰਘ ਜੀ, ਸ਼ਹੀਦ ਬਾਬਾ ਬੇਅੰਤ ਸਿੰਘ ਜੀ, ਸ਼ਹੀਦ ਭਾਈ ਕੇਹਰ ਸਿੰਘ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦੀ ਯਾਦ ਦੇ ਵਿੱਚ, ਮਹਾਨ ਸ਼ਹੀਦਾਂ ਦੀ ਯਾਦ ਵਿੱਚ ਬਰਸੀ 6 ਤਰੀਕ ਨੂੰ ਮਨਾਉਂਦੇ ਹਾਂ। ਪਰ 6 ਤਰੀਕ ਨੂੰ ਗੁਰਪੁਰਬ ਹੋਣ ਕਰਕੇ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ।
ਕੀਰਤਨ ਸਰਣ ਕਰਵਾ ਰਹੇ ਸਨ ਕਲਗੀਧਰ ਜਥਾ ਸਤਿਕਾਰਯੋਗ ਭਾਈ ਸਾਹਿਬ ਜੀ ਬੜੇ ਸੋਹਣੇ ਢੰਗ ਦੇ ਨਾਲ ਸ਼ਬਦ ਗਾਇਨ ਕਰ ਰਹੇ ਸਨ। ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਸ਼ਹੀਦਾਂ ਨੇ ਕੌਮ ਦੀ ਬਦਲੇ ਸ੍ਰੀ ਅਕਾਲ ਤਖਤ ਸਾਹਿਬ ਜੋ ਢਹਿ ਢੇਰੀ ਕੀਤਾ ਗਿਆ ਸੀ, ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ, ਲੇਕਿਨ ਮਨ ਦੇ ਵਿੱਚ ਜੋਸ਼ ਜਜ਼ਬਾ ਸੀ। ਇਹ ਅਸਹਿਤ ਹੈ ਕਿ ਆਕਾਸ਼ਨਾ ਸਹਾਰਦੇ ਉਹਨਾਂ ਨੇ ਉਹਨਾਂ ਜਿਨ੍ਹਾਂ ਨੇ ਇਹ ਹਮਲਾ ਕਰਵਾਇਆ ਸੀ ਬਦਲਾ ਲੈਣ ਦੇ ਲਈ ਫਿਰ ਉਹਨਾਂ ਨੇ ਉਸ ਬੀਬੀ ਨੂੰ ਗੱਡੀ ਚਾੜਿਆ ਤੇ ਫਿਰ ਇਹਨਾਂ ਨੂੰ ਫਾਂਸੀ ਦਿੱਤੀ ਗਈ। ਆ ਜੋ ਉਹਨਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਹੁਣ ਹਜ਼ੂਰੀ ਜਥਾ ਢਾਡੀ ਭਾਈ ਸਾਹਿਬ ਜੀ ਆਪਣੇ ਪੰਥਕ ਵਿਚਾਰ ਢਾਡੀ ਵਿਚਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਪਿਆਰ ਅਤੇ ਸਤਿਕਾਰ ਦੇ ਨਾਲ ਢਾਡੀ ਵਿਚਾਰਾਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਚਾ ਪੁਰਚਾ ਕੱਟ ਮਾਰੇ ਪੁਰਚਾ ਕੱਟ ਮਾਰੇ ਕਬੂ ਨਾ ਚਾੜ ਕੇ ਗੰਗਨਾ ਦਾ ਮਾਮਾ ਬਾਜਿਓ ਪਰੇ ਉਹ ਨਿਸ਼ਾਨੇ ਕਾ ਖੇਤ ਜੋ ਮੰਡਿਓ ਸੂਰਮਾ ਹਮੇ ਜੁਝਣ ਗੋਦਾ ਆਨੰਦ ਕੁੜੀ ਨਦਾ ਘਰ ਗਰੀ ਬਨਵਾ ਤਾਂ ਸੂਰਜ ਦੀਆਂ ਕਿਰਨਾਂ ਜਦ ਤੱਕ ਰਹਿਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਸੂਰਜ ਦੀਆਂ ਕਿਰਨਾਂ ਜਦ ਤੱਕ ਰਹਿਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਮਾਉਣ ਦੀ ਇਮਦਾਦ ਵਾਸਤੇ ਲੜਦਾ ਰਹੋ ਹੱਕਾਂ ਬਦਲੇ ਪੰਥ ਖਾਲਸਾ ਲੜਦਾ ਰਹੂ ਹੱਕਾਂ ਬਦਲੇ ਪੰਥ ਖਾਲਸਾ ਲੜਦਾ ਰਹੂ ਹਾਏ ਹੁਣ ਤਾਂ ਕਦਾ ਨਸ਼ਟ ਜੋ ਇਸ ਨਾਲ ਕਹਿਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਅਸਮਾਨੇ ਪੰਥ ਤੇ ਝੰਡੇ ਝੁੱਲਣਗੇ ਤਖਤਲੀ ਦੇ ਪੈਰਾਂ ਹੇਠਾਂ ਰੁਲਣਗੇ ਤਖਤਲੀ ਦੇ ਪੈਰਾਂ ਹੇਠਾਂ ਰੁਲਣਗੇ ਧਰਤੀ ਦਰ ਦੀਆਂ ਫੌਜਾਂ ਉੱਪਰ ਬੈਠਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗ ਜੁਗ ਪੈਣਗੀਆਂ ਅੰਗੜਿਆਂ ਦੇ
ਪੰਥ ਤੇਰੇ ਦੇ ਚਰਨੀ ਆ ਕੇ ਪੈ ਜਾਣਗੇ, ਪੰਥ ਤੇਰੇ ਦੇ ਚਰਨੀ ਆ ਕੇ ਪੈ ਜਾਣਗੇ। ਦੁਨੀਆ ਛਾਣਾ ਵਿੱਚ ਜਗਤ ਦੇ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ। ਜਥੇਦਾਰ ਵੀ ਪੰਥ ਪਰਸਤੀ ਹੋਣਗੇ, ਜਿਹੜੇ ਪੰਥਕਦਾਰ ਆਕਰ ਰੋਵਣਗੇ, ਜਿਹੜੇ ਪੰਥਕਦਾਰ ਆਕਰ ਰੋਵਣਗੇ। ਮੌਜੀ ਦੀਆਂ ਲਿਖਤਾਂ ਵੀ ਸੱਚੀਆਂ ਕਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ। पावन पूज्य पाद वाली एकुल आलम हजूरे अनवर सरवरे कायनात जुगो जुग अटल साहेब श्री गुरु ग्रंथ साहिब जी ਦੀ ਆਲੀ ਬਾਰਗਾਹ ਵਿੱਚ ਬਿਰਾਜਮਾਨ ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ ਜੀਓ, ਸਤਿਗੁਰ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ ਆਪਣੇ ਗੁਰਸਿੱਖਾਂ ਤੇ, ਆਪਣੇ ਪਿਆਰਿਆਂ ਤੇ, ਆਪਣੇ ਸੇਵਕਾਂ ਤੇ, ਆਪਣੇ ਸ਼ਰਧਾਲੂਆਂ ਤੇ, ਜੋ ਸਾਹਿਬਾਂ ਦੀ ਨਿੱਕੀ ਗੋਦ ਵਿੱਚ ਬੈਠ ਕੇ ਆਪਣੇ ਜੀਵਨ ਦੀਆਂ ਕੁਝ ਘੜੀਆਂ, ਕੁਝ ਪਲ, ਕੁਝ ਸਵਾਸ ਲੇਖੇ ਵਿੱਚ ਲਾ ਰਹੇ ਹੋ। ਸਤਿਗੁਰ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਸਾਧ ਸੰਗਤ ਜੀ, ਸਾਹਿਬਾਂ ਦੀ ਨਿੱਘੀ ਗੋਦ ਦਾ ਆਨੰਦ ਉਹ ਹੀ ਲੈ ਸਕਦਾ ਹੈ ਜਿਹਦੇ ਉੱਤੇ ਸਤਿਗੁਰ ਜੀ ਦੀ ਕਿਰਪਾ ਹੋਵੇਗੀ, ਰਹਿਮਤ ਬਖਸ਼ਿਸ਼। ਕਿਉਂਕਿ ਆ ਜਿਹੜਾ ਸਮਾਂ ਹੈ ਸਤ ਸੰਗ ਦਾ, ਇਹ ਹਰ ਇੱਕ ਦੇ ਹਿੱਸੇ ਵਿੱਚ ਨਹੀਂ ਆਇਆ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨਾ ਭਾਗਾਂ ਤੋਂ ਨਹੀਂ, ਬਿਨਾ ਸਤਿਗੁਰ ਦੀ ਰਹਿਮਤ ਤੋਂ ਨਹੀਂ। ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰਹਿਣ। ਰਹਿਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਸਾਧ ਸੰਗਤ ਜੀ, ਸਾਰੇ ਤਾਂ ਮੈਂ ਨਹੀਂ ਕਹਿ ਸਕਦਾ, ਪਰ ਕਈ ਐਸੇ ਇਨਸਾਨ ਹਨ ਜਿਹੜੇ ਗੁਰਮਖੋ ਰਾਤ ਸੌਂ ਕੇ ਲੰਘਾ ਲੈਂਦੇ ਨੇ ਤੇ ਦਿਨੇ ਖਾ ਪੀ ਕੇ ਲੰਘਾ ਦਿੰਦੇ ਨੇ। ਰੈਨ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਆਓ ਸਾਹਿਬਾਂ ਦੇ ਪਾਵਨ ਪਿੱਤਰ ਅਸਥਾਨ ਹੇਮਕੁੰਡ ਦੇ ਤਪਸਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਲਖਤੇ ਜ਼ਿਗਰ ਮਾਂ ਗੁਜਰੀ ਦਾ ਨੂਰੇ ਨਜ਼ਰ ਪਟਣੇ ਦਾ ਮਾਹੀ ਨੀਲੇ ਘੋੜੇ ਦਾ ਸ਼ਾਹ ਸਵਾਰ ਮਰਦ ਅਗੰਬੜਾ ਵਰਿਆਮ ਅਕੇਲਾ
ਨਾਸਰੋ ਮਨਸੂਰ ਏਜ ਦੀ ਮਨਜ਼ੂਰ ਬਾਦਸ਼ਾਹ ਦਰਵੇਸ਼ ਪੰਥ ਦੇ ਬਾਨੀ ਸਰਬੰਸ ਦਾਨੀ ਆਜ਼ਾਦੀ ਦੇ ਸੱਚੇ ਸੁੱਚੇ ਆਸ਼ਕ ਤੇਗ ਦੇ ਧਨੀ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪਿਆਰੇ ਦੀ ਝੋਲੀ ਵਿੱਚ ਆਪਣੇ ਸਿੱਖ ਦੀ ਝੋਲੀ ਵਿੱਚ ਆਪਣੇ ਖਾਲਸੇ ਦੀ ਝੋਲੀ ਵਿੱਚ ਗੁਰੂ ਦੇ ਪਿਆਰਿਓ ਫਤਿਹ ਦੀ ਬਖਸ਼ਿਸ਼ ਕੀਤੀ ਹੈ ਫਤਿਹ ਪਾਈ ਹੈ ਫਤਿਹ ਤੇ ਆਓ ਸਾਹਿਬਾਂ ਦੇ ਪਾਵਨ ਪਵਿੱਤਰ ਅਸਥਾਨ ਕਿਉਂਕਿ ਇਹ ਪਾਵਨ ਪਵਿੱਤਰ ਅਸਥਾਨ ਕਲਗੀਆਂ ਵਾਲੇ ਪਾਤਸ਼ਾਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸਤਿਗੁਰ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਨੇ ਗੁਰਮੁਖੋ ਇਸ ਜਗ੍ਹਾ ਤੇ ਇਸ ਥਾਂ ਤੇ ਇਸ ਇਹ ਕਦੇ ਬਸਤੀ ਹੁੰਦੀ ਸੀ ਜਿਹਦਾ ਨਾਮ ਸੀ ਮੋਚੀ ਬਾਗ ਅੱਜ ਇੱਥੇ ਆਪਾਂ ਹੁਣ ਨੱਕ ਮਸਤਕ ਹੋ ਰਹੇ ਆ ਨਾ ਗੁਰੂ ਦੇ ਪਿਆਰਿਓ ਇਹ ਕਦੇ ਇਸ ਬਸਤੀ ਹੁੰਦੀ ਸੀ ਇੱਥੇ ਉਹਦਾ ਨਾਮ ਹੁੰਦਾ ਸੀ ਮੋਚੀ ਬਾਗ ਤੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੇ ਫੌਜਾਂ ਸਮੇਤ ਸਤਿਗੁਰ ਜੀ ਨੇ ਇੱਥੇ ਆ ਕੇ ਚਰਨ ਪਾਏ ਗੁਰਮੁਖੋ ਫਿਰ ਇਹ ਮੋਚੀ ਬਾਗ ਤੋਂ ਮੋਤੀ ਬਾਗ ਸਾਹਿਬ ਇਹ ਸਤਿਗੁਰ ਜੀ ਨੇ ਬਖਸ਼ਿਸ਼ ਕੀਤੀ ਹੈ ਰਹਿਮਤ ਕੀਤੀ ਹੈ ਕਲਗੀਆਂ ਵਾਲੇ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਾਏ ਗੁਰਮੁਖੋ ਆਪਣੇ ਮੁਬਾਰਕ ਚਰਨ ਪਾਏ ਆਓ ਫਤਿਹ ਦੀ ਪਾਓ ਸਾਂਝ ਮਨ ਬਿਰਤੀਆਂ ਨੂੰ ਕਰੋ ਇਕਾਗਰ ਚਿੱਤ ਸੁਰਤ ਜੋੜੋ ਸਤਿਗੁਰ ਜੀ ਦੇ ਚਰਨਾਂ ਦੇ ਨਾਲ ਫਤਿਹ ਦੀ ਪਾਓ ਸਾਂਝ ਤੇ ਇੱਕ ਵਾਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ ਅੱਜ ਜਿਹੜਾ ਆਪਾਂ ਦਿਨ ਮਨਾ ਰਹੇ ਹਾਂ ਨਾ ਦਿਨ ਉਹ ਆਪਾਂ ਜਾਣਦੇ ਉਹ ਸੂਰਬੀਰ ਬਹਾਦਰ ਯੋਧੇ ਸਾਧ ਸੰਗਤ ਜੀ ਜਿਨ੍ਹਾਂ ਨੇ ਗੁਰਮੁਖੋ ਸਿੱਖ ਦੀ ਪੱਗ ਲੱਥੀ ਸਿਰ ਤੇ ਬੰਨੀ ਸਿੱਖੀ ਦੀ ਸ਼ਾਨ ਨੂੰ ਵਧਾਇਆ ਸਿੱਖੀ ਦਾ ਰੁਤਬਾ ਜਿਹੜਾ ਹੈ ਗੁਰਮੁਖੋ ਉੱਚਾ ਕੀਤਾ ਆਪਣੀ ਜਾਨ ਦੀ ਬਾਜੀ ਲਾ ਕੇ ਆਪਣੇ ਸੁੱਖਾਂ ਨੂੰ ਤਿਆਗ ਕੇ ਗੁਰਮੁਖੋ ਅਣਖ ਤੇ ਗੈਰਤ ਦੀ ਖਾਤਰ शहीदों की बस्ती ना मिलती है सस्ती मिलती है ताइयों मिटाइए जे हस्ती मिटा के हस्ती जो बनते निशाने जलती क्षमा जल जाते परवाने कैसे बोलते कैसे शब्द कवि ने लिखे ने गुरमुखो जदों क्षमा बलती है ना क्षमा उदों फिर परवानियां नूं आवाज नहीं जे मारनी पैंदी आवाज गुरमुखो जदों क्षमा बलदी है ना क्षमा दी लाइट दे उत्ते परवाने आउंदे ने हालांकि उन्हां परवानियां नूं पता है कि जे असीं इहदे कोल गए ते साडी मौत है इन्हें साडे पर झाड़ देने ने साडे खंभ साड़ देने ने पर नहीं गुरमुखो जिहड़ा इश्क है ना इश्क मोहब्बत इहदी कोई मंजिल नहीं ये ते 7 समुंदर पार भी जाके अपना इश्क जिहड़ा प्रगट कर दिंदा इतिहास है साडा सिक्खी दे आशक आशक मौतों मूल ना डरदे भर भर पीण प्याले ओए नाल जंडा दे बज बज सड़ गए ते कई सड़ गए पटियाले कुतरा वांग कमाद दे हो गए खून वगे परनाले ये जेड़े शब्द लिखे ने ना कवि ने कुतरा वांग कमाद दे हो गए इतिहास पढ़ो भाई मनी सिंह दा साध संगत जी आपां नूं आपे पता लग जाएगा
ਜਿਸ ਤਰ੍ਹਾਂ ਜਗਤ ਜਿਹੜੇ ਨੇ ਚਰੀ ਦਾ ਟੋਕਾ ਕਰਦੇ ਨੇ ਨਾ ਗੁਰਮਖੋ, ਜਦੋਂ ਭਾਈ ਮਨੀ ਸਿੰਘ ਤੇ ਫਤਵਾ ਲੱਗਾ ਬੰਦ ਕੱਟਣ ਦਾ, ਜਲਾਦ ਜਿਹੜਾ ਗੁੱਟ ਤੇ ਵਾਰ ਕਰਨ ਲੱਗਾ, ਕਹਿਣ ਲੱਗਾ ਜਲਾਦਾ ਨਹੀਂ, ਆਪਣੇ ਮਾਲਕ ਦਾ ਹੁਕਮ ਮੰਨ। ਤੇਰੇ ਮਾਲਕ ਨੇ ਹੁਕਮ ਕੀ ਦਿੱਤਾ? ਬੰਦ ਕੱਟਣ ਦਾ। ਤੇ ਜਲਾਦ ਦੀ ਬਾਂਹ ਫੜ ਕੇ ਕਹਿਣ ਲੱਗਾ, ਐ ਖੁਦਾ ਦੇ ਪਿਆਰਿਆ, ਜੇ ਮੈਂ ਆਪਣੇ ਇਸ਼ਕ ਦੇ ਵਿੱਚ, ਆਪਣੇ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਆ ਕੱਲਾ ਬੰਦ ਕਟਵਾਉਣ ਲਈ ਤਿਆਰ ਆ, ਤੇ ਜਲਾਦਾ ਤੇਰਾ ਹੱਥ ਕਿਉਂ ਕੰਬਦਾ? ਤੇਰਾ, ਤੂੰ ਆਪਣੇ ਮਾਲਕ ਦਾ ਹੁਕਮ ਪਗਾ ਤੇ ਮੇਰੇ ਬੰਦ ਕੱਟ ਗੁੱਟ ਤੇ ਵਾਰ ਨਾ ਕਰ ਪਹਿਲਾਂ। ਤੇ ਆ ਜਿਹੜੇ ਉਂਗਲਾਂ ਦੇ ਬੰਦ ਨੇ, ਇਹ ਹੈ ਖੁਦਾ ਦੇ ਪਿਆਰਿਆ, ਇਹਨਾਂ ਨੂੰ ਕੌਣ ਕੱਟੇਗਾ? ਬਾਬੇ ਦੋਕਿਓ ਚੱਲਦੇ ਦੇਸ਼ ਬਦਲੇ, ਤੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ, ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਓਏ ਕੈਦ ਪਿੰਜਰੇ ਬਾਜ ਨਹੀਂ ਸ਼ੇਰ ਹੁੰਦੇ। ਕਤਰੇ ਲਹੂ ਤੇ ਪਾਣੀ ਦੇ ਬੰਦ ਹੋ ਕੇ, ਸ਼ਰਪ ਮੋਤੀ ਦਾ ਮੁਸ਼ਕਣੇ ਫੇਰ ਹੁੰਦੇ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਪਿਆਰਿਓ ਸ਼ਹੀਦ ਦਾ ਰੁਤਬਾ ਜਿਹੜਾ ਹੈ ਨਾ, ਇਹ ਬੜਾ ਉੱਚਾ ਜੇ। ਸ਼ਹੀਦ ਦਾ ਕਿਸੇ ਦੇ ਕੋਲ ਕੌਮਾਂ ਬੜੀਆਂ ਨੇ ਦੁਨੀਆ ਤੇ, ਕੌਮਾਂ ਜਿਹੜੀਆਂ ਨੇ ਬਹੁਤ ਕੌਮਾਂ ਨੇ, ਪਰ ਕਿਸੇ ਕੌਮ ਦੇ ਕੋਲ ਪਿਆਰਿਓ ਇੱਕ ਸ਼ਹੀਦ ਹੈ, ਕਿਸੇ ਕੋ ਦੋ ਨੇ। ਇਹਦੂ ਵੱਧ ਕੋਈ ਸ਼ਹੀਦ ਇਤਿਹਾਸ ਵਿੱਚ ਆਇਆ ਨਹੀਂ ਕਿਸੇ ਕੌਮ ਦੇ ਕੋਲ। ਪਰ ਜਿਹੜਾ ਸਿੱਖੀ ਦਾ ਇਤਿਹਾਸ ਹੈ ਨਾ ਸਾਧ ਸੰਗਤ ਜੀ, ਗੁਰੂ ਨਾਨਕ ਦੇ ਸਿੱਖ ਦਾ, ਛੇਵੇਂ ਪਾਤਸ਼ਾਹ ਦੇ ਸਿੱਖ ਦਾ, ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਖਾਲਸੇ ਦਾ ਜਿਹੜਾ ਇਤਿਹਾਸ ਹੈ ਨਾ, ਇਹ ਬੜਾ ਨਿੱਗਰ ਇਤਿਹਾਸ ਜੇ। ਇਹਦੇ ਵਿੱਚ ਸ਼ਹੀਦਾਂ ਦੀ ਗਿਣਤੀ ਕਰਨੀ ਬੜੀ ਔਖੀ ਜੇ। ਸ਼ਹੀਦਾਂ ਦੀ ਗਿਣਤੀ ਤਾਰੇ ਗਿਣੇ ਜਾ ਸਕਦੇ ਨੇ ਆਕਾਸ਼ ਤੇ ਗੁਰਮਖੋ। ਕੰਪਿਊਟਰ ਦਾ ਯੁੱਗ ਹੈ, ਤਾਰਿਆਂ ਦੀ ਗਿਣਤੀ ਹੋ ਸਕਦੀ ਹੈ, ਪਰ ਬਾਜਾਂ ਵਾਲੇ ਮਾਹੀ ਦੇ ਸ਼ਹੀਦਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲੈਂਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਦੇਗਾ ਦੇ ਵਿੱਚ ਉਬਲੇ ਜਾਂ ਸ਼ਾਂਤੀ ਦੇ ਸੋਮੇ ਵਗ ਪੈਂਦੇ, ਜਦ ਚਰਬੀ ਢਲੇ ਸ਼ਹੀਦਾਂ ਦੀ, ਆਸਾ ਦੇ ਦੀਵੇ ਜਗ ਪੈਂਦੇ। ਜਦ ਟੁੱਟਣ ਤਾਰੇ ਅੱਖੀਆਂ ਦੇ, ਰੂਹਾਂ ਵਿੱਚ ਚਾਨਣ ਹੋ ਜਾਵੇ, ਤੇ ਜਦ ਉਸਰੇ ਕੰਧ ਮਸੂਮਾਂ ਦੀ, ਟੱਠੀ ਹੋਈ ਕੌਮ ਖਲੋ ਜਾਵੇ। ਜਾਓ ਸਾਧ ਸੰਗਤ ਜੀ, ਜਦ ਉਸਰੇ ਕੰਧ ਮਾਸੂਮਾਂ ਦੀ, ਉਹ ਕਿਹੜੇ ਮਾਸੂਮ ਸਨ ਪਿਆਰਿਓ? ਆ ਥੋੜੇ ਦਿਨ ਹੋਏ ਨੇ, ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ ਨਾ। ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ, ਉਹ ਚਾਰ ਦੀਵਾਰੀ ਸਰਹੰਦ ਦੀ ਗੁਰਮਖੋ, ਜਿਨ੍ਹਾਂ ਨੀਹਾਂ ਦੇ ਵਿੱਚ ਖਲੋ ਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਜਿਹੜੇ ਛੋਟੇ ਫਰਜ਼ੰਦ ਨੇ, ਛੋਟੇ ਫਰਜ਼ੰਦ ਨੀਹਾਂ ਦੇ ਵਿੱਚ ਖਲੋ ਗਏ। ਨੀਹਾਂ ਵਿੱਚ ਕਹਿੰਨੇ ਆਪਾਂ ਇਤਿਹਾਸ ਹੋਈ ਕਹਿਣਾ ਹੈ। ਸਾਡੇ ਸਤਿਕਾਰਯੋਗ ਬਾਬਾ ਜੀ ਕਹਿ ਰਹੇ ਨੇ ਕਿ ਉਹਨਾਂ ਸ਼ਹੀਦਾਂ ਦਾ ਆਪਾਂ ਦਿਨ ਮਨਾ ਰਹੇ ਹਾਂ, ਤੇ ਉਹਨਾਂ ਬਾਰੇ ਵੀ
ਤੇ ਦਾਸ ਨੇ ਗੱਲ ਸ਼ਹੀਦਾਂ ਦੀ ਕਰਨੀ ਹੈ, ਕਿਉਂਕਿ ਇਹ ਜਿਹੜੇ ਢਾਡੀ ਸਿੰਘ ਹੁੰਦੇ ਨੇ ਨਾ, ਛੇਵੇਂ ਪਾਤਸ਼ਾਹ ਛੇਵੇਂ ਨਾਨਕ ਨੇ ਸਾਧ ਸੰਗਤ ਜੀ ਢਾਡੀਆਂ ਨੂੰ ਲਿਆਂਦਾ ਸਟੇਜ ਤੇ ਤਾਂ ਹੈ। ਕਾਦੇ ਵਾਸਤੇ ਲਿਆਂਦਾ ਸੀ? ਜਿਹੜਾ ਠੰਡਾ ਖੂਨ ਹੋ ਜਾਂਦਾ ਨਾ, ਠੰਡਾ ਉਹਨੂੰ ਗਰਮ ਕੀਤਾ ਜਾਂਦਾ ਹੈ ਨਾ। ਤੇ ਢਾਡੀ ਜਿਹੜੇ ਨੇ ਜਦੋਂ ਕੌਮ ਕਿਤੇ ਮਾੜਾ ਜਿਹਾ ਅਵੇਸਲੀ ਹੋ ਜਾਂਦੀ ਹੈ ਨਾ, ਫਿਰ ਉਸ ਕੌਮ ਨੂੰ ਜਗਾਉਣ ਵਾਸਤੇ ਛੇਵੇਂ ਨਾਨਕ ਨੇ ਛੇਵੇਂ ਪਾਤਸ਼ਾਹ ਨੇ ਫਿਰ ਇਹ ਢਾਡੀ ਲਿਆਂਦੇ ਸਨ ਸਟੇਜ ਤੇ। ਉੱਚਾ ਕੂਕੇ ਵਾਦਾ ਕਿਉਂ ਜੀ? ਢਾਡੀ ਦਾ ਕੰਮ ਹੈ ਉੱਚੀਆਂ ਵਾਰਾਂ ਗਾਉਣੀਆਂ। ਤੇ ਕਈ ਵਾਰਾਂ ਜਾਈਦਾ ਤੇ ਕਈ ਸਿੰਘ ਕਹਿੰਦੇ ਬਾਬਾ ਜੀ ਤੁਸੀਂ ਉੱਚਾ ਬੜਾ ਬੋਲਦੇ ਜੀ। ਤੇ ਮੈਂ ਕਿਹਾ ਜੀ ਇਹ ਤਾਂ ਸਾਨੂੰ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਛੇਵੇਂ ਪਾਤਸ਼ਾਹ ਦਾ ਢਾਡੀਆਂ ਨੂੰ ਹੁਕਮ ਹੈ ਕਿ ਜਸ਼ੀਲੀਆਂ ਵਾਰਾਂ ਗਾ ਕੇ ਕੌਮ ਨੂੰ ਜਾਗਰਿਤ ਕਰਦੇ ਰਹਿਣਾ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਫਿਰ ਤਕਦੀਰ ਜਿਹੜੀ ਹੈ ਨਾ ਕੌਮਾਂ ਦੀ ਬਦਲਦੀ ਜੇ। ਤੇ ਜਿਹੜੀ ਕੌਮ ਦੇ ਵਿੱਚ ਸ਼ਹੀਦ ਹੀ ਨਹੀਂ, ਜਿਹੜੀ ਕੌਮ ਦੇ ਵਿੱਚ ਅਣਖ ਨਹੀਂ, ਗੈਰਤ ਨਹੀਂ, ਆਹ ਪਿਆਰਿਓ ਸਾਡੀ ਅਣਖ ਨੂੰ ਪਰਖਣ ਵਾਸਤੇ ਹੀ ਕੰਮ ਕੀਤਾ ਹੈ ਨਾ। ਜਿਹੜਾ ਸਾਨੂੰ ਹਰਮੰਦਰ ਸਾਹਿਬ ਹੋਇਆ, ਇਹ ਸਿਰਫ ਕੌਮ ਨੂੰ ਵੇਖਣ ਵਾਸਤੇ। ਦਿਲ ਕੇ फफोले जल उठे दिल ही के दाग से, इस घर को आग लग गई घर के ਚੁਰਾਗ ਸੇ। ਜਿਹੜੇ ਕਹਿੰਦੇ ਸਨ ਅਸੀਂ ਤੁਹਾਡੇ ਵੱਡੇ ਭਰਾ ਆ, ਵੱਡੇ ਤੇ ਤੁਸੀਂ ਸਾਡੇ ਛੋਟੇ ਭਰਾ ਜੇ। ਤੇ ਜਦੋਂ ਪਿਆਰਿਓ ਦੇਸ਼ ਦੀ ਵੰਡ ਹੋਣ ਲੱਗੀ ਸੀ ਸਨ 47 ਵਿੱਚ, ਉਦੋਂ ਇਹਨਾਂ ਨੇ ਤਰਲੇ ਤੇ ਮਿੰਨਤਾਂ ਕੀਤੀਆਂ ਸਨ, ਐ ਗੁਰੂ ਦੇ ਪਿਆਰਿਓ, ਗੁਰੂ ਦੇ ਸਿੱਖੋ, ਤੁਹਾਡੀ ਤੇ ਸਾਡੀ ਰੋਟੀ ਬੇਟੀ ਦੀ ਸਾਂਝ ਹੈ। ਆਹ ਸਾਂਝ ਹੁੰਦੀ ਆ। ਫਿਰ ਜਦੋਂ ਪਰਖਿਆ ਫਿਰ ਸਿੱਖ ਨੂੰ, ਸਿੱਖ ਦੀ ਗੈਰਤ ਨੂੰ, ਸਿੱਖ ਦੀ ਅਣਖ ਨੂੰ, ਗੁਰੂ ਦਾ ਸਿੱਖ ਪਿਆਰਿਓ ਹਰ ਇੱਕ ਗੱਲ ਜਿਹੜੀ ਇਹਨੂੰ ਬਰਦਾਸ਼ਤ ਕਰ ਸਕਦਾ ਜੀ, ਹਰ ਇੱਕ ਗੱਲ। ਬੇਸ਼ੱਕ ਗੁਰੂ ਦੇ ਸਿੱਖ ਨੂੰ ਕੁਤਰਾ ਕੁਤਰਾ ਕਰ ਦਿਓ, ਸਿੱਖ ਸੀ ਨਹੀਂ ਕਰੇਗਾ। ਪਰ ਜਦੋਂ ਗੱਲ ਆ ਜਾਂਦੀ ਹੈ ਨਾ ਸਾਡੇ ਗੁਰਧਾਮਾਂ ਦੀ, ਸਾਡੇ ਗੁਰੂਆਂ ਦੀ ਪਿਆਰਿਓ, ਇੱਥੇ ਆ ਕੇ ਫਿਰ ਸਿੱਖ ਜਿਹੜਾ ਇਹ ਗੱਲ ਬਰਦਾਸ਼ਤ ਨਹੀਂ ਜੇ ਕਰਦਾ, ਆਪਣੀ ਜਾਨ ਦੀ ਬਾਜੀ ਤੇ ਲਾ ਦੇਵੇਗਾ। शहादत का कतरा हर खूह में छुपा ईमान होता है, जुल्म जिस जगह डूबे वही सुलभे तूफान होता है। शहीद की खाक से क्या बेहतर है काबा, शहीद की खाक से खुदा भी कुर्बान होता है। ये खालसा जड़ा पंथ है ना गुरमुखो, इन मकाउण वाले बड़े बड़े आए ने दुनिया ते बड़े, पर यह खालसा जड़ा है इन्हें मां की कुख चो जन्म नहीं लिया, एक खंडे की धार चो पैदा होया, खंडे की धार चो प्रगट होया। कलगियां वाले पातशाह ने खालसे नूं प्यारिओ खंडे की धार चो प्रगट किया है। ते नाल कलगियां वाले पातशाह ने भी गल कही है, खालसा मेरो रूप है खास, खालसे मैं हूं करूं निवास। ये भी बचन कीते ने सतगुर जी ने, खालसा काल पुरख की फौज। क्यों जी? जिहड़ी अकाल पुरख की फौज है बाबा जी, ते अकाल पुरख की फौज नूं कौन खत्म कर सकता है? ते जिहड़ी कौम प्यारिओ अणख ते गैरत नाल जीना जानती है ना, जीना उत्ते मुहिमां इहो जिहियां पैंदियां रहिंदियां ते आउंदियां रहिंदियां ते जांदियां रहिंदियां ने। खालसा उसे तरह ही कायम है। खालसा काल पुरख की फौज, खाल प्रगट्यो खालसा परमात्मा की मौज। खालसा परमात्मा दी मौज दे नाल कलगियां वाले पातशाह ने साजिया है, क्योंकि उस अकाल पुरख ने बाजा वाले माही नूं कह दिता सी, मैं अपना सुत तोहे निवाजा, पंथ परचुर करबे को साजा।
ਕਾਲ ਪੁਰਖ ਦੇ ਪਿਆਰਿਓ ਆਪਣਾ ਪੁੱਤਰ ਬਣਾ ਕੇ ਕਲਗੀਆਂ ਵਾਲੇ ਪਾਤਸ਼ਾਹ ਬਾਜਾਂ ਵਾਲੇ ਮਾਹੀ ਨੂੰ ਭੇਜਿਆ ਸੰਸਾਰ ਤੇ ਮਾਤਲੋਕ ਵਿੱਚ। ਫਿਰ ਖਾਲਸਾ ਪ੍ਰਮਾਤਮਾ ਦੀ ਮੌਜ ਦੇ ਨਾਲ ਹੀ ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸੇ ਨੂੰ ਸਾਜਿਆ ਹੈ। ਤੇ ਜਿਹੜਾ ਖਾਲਸਾ ਕਾਲ ਪੁਰਖ ਦੀ ਫੌਜ ਹੈ ਉਹਨੂੰ ਖਤਮ ਕਰ ਦੇਗਾ? ਕੋਈ ਨਹੀਂ ਕਰ ਸਕਦਾ। ਸਾਡਾ ਇਤਿਹਾਸ ਹੈ ਇਹ ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਹੋਇਆ, ਵਾਲੋਂ ਕਿਤੇ ਬਰੀਕ ਅਤੇ ਤਲਵਾਰੋਂ ਤਿੱਖੀ ਦਾ, ਸੂਲਾਂ ਉੱਤੇ ਤੁਰਨਾ ਔਖਾ, ਪੈਂਦਾ ਸਿੱਖੀ ਦਾ ਤਾਣ ਛਾਤੀਆਂ, ਸਹਿਣੇ ਪੈਂਦੇ ਫੱਟ ਕਟਾਰਾਂ ਦੇ, ਤੇ ਆ ਪੰਥ ਖਾਲਸਾ ਪਲਿਆ ਹੈ ਛਾਵੇਂ ਤਲਵਾਰਾਂ ਦੇ। ਆਓ ਚਾਰ ਕਲੇ ਨਾ ਸਾਥੀਆਂ ਤੋਂ ਸਰਵਣ ਕਰੋ। ਲਸ਼ਕਰ ਬਹਿਸ਼ ਮਾਰਾ ਗੈਰੀ ਸੀ ਚਮਕੌਰ ਗੜੀ, ਲੱਖਾਂ ਦੇ ਨਾਲ 40 ਸਿੰਘਾਂ ਕੈਸੀ ਜੰਗ ਲੜੀ, ਲੱਖਾਂ ਦੇ ਨਾਲ 40 ਸਿੰਘਾਂ ਕੈਸੀ ਜੰਗ ਲੜੀ। ਲਸ਼ਕਰ ਬਹਿਸ਼ ਮਾਰਾ ਗੈਰੀ ਸੀ ਚਮਕੌਰ ਗੜੀ, ਲੱਖਾਂ ਦੇ ਨਾਲ 40 ਸਿੰਘਾਂ ਕੈਸੀ ਜੰਗ ਲੜੀ, ਲੱਖਾਂ ਦੇ ਨਾਲ 40 ਸਿੰਘਾਂ
ਪੰਥ ਖਾਲਸਾ ਪਲਿਆ ਹੈ ਛਾਵੇਂ ਤਲਵਾਰਾਂ ਦੇ। ਖਾਲਸਾ ਪੰਥ ਜਿਹੜਾ ਨਾ ਗੁਰੂ ਦੇ ਪਿਆਰਿਓ, ਇਹ ਤਲਵਾਰਾਂ ਦੀਆਂ ਛਾਵਾਂ ਦੇ ਥੱਲੇ ਪਲਿਆ। ਨੱਚਿਆ, ਕੁੱਦਿਆ, ਹੱਸਿਆ, ਖੇਡਿਆ, ਜਵਾਨ ਹੋਇਆ। ਖਾਲਸੇ ਦਾ ਇਤਿਹਾਸ ਹੈ। ਬੜੇ ਬੜੇ ਆਏ ਨੇ ਜ਼ੁਲਮ ਕਰਨ ਖਾਲਸੇ ਤੇ, ਕੋਈ ਇੱਕ ਥੋੜਾ ਆਇਆ ਹੈ। ਇਹ ਸਾਡੇ ਨਾਲ ਪਿਆਰਿਓ ਪਹਿਲੀ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਦਾ ਇਤਿਹਾਸ ਪੜੋ। ਅਹਿਮਦ ਸ਼ਾਹ ਅਬਦਾਲੀ ਵਰਗੇ ਆਏ, ਜਿਹਦੇ ਅੱਗੇ ਕੋਈ ਪਿਆਰਿਓ ਖੰਘ ਨਹੀਂ ਸੀ ਸਕਦਾ। ਅਹਿਮਦ ਸ਼ਾਹ ਅਬਦਾਲੀ, ਉਹਨੇ ਵੀ ਸ੍ਰੀ ਹਰਮੰਦਰ ਸਾਹਿਬ ਤੇ ਆ ਕੇ ਜ਼ੁਲਮ ਕੀਤਾ ਸੀ। ਫਿਰ ਉਸ ਜ਼ੁਲਮ ਦੀ ਸਜ਼ਾ ਇਹ ਅਹਿਮਦ ਸ਼ਾਹ ਅਬਦਾਲੀ ਜਿਹੜਾ ਨਾ ਗੁਰਮਖੋ, ਇਹਨੇ ਜਦੋਂ ਹਮਲਾ ਕੀਤਾ ਹਿੰਦੁਸਤਾਨ ਤੇ ਮਰਾਠਿਆਂ ਦੇ ਨਾਲ ਯੁੱਧ ਹੋਇਆ। ਮਰਾਠਾ ਕੌਮ ਜਿਹੜੀ ਹੈ ਬੜੀ ਲੜਾਕੀ ਕੌਮ ਹੈ, ਦੁਨੀਆ ਮੰਨਦੀ ਹੈ। ਪਾਣੀਪਤ ਦੇ ਮੈਦਾਨ ਦੇ ਵਿੱਚ ਜਦੋਂ ਮਰਾਠਿਆਂ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦਾ ਯੁੱਧ ਹੋਇਆ ਨਾ, ਅਹਿਮਦ ਸ਼ਾਹ ਅਬਦਾਲੀ ਦਾ, ਇਸ ਯੁੱਧ ਦੇ ਵਿੱਚ ਮਰਾਠੇ ਲੜੇ ਤੇ ਸਹੀ, ਪਰ ਅਹਿਮਦ ਸ਼ਾਹ ਨੂੰ ਜਿੱਤ ਨਹੀਂ ਸਕੇ। ਅਬਦਾਲੀ ਨੂੰ ਹਾਰ ਖਾ ਗਏ। ਅਹਿਮਦ ਸ਼ਾਹ ਅਬਦਾਲੀ ਨੇ ਐਸਾ ਲੱਕ ਤੋੜਿਆ ਗੁਰਮਖੋ ਉਹਨਾਂ ਮਰਾਠਿਆਂ ਦਾ, ਉਹ ਮੁੜ ਕੇ ਉੱਠ ਨਹੀਂ ਸਕੇ। ਇਹਨੂੰ ਹੰਕਾਰ ਹੋ ਗਿਆ। ਇਹਨੇ ਜਾਂਦੇ ਜਾਂਦੇ ਨੇ ਜਦੋਂ ਖਾਲਸੇ ਨੇ ਦਰਸ਼ਨ ਦਿੱਤੇ, ਜਦੋਂ ਹਿੰਦੁਸਤਾਨ ਨੂੰ ਲੁੱਟ ਕੇ ਬਰਬਾਦ ਕਰਕੇ ਚੱਲਿਆ ਨਾ, ਫਿਰ ਜਦੋਂ ਪੰਜਾਬ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ ਗੁਰਮਖੋ ਜਦੋਂ ਉੱਥੋਂ ਗੁਜ਼ਰਨ ਲੱਗਾ ਨਾ, ਇਹਨੇ ਢੱਕਾ ਵੀ ਬੱਧੀਆਂ ਸਨ। ਹਿੰਦੁਸਤਾਨ ਦੀ ਅੜਖ ਤੇ ਗੈਰਤ ਬਨ ਕੇ ਜਦੋਂ ਜਾ ਰਿਹਾ ਸੀ, ਫਿਰ ਖਾਲਸੇ ਨੂੰ ਜਦੋਂ ਖਬਰ ਮਿਲੀ, ਖਾਲਸੇ ਦਰਸ਼ਨ ਦਿੱਤੇ। ਇਹਨੇ ਫਿਰ ਜਾਂਦੇ ਜਾਂਦੇ ਨੇ ਜ਼ੁਲਮ ਕਰਨਾ ਸ਼ੁਰੂ ਕੀਤਾ। ਕਹਿਣ ਲੱਗਾ ਇਹ ਕੌਣ ਨੇ, ਇਹ ਕਿਹੜੀ ਕੌਮ ਹੈ, ਮੈਨੂੰ ਲੁੱਟਣ ਵਾਲੇ ਨੂੰ ਲੁੱਟ ਲਿਆ। ਦੱਸਣ ਵਾਲੇ ਦੱਸਿਆ ਕਿ ਇਹ ਕਲਗੀਆਂ ਵਾਲੇ ਪਾਤਸ਼ਾਹ ਦਾ ਖਾਲਸਾ ਤੇ ਗੁਰੂ ਨਾਨਕ ਦਾ ਸਿੱਖ ਹੈ। ਇਹ ਨਾ ਕਿਸੇ ਨੂੰ ਪੈਸੇ ਦਿੰਦਾ ਤੇ ਨਾ ਕਿਸੇ ਦਾ ਪੈਸੇ ਇਹ ਮੰਨਦਾ ਜੀ। ਤੇ ਜ਼ੁਲਮ ਕਰਨ ਵਾਲੇ ਨੂੰ, ਭਾਵੇਂ ਜ਼ੁਲਮ ਕਿਸੇ ਤੇ ਹੁੰਦਾ ਹੋਵੇ, ਸ਼ਾਹ ਜੀ ਇਹ ਗੁਰੂ ਦੇ ਸਿੱਖ ਅੱਗੇ ਹੋ ਕੇ ਛਾਤੀ ਢਾਹ ਕੇ ਖਲੋ ਜਾਂਦੇ ਨੇ। ਇਹ ਜ਼ੁਲਮ ਸਹਿਣ ਨਹੀਂ ਕਰ ਸਕਦੇ। ਕਹਿਣ ਲੱਗਾ ਕਮਾਲ ਹੈ, ਮੈਂ ਮਰਾਠਿਆਂ ਵਰਗਿਆਂ ਦੇ ਲੱਕ ਤੋੜ ਦਿੱਤੇ ਨੇ। ਇਹ ਕੌਣ ਨੇ? ਗੁਰਮਖੋ ਫਿਰ ਵੱਡੇ ਘੱਲੂ ਘਾਰੇ ਦੇ ਵਿੱਚ 35,000 ਗੁਰੂ ਦਾ ਖਾਲਸਾ, ਗੁਰੂ ਦਾ ਪਰਿਵਾਰ, ਬੱਚੇ, ਬਿਰਧ, ਬਜ਼ੁਰਗ, 35,000 ਸ਼ਹੀਦ ਹੋ ਗਿਆ। 35,000। ਕਹਿਣ ਲੱਗਾ ਲਾਹੌਰ ਜਾ ਕੇ, ਕਹਿੰਦਾ ਲੈ ਹੁਣ ਇਹ ਸਿੱਖ ਜਿਹੜੇ ਨਾ ਰਹਿੰਦੀ ਦੁਨੀਆ ਤੱਕ ਇਹ ਉੱਠ ਨਹੀਂ ਸਕਣਗੇ। ਸਾਧ ਸੰਗਤ ਜੀ, ਸਾਡਾ ਇਤਿਹਾਸ ਹੈ। ਅਸੀਂ ਆਪਣੇ ਤੇ ਜ਼ੁਲਮ ਸਹਿਣ ਕਰ ਸਕਦੇ ਹਾਂ, ਪਰ ਜੇ ਸਾਡੇ ਗੁਰੂ ਵੱਲ ਕੋਈ ਕੈਰੀ ਅੱਖ ਕਰਕੇ ਵੇਖੇਗਾ ਨਾ, ਫਿਰ ਇਹ ਬਰਦਾਸ਼ਤ ਨਹੀਂ ਹੁੰਦਾ। ਤੀਸਰੇ ਮਹੀਨੇ, ਤੀਜੇ ਮਹੀਨੇ ਅਜੇ ਅਹਿਮਦ ਸ਼ਾਹ ਅਬਦਾਲੀ ਲਾਹੌਰ ਵਿੱਚ ਸੀ ਪਿਆਰਿਓ। ਤੀਸਰੇ ਮਹੀਨੇ ਖਾਲਸੇ ਨੇ ਉੱਠ ਕੇ ਦਰਸ਼ਨ ਦੇ ਦਿੱਤੇ। ਇਹਨੇ ਫਿਰ ਸੁਲ੍ਹਾ ਕਰਨੀ ਚਾਹੀ ਸਿੱਖਾਂ ਦੇ ਨਾਲ। ਫਿਰ ਸਿੱਖਾਂ ਨੇ ਜਵਾਬ ਦਿੱਤਾ ਖਾਲਸੇ ਨੇ ਕਿ ਅਹਿਮਦ ਸ਼ਾਹ ਅਬਦਾਲੀ ਤੇਰੇ ਨਾਲ ਸੁਲ੍ਹਾ ਜਿਹੜੀ ਮੈਦਾਨੇ ਜੰਗ ਵਿੱਚ ਕਰਾਂਗੇ ਅਸੀਂ, ਤੇਗਾਂ ਦੀਆਂ ਛਾਵਾਂ ਥੱਲੇ, ਤੇਗਾਂ ਦੀਆਂ ਛਾਵਾਂ ਥੱਲੇ। ਤੇ ਜਿਹੜੀਆਂ ਤੂੰ ਸ਼ਰਤਾਂ ਮਨਾਉਣੀਆਂ ਚਾਹੁੰਦਾ ਹੈ ਨਾ, ਇਹਦਾ ਫੈਸਲਾ ਸਾਡੀ ਤਲਵਾਰ ਕਰੇਗੀ। ਤਲਵਾਰ ਖੂਨ ਦੇ ਨਾਲ ਸ਼ਰਤਾਂ ਲਿਖੀਆਂ ਜਾਣਗੀਆਂ। ਸਾਡਾ ਇਤਿਹਾਸ ਹੈ। ਫਿਰ ਡਾਇਰ ਤੇ ਅਡਵਾਇਰ ਵੀ ਆਏ। ਸਾਡਾ ਇਤਿਹਾਸ ਹੈ। ਅਸੀਂ ਕੋਈ ਕੋਲੋਂ ਥੋੜਾ ਬਣਾ ਕੇ ਗੱਲਾਂ ਕਰ ਰਹੇ, ਇਤਿਹਾਸ ਸੁਣਾ ਰਹੇ ਆ।
ਜੱਲਿਆਂ ਵਾਲੇ ਬਾਗ ਦਾ ਇਤਿਹਾਸ ਸਾਰੇ ਜਾਣਦੇ ਨੇ। ਉਦੋਂ ਫਿਰ ਜਦੋਂ ਇਹਨੇ ਜ਼ੁਲਮ ਕੀਤਾ ਡਾਇਰ ਤੇ ਅਡਵਾਇਰ ਨੇ, ਪਿਆਰਿਓ ਇਹ ਜਿਹੜਾ ਅਡਵਾਇਰ ਸੀ ਨਾ, ਡਾਇਰ ਤੇ ਮਾਰਿਆ ਗਿਆ ਅਧਰੰਗ ਦੀ ਬਿਮਾਰੀ ਨਾਲ, ਉਹ ਤੇ ਮਰ ਗਿਆ। ਤੇ ਜਿਹੜਾ ਅਡਵਾਇਰ ਸੀ 21 ਸਾਲ ਬਾਅਦ ਖਾਲਸੇ ਨੇ ਜਾ ਕੇ ਫਿਰ ਉਹਦੇ ਘਰ ਵਿੱਚ ਹੀ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਮਨਾ ਰਹੇ ਅੱਜ ਜਿਹੜਾ ਦਿਨ ਗੁਰੂ ਦੇ ਪਿਆਰੇ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਤੇ ਕੇਰ ਸਿੰਘ ਘਰ ਦੇ ਵਿੱਚ ਹੀ ਸਬਕ ਸਿਖਾਇਆ ਹੈ ਨਾ ਉਸ ਜ਼ਾਲਮ ਇੰਦਰਾ ਗਾਂਧੀ ਨੂੰ, ਜਿਹੜੀ ਕਹਿਣ ਲੱਗੀ ਸਿੱਖ ਕੌਣ ਨੇ। ਪਿਆਰਿਓ ਇਸੇ ਇੰਦਰਾ ਗਾਂਧੀ ਨੂੰ ਅਡਵਾਇਰ ਦੀ ਪੋਤਰੀ ਨੇ ਕਿਹਾ ਸੀਗਾ, ਜਦੋਂ ਇਹ ਲੱਗੀ ਨਾ ਛੇੜਖਾਨੀ ਕਰਨ ਸਿੱਖਾਂ ਨਾਲ, ਸਿੱਖਾਂ ਦੇ ਧਾਰਮਿਕ ਸਥਾਨਾਂ ਵੱਲ ਜਦੋਂ ਵੇਖਣ ਲੱਗੀ, ਜਦੋਂ ਇਹਨੇ ਸਕੀਮਾਂ ਘੜਨੀਆਂ ਸ਼ੁਰੂ ਕੀਤੀਆਂ, ਅਡਵਾਇਰ ਦੀ ਪੋਤਰੀ ਨੇ ਕਿਹਾ ਸੀਗਾ, ਬੀਬਾ ਵੇਖੀ ਕਿਤੇ ਇਹਨਾਂ ਦੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰ ਪਵੀਂ, ਇਹ ਨਹੀਂ ਉਹ ਬਖਸ਼ਦੇ। ਇਹਨਾਂ 21 ਸਾਲਾਂ ਬਾਅਦ ਆ ਕੇ ਮੇਰੇ ਦਾਦਾ ਜੀ ਨੂੰ ਇੱਥੇ ਹੀ ਮੌਤ ਦੀ ਘੋੜੀ ਚੜਾ ਦਿੱਤਾ ਸੀ, ਪਰ ਇਹਨਾਂ ਦੇ ਗੁਰਧਾਮਾਂ ਵੱਲ ਕਿਤੇ ਕੈਰੀ ਨਿਗਾਹ ਕਰਕੇ ਨਾ ਵੇਖ ਲਈ, ਪਰ ਬਾਜ ਨਹੀਂ ਆਈ। ਕਿਉਂ ਜੀ? ਫਿਰ ਇਤਿਹਾਸ ਆਪਣੇ ਸਾਹਮਣੇ ਆ ਨਾ। ਫਿਰ ਕਲਗੀਆਂ ਵਾਲੇ ਪਾਤਸ਼ਾਹ ਨੇ ਫਿਰ ਬਖਸ਼ਿਸ਼ ਕੀਤੀ ਇਹਨਾਂ ਤਿੰਨਾਂ ਗੁਰੂ ਦੇ ਪਿਆਰਿਆਂ ਗੁਰੂ ਦੇ ਸਿੰਘਾਂ ਤੇ ਸਤਵੰਤ ਸਿੰਘ, ਬੇਅੰਤ ਸਿੰਘ, ਕੇਰ ਸਿੰਘ। ਫਿਰ ਉਹਦੇ ਘਰ ਦੇ ਵਿੱਚ ਹੀ ਐਸਾ ਫਿਰ ਕੰਮ ਕੀਤਾ ਖਾਲਸੇ ਨੇ। ਸਾਧ ਸੰਗਤ ਜੀ, ਦੁਨੀਆ ਜਿਹੜੀ ਇਤਿਹਾਸ ਸੁਣ ਕੇ ਕਹਿੰਦੀ ਸੀ ਨਾ ਉਹ ਸਿੰਘ ਨਹੀਂ ਰਹੇ ਹੁਣ, ਉਹ ਉਦੋਂ ਹੀ ਸਿੰਘ ਸਨ ਜਿਹੜੇ ਮੱਸੇ ਰੰਗੜ ਦਾ ਸਿਰ ਵੱਟ ਕੇ ਲੈ ਗਏ ਸਨ, ਸੁੱਖਾ ਸਿੰਘ ਤੇ ਮਤਾਬ ਸਿੰਘ। ਨਹੀਂ ਗੁਰਮੁਖੋ, ਇਹ ਦੋ ਹੀ ਆਉਂਦੇ ਜਦੋਂ ਜੋੜੀ ਆਉਂਦੀ ਆ। ਔਰ ਬੈਰੋ ਜਾ ਕੇ ਪੁੰਨੇ ਢਾ ਲਿਆ ਸੀ, ਸੁੱਖੇ ਤੇ ਜਿੰਦੇ ਨੇ। ਕਿਉਂ ਜੀ? ਇਹ ਸਾਡਾ ਇਤਿਹਾਸ ਨਹੀਂ। ਇਹਨਾਂ ਜ਼ਾਲਮਾਂ ਨੇ ਜ਼ੁਲਮ ਕੀਤਾ ਸੀ, ਜ਼ੁਲਮ ਕਹਿਰ। ਇਹਨਾਂ ਨੂੰ ਰੋਕਿਆ ਵੀ ਬੜਾ ਸੀ ਦੁਨੀਆ ਦੇ ਲੋਕਾਂ ਨੇ, ਬਾਹਰਲੇ ਮੁਲਕਾਂ ਨੇ ਵੀ, ਕਿ ਵੇਖਿਓ ਕਿਤੇ ਸਿੱਖਾਂ ਦੇ ਕਿਤੇ ਹਰਮੰਦਰ ਸਾਹਿਬ ਤੇ ਕੋਈ ਟੈਕ ਟੂਕ ਨਾ ਕਰ ਦਿਓ, ਪਛਤਾਓਗੇ। ਫਿਰ ਖਾਲਸੇ ਨੇ ਪਿਆਰਿਓ ਫਿਰ ਵਿਖਾ ਦਿੱਤਾ ਕਿ ਖਾਲਸਾ ਉਹੀ ਹੈ, ਖਾਲਸਾ ਬਦਲਿਆ ਨਹੀਂ ਤੇ ਨਾ ਹੀ ਪਿਆਰਿਓ ਬਦਲਣਾ ਜੇ। ਭੈ ਕਾਹੂ ਕੋ ਦੇਤ ਨਾ ਨਹਿ ਪੈਮਾਨਤ ਆਨ। ਇਹ ਸਾਡੇ ਗੁਰੂ ਦੀ ਪਿਆਰਿਓ ਆਪਾਂ ਨੂੰ ਸਿੱਖਿਆ ਹੈ ਕਿ ਕਿਸੇ ਨੂੰ ਭੈ ਦਿਓ ਨਾ ਤੇ ਨਾ ਕਿਸੇ ਦਾ ਭੈ ਲਓ। ਜ਼ੁਲਮ ਕਰਨ ਵਾਲਾ ਵੀ ਜ਼ਾਲਮ ਤੇ ਜ਼ੁਲਮ ਸਹਿਣ ਵਾਲਾ ਉਹਨੂੰ ਕੀ ਕਹੋਗੇ? ਜ਼ੁਲਮ ਕਰਨ ਵਾਲਾ ਜਿਹੜਾ ਹੈ ਨਾ ਪਿਆਰਿਓ ਉਹ ਤਾਂ ਜ਼ਾਲਮ ਹੈ, ਤੇ ਜ਼ੁਲਮ ਸਹਿਣ ਵਾਲਾ ਜਿਹੜਾ ਉਹਨੂੰ ਕਿਹੜੇ ਸ਼ਬਦ ਨਾਲ, ਕਿਹੜੇ ਨਾਲ ਉਹਨੂੰ ਕਹਿਰ ਕਵਾਂਗੇ ਨਾ। ਪਰ ਇਹ ਖਾਲਸੇ ਦੀ ਹਿਸਟਰੀ ਵਿੱਚ ਨਹੀਂ ਸ਼ਬਦ। ਖਾਲਸਾ ਸਾਧ ਸੰਗਤ ਜੀ ਨਾ ਤਾਂ ਕਿਸੇ ਤੇ ਜ਼ੁਲਮ ਕਰਦਾ ਜੇ ਤੇ ਨਾ ਜ਼ੁਲਮ ਕਰਦਾ ਨੂੰ ਰਹਿਣ ਦਿੰਦਾ ਜੇ। ਸਾਡਾ ਇਤਿਹਾਸ ਹੈ 153 ਦਿਨਾਂ ਦੇ ਵਿੱਚ ਨਾ, ਜਿੰਨੇ ਵੀ ਸਾਡੇ ਗੁਰਧਾਮਾਂ ਵੱਲ ਕੈਰੀ ਅੱਖ ਕੀਤੀ ਹੈ, ਜਿੰਨੇ ਜ਼ੁਲਮ ਕੀਤਾ, ਜਿੰਨੇ ਹਮਲਾ ਕੀਤਾ ਹੈ ਨਾ, ਜਿੰਨੇ ਵੀ ਆਏ ਨੇ, ਉਹ ਕੇਵਲ 153 ਦਿਨਾਂ ਦੇ ਅੰਦਰ ਅੰਦਰ ਗੱਡੀ ਚੜਾ ਦਿੱਤੇ ਨੇ। ਬਹੁਤੇ ਦੁੱਖੀ ਉਹ ਝੱਲਦੇ ਦੇਸ਼ ਬਦਲੇ ਤੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ ਉਹ ਇੱਟਾਂ ਉਸੇ ਨੂੰ ਬਹੁਤੀਆਂ ਪੈਂਦੀਆਂ ਨੇ, ਤੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ ਕੌਣ ਪੁੱਛਦਾ? ਕਾਵਾਂ ਤੇ ਗਿੱਦੜਾਂ ਨੂੰ ਕੈਦ ਪਿੰਜਰੇ ਬਾਜ ਨਾ ਸ਼ੇਰ ਹੁੰਦੇ, ਕਤਰੇ ਲਹੂ ਤੇ ਪਾਣੀ ਦੇ ਬੰਦ ਹੋ ਕੇ ਸ਼ਰਫ ਮੋਤੀ ਤਾਂ ਮੁਸ਼ਕਣੇ ਫੇਰ ਹੁੰਦੇ। ਕਵੀ ਨੇ ਲਿਖਿਆ ਹੈ ਨਾ, ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ।
ਪਿਆਰਿਓ ਇੱਟਾਂ ਜਿਹੜੀਆਂ ਨੇ ਨਾ, ਜਦੋਂ ਬੱਚੇ ਇੱਟ ਮਾਰਦੇ ਨੇ ਨਾ, ਉਸ ਬੇਰੀ ਤੇ ਮਾਰਨਗੇ ਜਿਹੜੀ ਬੇਰੀ ਦੇ ਬੇਰ ਮਿੱਠੇ ਨੇ। ਤੇ ਆ ਜਿਹੜੀਆਂ ਔਕੜਾਂ ਤੇ ਮੁਸੀਬਤਾਂ ਨੇ, ਇਹ ਵੀ ਗੁਰਮੁਖੋ ਉਸ ਕੌਮ ਤੇ ਆਉਣਗੀਆਂ ਜਿਹੜੀ ਕੌਮ ਅੜਖ ਤੇ ਗੈਰਤ ਦੇ ਨਾਲ ਜਿਉਣਾ ਜਾਣਦੀ ਹੈ। ਕਿਉਂਕਿ ਜਿੰਨੇ ਜ਼ੁਲਮ ਕਰਨ ਵਾਲੇ ਦੇ ਸਾਹਮਣੇ ਛਾਤੀ ਢਾਹ ਕੇ ਖਲੋ ਜਾਣਾ ਗੁਰਮੁਖੋ, ਫਿਰ ਉੱਤੇ ਮੁਸੀਬਤ ਤਾਂ ਕੋਈ ਆਉਣੀ ਹੈ ਨਾ, ਉਹਨੂੰ ਜ਼ੁਲਮ ਦਾ ਟਾਕਰਾ ਤੇ ਕਰਨਾ ਪਵੇਗਾ ਨਾ। ਇਹਨਾਂ ਜ਼ਾਲਮਾਂ ਨੇ ਹੋਰ ਤੇ ਨਾ ਕੁਝ ਸਰਿਆ ਨਹੀਂ, ਅਟੈਕ ਤਾਂ ਕਰ ਬੈਠੇ, ਫਿਰ ਉਹਦੀ ਸਜ਼ਾ ਵੀ ਭੁਗਤੀ ਖਾਲਸੇ ਨੇ। ਫਿਰ ਜੇ ਗੁਰਮੁਖੋ ਖਾਲਸੇ ਵੱਲ, ਸਿੱਖ ਵੱਲ ਕਿਸੇ ਨੇ ਭਾਜੀ ਘੱਲੀ ਹੈ ਨਾ, ਭਾਜੀ ਨੂੰ ਤਾਂ ਜਾਣਦੇ ਚੰਗੀ ਤਰ੍ਹਾਂ, ਜੇ ਕਿਸੇ ਨੇ ਭਾਜੀ ਘੱਲੀ ਹੈ ਤੇ ਗੁਰਮੁਖੋ ਫਿਰ ਖਾਲਸੇ ਨੇ ਨਿਉਂਤਰਾ ਜਿਹੜਾ ਨਾ, ਨਿਉਂਤਰਾ ਉਹ ਦੁੱਗਣਾ ਕਰਕੇ ਮੋੜਿਆ ਖਾਲਸੇ ਨੇ। शहीद की जो मौत है वो कौम की हयात है, हयात तो हयात है, ये मौत भी हयात है। प्यारियो अणख दी खातर, गैरत दी खातर, धर्म दी खातर साडे ए गुरु दे प्यारे गुरु दे सिंह सतवंत सिंह, बेअंत सिंह ते केर सिंह, इन्हां दा नाम जिहड़ा ना प्यारियो रहिंदी दुनिया तक, ਰਹਿੰਦੀ ਦੁਨੀਆ ਤੱਕ, ਜਿੰਨਾ ਚਿਰ ਧਰਤੀ, ਚੰਦ, ਆਕਾਸ਼, ਸੂਰਜ, ਤਾਰੇ ਨੇ ਨਾ, ਇਹ ਪਿਆਰਿਓ ਇਤਿਹਾਸ ਦੇ ਪੰਨਿਆਂ ਤੇ ਨਾ ਸੁਨਹਿਰੀ ਅੱਖਰਾਂ ਦੇ ਵਿੱਚ ਚਮਕਦੇ ਰਹਿਣਗੇ ਨਾਮ, ਚਮਕਦੇ ਸ਼ਹੀਦਾਂ ਦੇ। ਆ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਆਏ ਆ ਨਾ, ਜੁੜੇ ਅੱਜ। ਸਤਿਗੁਰ ਜੀ ਨੇ ਖਾਲਸੇ ਨੂੰ, ਆਪਣੇ ਸਿੱਖ ਨੂੰ, ਆਪਣੇ ਪਿਆਰੇ ਨੂੰ ਮੌਤ ਦੇ ਡਰ ਤੋਂ ਰਹਿਤ ਕੀਤਾ ਹੈ, ਮੌਤ ਦੇ ਡਰ ਤੋਂ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਦ ਮਾਰਗ ਪੈਰ ਤਰੀ ਜੈ, ਸਿਰ ਦੀਜੈ ਕਾਣ ਨਾ ਆਜਾ, ਸੀਸ ਨੂੰ ਤਲੀ ਦੇ ਉੱਤੇ ਧਰ ਕੇ ਜੇ ਲੰਗੜਾ ਪ੍ਰੇਮ ਦੀ ਗਲੀ। ਪਿਆਰਿਓ ਇਹ ਜਿਹੜੀ ਸ਼ਬਦ ਹੈ ਨਾ, ਇਹ ਸਬਕ, ਇਹ ਲਾਈਨਾਂ, ਇਹ ਅੱਖਰ, ਇਹ ਸਤਵੰਤ ਸਿੰਘ, ਬੇਅੰਤ ਸਿੰਘ ਤੇ ਕੇਰ ਸਿੰਘ ਨੇ ਪੜ੍ਹੇ ਨੇ। ਪੜ੍ਹ ਕੇ ਆਜ਼ਾਦੀ ਦੇ ਆਸ਼ਕ, ਅਣਖੀ ਪਰਵਾਨੇ ਗੁਰਮੁਖੋ, ਆਜਾ ਸੀਸ ਨੂੰ ਤਲੀ ਦੇ ਉੱਤੇ ਧਰ ਕੇ, ਇਹ ਨਗਮਾ ਜਿਹੜਾ ਹੈ ਨਾ, ਇਹ ਉਹਨਾਂ ਸ਼ਹੀਦਾਂ ਨੇ ਗਾਇਆ ਜੇ, ਜਿਨ੍ਹਾਂ ਦੀ ਮਿੱਠੀ ਯਾਦ ਵਿੱਚ ਆਪਾਂ ਜੁੜੇ ਆ। ਉਹਨਾਂ ਨੇ ਨਗਮਾ ਤਿੰਨਾਂ ਵੀਰਾਂ ਨੇ ਗਾਇਆ, ਇਕੱਠਿਆਂ ਨੇ, ਤਿੰਨੇ ਗਾ ਰਹੇ ਸਨ। ਆਜਾ ਸੀਸ ਨੂੰ ਤਲੀ ਦੇ ਹੀ ਉੱਤੇ ਧਰ ਕੇ ਜੇ ਲੰਘਣਾ ਪ੍ਰੇਮ ਦੀ ਗਲੀ। ਗੱਲ ਸੁਣ ਲੈ ਪ੍ਰੇਮ ਦੇ ਪੁਜਾਰੀਆ, ਉਹ ਚੰਨਾ ਇਸ਼ਕ ਦੇ ਵਪਾਰ ਦੇ ਵਪਾਰੀਆ। ਖੇਡ ਪ੍ਰੇਮ ਦੀ ਜੇ ਖੇਡਣੀ ਖਿਡਾਰੀਆ, ਓਏ ਰੱਖੀ ਨਫੇ ਦੀ ਨਾ ਆਸ, ਪਿੱਛੋਂ ਹੋਈ ਨਾ ਉਦਾਸ, ਛੱਡ ਜੀਵਨ ਦੀ ਆਸ, ਪੀ ਲੈ ਸਬਰ ਦਾ ਪਿਆਲਾ ਭਰ ਕੇ ਜੇ ਲੰਘਣਾ ਪ੍ਰੇਮ ਦੀ ਗਲੀ। ਗੱਲ ਪਿਆਰ ਦੀ ਤੇ ਪ੍ਰੇਮ ਦੀ ਜੇ। ਪ੍ਰੇਮ ਦੇ ਵੀ ਕਈ ਰੰਗ ਨੇ ਨਾ। ਜਿਹਦੇ ਅੱਗੇ ਸੀ ਚੁਨਾ ਠਾਠਾ ਮਾਰਦੀ, ਉਹ ਰਹਿੰਦੀ ਆਸ਼ਕਾਂ ਨੂੰ ਨਿਤ ਹੀ ਪੁਕਾਰਦੀ, ਦਿਸੇ ਪਾਰ ਦੇ ਕਿਨਾਰੇ ਕੁੱਲੀ ਯਾਰ ਦੀ, ਪੱਕੇ ਲੰਘ ਜਾਂਦੇ ਪਾਰ, ਪਾਉਂਦੇ ਸੱਜਣਾ ਦੇ ਦਵਾਰ, ਓਏ ਕੱਚੇ ਰਹਿੰਦੇ ਵਿਚਕਾਰ, ਉਹ ਤੇ ਸੋਹਣੀ ਦੇ ਘੜੇ ਦੇ ਵਾਂਗੂ ਖੜ ਕੇ ਜੇ ਲੰਘਣਾ ਪ੍ਰੇਮ ਦੀ ਗਲੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਖਾਲਸਾ ਜਿਹੜਾ ਹੈ ਨਾ, ਇਹ ਮੌਤ ਬੇਸ਼ੱਕ ਸਾਹਮਣੇ ਨਜ਼ਰ ਆਉਂਦੀ ਹੋਵੇ, ਮੌਤ ਪਿਆਰਿਓ ਜਦੋਂ ਇਹਨੂੰ ਸੋਧਾ ਲਾਇਆ ਨਾ ਉਸ ਜ਼ਾਲਮ ਇੰਦਰਾ ਨੂੰ ਖਾਲਸੇ ਨੇ,
ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਜਦੋਂ ਸੋਧਾ ਲਾਇਆ ਹੈ ਨਾ, ਤੇ ਇਹਨਾਂ ਨੂੰ ਪਤਾ ਸੀ ਕਿ ਅਸੀਂ ਹੁਣ ਮੌਤ ਦੇ ਨਾਲ ਖੇਡਣ ਲੱਗੇ, ਮੌਤ ਦੇ ਨਾਲ, ਮੌਤ ਨਾਲ। ਮੌਤ ਜ਼ਿੰਦਗੀ ਦਾ ਕੀ ਸਵਾਲ ਉੱਥੇ, ਤੇ ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ, ਓਏ ਉਹਨਾਂ ਜੱਗ ਨਾਲ ਵੰਡ ਵਿਹਾਰ ਕਾਦਾ, ਤੇ ਜਿੰਨਾ ਨਾਗ ਪ੍ਰੇਮ ਦੇ ਲੜੇ ਹੋਵਣ, ਪਾਲਾ ਬੰਨ ਪਿਆਰੇ ਦੇ ਦਰ ਉੱਤੇ, ਓਏ ਧੌਣਾ ਇਉਂ ਝੁਕਾ ਕੇ ਖੜੇ ਹੋਵਣ, ਅੱਗੋਂ ਪਾਰਖੂ ਵੀ ਕਿਹੜੀ ਘੱਟ ਕਰਦੇ, ਵੇਖਣ ਆਸ਼ਕਾ ਤਾਈ ਅਜ਼ਮਾ ਕੇ ਤੇ ਫੇਰ ਦੇਣ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕਿਤੇ। ਆਓ ਖਾਲਸਾ ਜਿਹੜਾ ਨਾ, ਸਾਵੇਂ ਭਾਵੇਂ ਮੌਤ ਖਲੋਤੀ ਆ, ਸਾਵੇਂ ਤੱਕ ਮੌਤ ਨੂੰ ਨਾ ਸਿੰਘ ਘਬਰਾਉਂਦੇ। ਜਿਹੜਾ ਖਾਲਸਾ ਨਾ ਗੁਰਮਖੋ, ਉਹ ਮੌਤ ਤੋਂ ਨਹੀਂ ਜੇ ਡਰਦਾ, ਕਿਉਂਕਿ ਖਾਲਸੇ ਦਾ ਜਿਹੜਾ ਜੀਵਨ ਹੈ ਨਾ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੌਤੋਂ ਬਾਅਦ ਸ਼ਹੀਦਾਂ ਦੀ। ਪਿਆਰਿਓ, ਸਿੱਖ ਦੀ ਜ਼ਿੰਦਗੀ ਜਿਹੜੀ ਹੈ ਨਾ, ਜੀਵਨ ਜਿਹੜਾ ਹੈ, ਇਹ ਤੇ ਮੌਤ ਤੋਂ ਬਾਅਦ ਆਰੰਭ ਹੁੰਦਾ। ਮੌਤ ਤੋਂ ਬਾਅਦ ਦੁਨੀਆ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਮੌਤ ਤੋਂ ਪਹਿਲਾਂ ਆਰੰਭ ਹੁੰਦੀ ਹੈ, ਪਰ ਖਾਲਸੇ ਦੀ ਜ਼ਿੰਦਗੀ, ਖਾਲਸੇ ਦਾ ਜੀਵਨ ਗੁਰਮਖੋ, ਇਹ ਮੌਤ ਤੋਂ ਬਾਅਦ, ਸ਼ਹਾਦਤ ਤੋਂ ਬਾਅਦ ਖਾਲਸੇ ਦਾ ਜੀਵਨ ਸ਼ੁਰੂ ਹੁੰਦਾ ਹੈ। ਆਹ ਵੇਖ ਲਓ, ਹੁਣ ਤੁਹਾਡੇ ਸਾਹਮਣੇ ਹੈ। ਕਿਉਂ ਜੀ? ਉਹਨਾਂ ਪਰਵਾਨਿਆਂ ਨੇ ਸ਼ਹਾਦਤ ਦਾ ਜਾਮ ਪੀਤਾ, ਉਸ ਜ਼ਾਲਮ ਇੰਦਰਾ ਡੈਣ ਨੂੰ ਮੌਤ ਦੇ ਘਾਟ ਉਤਾਰ ਕੇ, ਤੇ ਅੱਜ ਗੁਰਮੁਖ ਹਜ਼ਾਰਾਂ ਨਹੀਂ ਲੱਖਾਂ ਗੁਰੂ ਦੇ ਸਿੱਖ ਜਿਹੜੇ ਨੇ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ, ਪ੍ਰਣਾਮ। ਧਰਮ ਲਈ ਹੱਸ ਹੱਸ ਕੇ ਪੀਤੇ ਜਿੰਨਾ ਸ਼ਹੀਦੀ ਜਾਮ, ਅਮਨ ਸ਼ਹੀਦਾਂ ਨੂੰ ਸਾਡੀ ਲੱਖ ਵਾਰੀ ਪ੍ਰਣਾਮ। ਆਓ ਚਾਰ ਕਲੇਨਾ ਸਾਥੀਆਂ ਤੋਂ ਸਰਵਣ ਕਰੋ, ਸਾਵੇਂ ਤੱਕ ਮੌਤ ਨੂੰ ਨਾ ਸਿੰਘ ਘਬਰਾਉਂਦੇ। ਹੱਸ ਜਾਨ ਦੀਆਂ ਬਾਜ਼ੀਆਂ ਲਾਉਂਦੇ, ਸਾਵੇਂ ਤੱਕ ਮੌਤ ਨੂੰ ਨਾ ਸਿੰਘ ਘਬਰਾਉਂਦੇ, ਹੱਸ ਹੱਸ ਜਾਨ ਦੀਆਂ ਬਾਜ਼ੀਆਂ ਨੇ ਲਾਉਂਦੇ, ਸਾਵੇਂ ਤੱਕ ਮੌਤ ਨੂੰ ਨਾ ਸਿੰਘ ਘਬਰਾਉਂਦੇ, ਹੱਸ ਹੱਸ ਜਾਨ ਦੀਆਂ ਬਾਜ਼ੀਆਂ ਲਾਉਂਦੇ, ਸਾਵੇਂ ਤੱਕ ਮੌਤ ਨੂੰ ਨਾ ਸਿੰਘ ਘਬਰਾਉਂਦੇ, ਹੱਸ ਹੱਸ ਜਾਨ ਦੀਆਂ ਬਾਜ਼ੀਆਂ ਨੇ ਲਾਉਂਦੇ। ਉੱਤੇ ਰੱਖਣਾ ਸਾਨੂੰ ਦੱਸਿਆ ਗੁਰਾਂ ਨੇ, ਕੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ, ਸਾਨੂੰ ਦੱਸਿਆ ਗੁਰਾਂ ਨੇ, ਕੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ, ਸਾਨੂੰ ਦੱਸਿਆ ਗੁਰਾਂ ਨੇ। ਸਿੱਖੀ ਵਾਲੇ ਮਾਰ ਗੰਦ ਬੜਾ ਔਖਾ ਚੱਲਣਾ, ਜਾਂਦੇ ਕਿ ਜ਼ੁਲਮ ਨੂੰ ਪੈਂਦਾ ਪੈਰ ਠੱਲਣਾ, ਸਿੱਖੀ ਵਾਲੇ ਮਾਰ ਗੰਦ ਬੜਾ ਔਖਾ ਚੱਲਣਾ, ਜਾਂਦੇ ਕਿ ਜ਼ੁਲਮ ਨੂੰ ਪੈਂਦਾ ਪੈਰ ਠੱਲਣਾ, ਸਿੱਖੀ ਵਾਲੇ ਮਾਰ ਗੰਦ ਬੜਾ ਔਖਾ ਚੱਲਣਾ, ਜਾਂਦੇ ਕਿ ਜ਼ੁਲਮ ਨੂੰ ਪੈਂਦਾ ਪੈਰ ਠੱਲਣਾ, ਸਿੱਖੀ ਵਾਲੇ ਮਾਰ ਗੰਦ ਬੜਾ ਔਖਾ ਚੱਲਣਾ, ਜਾਂਦੇ ਕਿ ਜ਼ੁਲਮ ਨੂੰ ਪੈਂਦਾ ਪੈਰ ਠੱਲਣਾ, ਆਪਣਾ ਮੁਸੀਬਤਾਂ ਨੂੰ ਪੈਂਦਾ ਚੱਲਣਾ, ਸਾਨੂੰ ਦੱਸਿਆ ਗੁਰਾਂ ਨੇ, ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ, ਸਾਨੂੰ ਦੱਸਿਆ ਗੁਰਾਂ ਨੇ, ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ, ਸਾਨੂੰ ਦੱਸਿਆ ਗੁਰਾਂ ਨੇ।
ਮਣੀ ਸਿੰਘ ਦਸ ਦਸ ਬੰਦ ਕੰਟਵਾ ਗਿਆ ਤਾਰੂ ਸਿੰਘ ਹੱਸ ਹੱਸ ਖੋਪਰੀ ਲੋਹਾਰਿਆ ਮਣੀ ਸਿੰਘ ਦਸ ਦਸ ਬੰਦ ਕਟਵਾ ਗਿਆ ਤਾਰੂ ਸਿੰਘ ਹੱਸ ਹੱਸ ਖੋਪਰੀ ਲੋਹਾਰਿਆ ਮਣੀ ਸਿੰਘ ਦਸ ਦਸ ਬੰਦ ਕੰਟਵਾ ਗਿਆ ਤਾਰੂ ਸਿੰਘ ਹੱਸ ਹੱਸ ਖੋਪਰੀ ਲੋਹਾਰਿਆ ਮਣੀ ਸਿੰਘ ਦਸ ਦਸ ਬੰਦ ਕਟਵਾ ਗਿਆ ਤਾਰੂ ਸਿੰਘ ਹੱਸ ਹੱਸ ਖੋਪਰੀ ਲੋਹਾਰਿਆ ਮੌਤ ਵਾਲਾ ਪੈਂਦਾ ਹੈ ਸਵਾਦ ਜੰਗਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਜ਼ਾਲਮ ਹੈ ਮਨੂੰ ਜਿੰਨੇ ਬੱਚੇ ਸਾਡੇ ਕੋਏ ਨੇ ਨਿਗਿਆਂ ਦੇ ਉੱਤੇ ਨਾਲ ਭਾਵਾਂ ਦੇ ਪਰੋਏ ਨੇ ਜ਼ਾਲਮ ਹੈ ਮਨੂੰ ਜਿੰਨੇ ਬੱਚੇ ਸਾਡੇ ਕੋਲ ਨੇ ਨਿਜੇ ਦੇ ਉੱਤੇ ਲਾਲ ਮਾਵਾਂ ਦੇ ਪਰੋਏ ਨੇ ਜ਼ਾਲਮ ਹੈ ਮਨੂੰ ਜਿੰਨੇ ਬੱਚੇ ਸਾਡੇ ਕੋਏ ਨੇ ਨਿਗਿਆਂ ਦੇ ਉੱਤੇ ਨਾਲ ਭਾਵਾਂ ਦੇ ਪਰੋਏ ਨੇ ਜ਼ਾਲਮ ਹੈ ਮਨੂੰ ਜਿੰਨੇ ਬੱਚੇ ਸਾਡੇ ਕੋਲ ਨੇ ਨਿਜੇ ਦੇ ਉੱਤੇ ਲਾਲ ਮਾਵਾਂ ਦੇ ਪਰੋਏ ਨੇ ਧਰਮ ਤਵਾਰ ਦੇਣੀ ਜਾਨ ਮੰਗਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੀ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਸਾਰੇ ਪੰਤ ਵਾਲਾ ਕੋਮਲ ਹੈ ਮੰਗਣਾ ਦੁਗੀ ਮੰਜਲੂ ਮਲੇ ਨੀ ਜਾਣ ਤੇਰੋ ਸੰਗਣਾ ਭਲਾ ਸਰ ਬੱਤ ਵਾਲਾ ਕੋਮਲ ਹੈ ਮੰਗਣਾ ਤੁਗੀ ਮਜਲੂ ਮਲੀ ਨਾ ਜਾਣ ਦੇਣੋ ਸੰਗਣਾ ਭਲਾ ਸਾਰੇ ਪੰਤ ਵਾਲਾ ਕੋਮਲ ਹੈ ਮੰਗਣਾ ਦੁਗੀ ਮੰਜਲੂ ਮਲੇ ਨੀ ਜਾਣ ਤੇਰੋ ਸੰਗਣਾ ਭਲਾ ਸਰ ਬੱਤ ਵਾਲਾ ਕੋਮਲ ਹੈ ਮੰਗਣਾ ਤੁਗੀ ਮਜਲੂ ਮਲੀ ਨਾ ਜਾਣ ਦੇਣੋ ਸੰਗਣਾ ਭਲਾ ਸਾਰੇ ਪੰਤ ਵਾਲਾ ਕੋਮਲ ਹੈ ਮੰਗਣਾ ਦੁਗੀ ਮੰਜਲੂ ਮਲੇ ਨੀ ਜਾਣ ਤੇਰੋ ਸੰਗਣਾ ਭਲਾ ਸਰ ਬੱਤ ਵਾਲਾ ਕੋਮਲ ਹੈ ਮੰਗਣਾ ਤੁਗੀ ਮਜਲੂ ਮਲੀ ਨਾ ਜਾਣ ਦੇਣੋ ਸੰਗਣਾ ਰਾਹੇ ਕੋ ਸ਼ਹੀਦੀਆਂ ਤੋਂ ਸਿੱਖ ਸਖਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੇ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੇ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਤਾਰੇ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਖੰਡੇ ਵਾਲੀ ਧਾਰ ਉੱਤੇ ਕਿਵੇਂ ਨੱਚਣਾ ਸਾਨੂੰ ਦੱਸਿਆ ਗੁਰਾਂ ਨੇ ਕਿਉਂ ਜੀ ਕੋਈ ਐਸਾ ਗੁਰੂ ਹੈ ਕੋਈ ਐਸਾ ਪੀਰ ਹੈ ਕੋਈ ਐਸਾ ਪੈਗੰਬਰ ਹੈ ਜਿਹੜਾ ਆਪਣੇ ਸੇਵਕਾਂ ਨੂੰ ਆਪਣੇ ਮਰੀਦਾਂ ਨੂੰ ਆਪਣੇ ਚੇਲਿਆਂ ਨੂੰ ਕਵੇ ਕੋਈ ਖੰਡੇ ਦੀ ਧਾਰ ਤੇ ਨੱਚੋ ਖੰਡੇ ਦੀ ਧਾਰ ਤੇ ਇਹ ਔਖੀ ਗੱਲ ਹੈ ਪਿਆਰਿਓ ਔਖੀ ਬਣੀ ਤੇ ਔਖੀਆਂ ਘਾਟੀਆਂ ਦਾ ਹੋ ਕੇ ਚਾਨਣਾ ਪੰਧ ਵਿਖਾਉਣ ਵਾਲਾ ਫਿਲਮ ਸੈਂਕੜੇ ਸਾਲ ਦੀ ਗੁੰਮ ਹੋਈ ਐਨ ਅੱਖੀਆਂ ਸਾਵੇਂ ਲਿਆਉਣ ਵਾਲਾ ਕੌਮਾਂ ਸੁੱਤੀਆਂ ਨੂੰ ਔਖੀ ਬਣਨ ਵੇਲੇ ਝੂੜ ਝੂੜ ਕੇ ਸਿਰੋਂ ਜਗਾਉਣ ਵਾਲਾ ਕੌਮ ਬਾਜ ਜਿਸ ਤੇ ਨਿਰੀ ਲੋਥ ਹੁੰਦੀ ਉਹ ਜਿਸ ਦੇ ਛਪਣ ਤੇ ਮਜਬ ਉਦਾਸ ਹੁੰਦਾ ਤੇ ਜਿਹਨੂੰ ਕੌਮ ਦੀ ਜ਼ਿੰਦਗੀ ਆਖਦੇ ਨੇ ਸੱਚ ਪੁੱਛੋ ਤਾਂ ਉਹ ਇਤਿਹਾਸ ਹੁੰਦਾ। ਇਤਿਹਾਸ ਜਿਹੜਾ ਨਾ ਗੁਰੂ ਦੇ ਪਿਆਰਿਓ ਇਹ ਕੌਮਾਂ ਦੀ ਜਿੰਦ ਜਾਨ ਹੈ ਤੇ ਜਿਹੜੀ ਕੌਮ ਦਾ ਇਤਿਹਾਸ ਨਹੀਂ ਉਹ ਕੌਮ ਜਿਹੜੀ ਹੈ ਉਹ ਦੁਨੀਆ ਤੋਂ ਨਾਸ ਤੋਂ ਨਬੂਦ ਹੋ ਜਾਂਦੀ ਜੇ। ਜਿਹੜੀ ਕੌਮ ਦਾ ਇਤਿਹਾਸ ਨਹੀਂ ਉਹ ਕੌਮ
ਗਲਤ ਅੱਖਰ ਦੇ ਵਾਂਗ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਇਆ ਕਰਦੀ ਜੇ। ਪਰ ਸਿੱਖੀ ਦਾ ਇਤਿਹਾਸ, ਸਾਡੇ ਗੁਰੂਆਂ ਦਾ ਇਤਿਹਾਸ ਬੜਾ ਨਿੱਘਰ ਇਤਿਹਾਸ ਹੈ। ਭਾਵੇਂ ਕੁਰਬਾਨੀਆਂ ਦਾ ਇਤਿਹਾਸ ਪੜ੍ਹ ਲਓ ਤੇ ਭਾਵੇਂ ਪਿਆਰਿਓ ਸੇਵਾ ਦਾ ਇਤਿਹਾਸ ਪੜ੍ਹ ਲਓ, ਸੇਵਾ ਦਾ, ਤੇ ਭਾਵੇਂ ਲੰਗਰ ਦਾ ਇਤਿਹਾਸ ਪੜ੍ਹ ਲਓ। ਹਰ ਪਾਸੇ ਤੁਹਾਨੂੰ ਸਿੱਖੀ ਦਾ ਨਿੱਘਰ ਇਤਿਹਾਸ ਮਿਲੇਗਾ। ਆ ਫੇਸਬੁੱਕ ਤੇ ਆਰਿਆ ਆਪ ਜੀ ਨੇ ਵੀ ਵੇਖਿਆ ਹੋਣਾ ਹੈ, ਗੁਰਮੁਖੋ ਯੂਕਰੇਨ ਦੇ ਵਿੱਚ ਬੰਬ ਵਰ ਰਹੇ ਨੇ, ਮੀਂਹ ਵਰ ਰਿਹਾ ਬੰਬਾਂ ਦਾ। ਉੱਥੇ ਗੁਰੂ ਦਾ ਖਾਲਸਾ, ਗੁਰੂ ਨਾਨਕ ਦੇ ਸਿੱਖ ਨੇ ਜਾ ਕੇ ਸਾਧ ਸੰਗਤ ਜੀ ਦਵਾਈਆਂ ਦਾ ਲੰਗਰ ਲਾ ਦਿੱਤਾ, ਦਵਾਈਆਂ ਦਾ। ਕਿਧਰੇ ਬਸਤਰ ਵੰਡੇ ਜਾ ਰਹੇ ਨੇ, ਕਿਧਰੇ ਪਦਾਰਥ ਵੰਡੇ ਜਾ ਰਹੇ ਨੇ ਗੁਰਮੁਖੋ, ਤੇ ਕਿਧਰੇ ਦਵਾਈਆਂ ਵੰਡੀਆਂ ਜਾ ਰਹੀਆਂ ਨੇ। ਇਹ ਗੁਰੂ ਨਾਨਕ ਦਾ ਸਿੱਖ ਹੈ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਬਕ ਪੜਾਇਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਪਾਸੇ ਪਿਆਰਿਓ ਗੁਰੂ ਨਾਨਕ ਦੇ ਸਿੱਖ ਦੀ ਗੱਲ ਚੱਲ ਰਹੀ ਹੈ। ਉਹ ਯੂਕਰੇਨ ਵਾਲਾ ਵੇਖ ਕੇ ਨਾ ਨਕਸ਼ਾ, ਦੁਨੀਆ ਦੇ ਲੋਕ ਜਿਹੜੇ ਨੇ, ਵੱਡੇ ਵੱਡੇ ਲੋਕ ਨੇ, ਆਸ਼ਾ-ਚ ਕਰ ਉੱਠੇ ਨੇ, ਕਹਿਣ ਲੱਗੇ ਵਾਹ, ਲੱਖ ਵਾਰੀ ਪ੍ਰਣਾਮ ਇਹ ਸਿੱਖੀ ਨੂੰ। ਸਾਧ ਸੰਗਤ ਜੀ, ਵਰਦੀਆਂ ਗੋਲੀਆਂ ਦੇ ਵਿੱਚ ਕੋਈ ਜਾਂਦਾ ਹੈ? ਯੂਕਰੇਨ ਤੇ ਦੂਰ ਹੈ। ਇੱਥੇ ਆਪਣੇ ਨਾਲ ਵੀ ਹੋਇਆ ਇਹ ਇਤਿਹਾਸ। ਕਰੋਨਾ ਦੇ ਵਿੱਚ ਕੀ ਹੋਇਆ? ਸਾਰਾ ਕੁਝ ਹੀ ਮੁੱਕ ਗਿਆ ਸੀ, ਖਤਮ ਹੀ ਹੋ ਗਿਆ ਸੀ। ਆਕਸੀਜਨ ਤੇ ਪਿਆਰਿਓ, ਤੁਸਾਂ ਜਾਨ ਤੇ ਆਪਾਂ ਨੂੰ ਵੀ ਪਿਆਰੀ ਹੈ, ਜਾਨ ਤੇ ਗੁਰੂ ਦੇ ਸਿੱਖ ਨੂੰ ਵੀ ਪਿਆਰੀ ਹੈ, ਪਰ ਨਹੀਂ ਗੁਰਮੁਖੋ, ਆਪਣੀ ਜਾਨ ਤੋਂ ਵੱਧ ਇਹਨੇ ਦੂਜਿਆਂ ਦੀ ਜਾਨ ਸਮਝੀ, ਆਪਣੀ ਜਾਨ ਦੀ ਬਾਜੀ ਲਾ ਦਿੱਤੀ ਸਿੱਖਾਂ ਨੇ। ਘਰਾਂ ਚੋਂ ਕੋਈ ਨਿਕਲਦਾ ਨਹੀਂ ਸੀ, ਮੂੰਹ ਢੱਕੇ ਸਨ ਦੁਨੀਆ ਨੇ ਕਿ ਕਿਤੇ ਕਰੋਨਾ ਨਾ ਆ ਜਾਵੇ ਸਾਡੇ ਵੱਲ ਵੀ। ਪਰ ਪਿਆਰਿਓ, ਆ ਗੁਰੂ ਦੇ ਸਿੱਖ ਦੀ ਤਸਵੀਰ ਜਿਹੜੀ ਹੈ ਨਾ, ਇਹਨੇ ਸੜਕਾਂ ਤੇ ਲੰਗਰ ਲਾ ਦਿੱਤੇ, ਆਕਸੀਜਨ ਦੇ ਲਾਇਕ ਨਹੀਂ ਗਏ। ਇਹ ਗੁਰੂ ਦਾ ਸਿੱਖ ਹੈ, ਇਹ ਸਰਬੱਤ ਦਾ ਭਲਾ ਮੰਗਣ ਵਾਲਾ ਸਿੱਖ ਹੈ, ਤੇ ਗੁਰੂ ਨਾਨਕ ਦੇ ਦਰ ਤੋਂ ਸਿੱਖਿਆ ਹੀ ਇਹ ਮਿਲਦੀ ਹੈ। ਉਹਨਾਂ ਸ਼ਹੀਦਾਂ ਨੂੰ ਵੀ ਲੱਖ ਵਾਰੀ ਪ੍ਰਣਾਮ। ਧਰਮ ਲਈ ਹੱਸ ਹੱਸ ਕੇ ਪੀਤੇ ਜਿੰਨਾ ਸ਼ਹੀਦੀ ਜਾਮ, ਅਮਰ ਸ਼ਹੀਦਾਂ ਨੂੰ ਤੇ ਸਾਡੀ ਲੱਖ ਵਾਰੀ ਪ੍ਰਣਾਮ। ਚਰਖੜੀਆਂ ਤੇ ਚੜੇ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਉਹ ਕੁੰਦਨ ਵਰਗੇ ਜਿਸਮ ਆਰਿਆਂ ਨਾਲ ਜਿਨ੍ਹਾਂ ਚਰਵਾਏ। ਅਰਸ਼ ਉਹਨਾਂ ਨੂੰ ਸਜਦੇ ਕਰਦਾ, ਤਾਰੇ ਕਰਨ ਸਲਾਮ। ਅਮਰ ਸ਼ਹੀਦਾਂ ਨੂੰ ਸਾਡੀ ਲੱਖ ਵਾਰੀ ਪ੍ਰਣਾਮ। ਵਤਨ ਹਮੇਸ਼ਾ ਮਾਣ ਕਰੇਗਾ ਮਰਦ ਮਨੁੱਖਾਂ ਉੱਤੇ, ਓਏ ਸੁੱਤੀ ਕੌਮ ਜਗਾ ਕੇ ਜਿਹੜੇ ਸਦਾ ਦੀ ਨੀਂਦੇ ਸੁੱਤੇ। ਲੋਕ ਕਹਿੰਦੇ ਸਨ ਉਹ ਸਿੱਖ ਉਦੋਂ ਹੀ ਸੀ, ਹੁਣ ਨਹੀਂ ਰਹੇ ਸਿੱਖ। ਪਿਆਰੇ, ਪਰ ਸੁੱਤੀ ਕੌਮ ਦੇ ਵਿੱਚੋਂ ਸੁੱਤੀ ਕੌਮ ਨੂੰ ਜਗਾਉਣ ਦੀ ਖਾਤਰ ਉਹ ਜਿਹੜਾ ਇਹਨਾਂ ਜ਼ਾਲਮਾਂ ਨੇ ਜ਼ੁਲਮ ਕੀਤਾ ਸੀ, ਉਸ ਜ਼ੁਲਮ ਦਾ ਦਾਗ ਧੋਣ ਦੀ ਖਾਤਰ ਗੁਰਮੁਖੋ ਫਿਰ ਸੁੱਤੀ ਕੌਮ ਨੂੰ ਜਗਾਉਣ ਵਾਸਤੇ ਸਤਵੰਤ ਸਿੰਘ ਸਾਹਮਣੇ ਆ ਗਿਆ, ਬੇਅੰਤ ਸਿੰਘ ਸਾਹਮਣੇ ਆ ਗਿਆ, ਸਰਦਾਰ ਕੇਰ ਸਿੰਘ ਸਾਹਮਣੇ ਆ ਗਿਆ। ਕਿਉਂ ਜੀ? ਆਏ ਕਿ ਨਹੀਂ? ਹਲੂਣਾ ਦਿੱਤਾ ਕੌਮ ਨੂੰ, ਜਗਾਇਆ। ਸੁੱਤੀ ਕੌਮ ਜਗਾ ਕੇ ਜਿਹੜੇ ਸਦਾ ਦੀ ਨੀਂਦੇ ਸੁੱਤੇ। ਅਰਸ਼ ਉਹਨਾਂ ਨੂੰ ਸਜਦੇ ਕਰਦਾ, ਤਾਰੇ ਕਰਨ ਸਲਾਮ। ਅਮਰ ਸ਼ਹੀਦਾਂ ਨੂੰ ਸਾਡੀ ਲੱਖ ਵਾਰੀ ਪ੍ਰਣਾਮ। ਆਓ ਉਹਨਾਂ ਸ਼ਹੀਦਾਂ ਨੂੰ ਇੱਕ ਵਾਰੀ ਪ੍ਰਣਾਮ ਕਰੋ ਤੇ ਆਪਣਾ ਸਿਰ ਝੁਕਾਓ, ਨਮਸਕਾਰ ਕਰੋ। ਇਹ ਉਹਨਾਂ ਸ਼ਹੀਦਾਂ ਦੀ ਦੇਣ ਹੈ ਗੁਰਮਖੋ, ਸ਼ਹੀਦਾਂ ਦੀ।
ਆ ਜਿਹੜੇ ਸਾਡੇ ਚਿਹਰੇ ਮੋਹਰੇ ਨਜ਼ਰ ਆ ਰਹੇ, ਸਾਡੀ ਦਸਤਾਰ ਨਜ਼ਰ ਆ ਰਹੀ ਹੈ ਨਾ, ਇਹ ਉਹਨਾਂ ਸ਼ਹੀਦਾਂ ਦੀ ਦੇਣ ਹੈ, ਸ਼ਹੀਦਾਂ ਦੀ। ਨਹੀਂ ਤਾਂ ਹੋਇਆ ਸੀ ਨਾ ਦਿੱਲੀ ਅਤੇ ਕਾਨਪੁਰ, ਜ਼ੁਲਮ ਤੇ ਬੜੇ ਸ਼ਹਿਰਾਂ ਵਿੱਚ ਹੋਇਆ ਹੈ, ਪਰ ਕਵੀ ਨੇ ਆ ਮੋਟੇ-ਮੋਟੇ ਸ਼ਹਿਰ ਕਹੇ ਨੇ ਵਿੱਚ, ਦਿੱਲੀ ਅਤੇ ਕਾਨਪੁਰ ਹੋਰ ਕਈ ਥਾਵਾਂ ਨੇ, ਛੋਟਿਆਂ ਦੇ ਘਰ ਫੂਕੇ ਵੱਡਿਆਂ ਭਰਾਵਾਂ ਨੇ। ਜਿਹੜੇ ਵੱਡੇ ਭਰਾ ਬਣੇ ਸਨ ਨਾ, ਉਹਨਾਂ ਨੇ ਪਿਆਰਿਓ ਸਾਡੇ ਘਰਾਂ ਨੂੰ ਅੱਗ ਲਾ ਦਿੱਤੀ ਹੋਈ। ਉਹਨਾਂ ਹੀ ਜ਼ਾਲਮਾਂ ਨੇ, ਭਰਾ ਇਹੋ ਜਿਹਾ ਕੰਮ ਕਰਦੇ ਨੇ, ਉਹਨਾਂ ਭਰਾਵਾਂ ਨੇ ਸਾਡੇ ਬੱਚਿਆਂ ਦੇ ਨਿੱਕਿਆਂ ਨਿੱਕਿਆਂ ਦੇ ਗਲਾਂ 'ਚ ਟਾਇਰ ਪਾ ਕੇ ਗੁਰਮਖੋ ਇੰਨਾ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਸਾੜਿਆ। ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਦਿੱਤੇ। ਕਿਉਂ ਜੀ? ਪਾਏ ਨੇ ਨਾ। ਇਹ ਤੇ ਆਪਾਂ ਤਾਪ ਹੰਡਾਇਆ ਹੈ ਨਾ ਆਪਣੇ ਪਿੰਡੇ ਤੇ, ਇਹਦਾ ਤੇ ਆਪਾਂ ਨੂੰ ਪਤਾ ਹੈ। ਉਹ ਤੇ ਆਪਾਂ ਇਤਿਹਾਸ ਰਾਹੀਂ ਦਰਸ਼ਨ ਕਰਦੇ ਆ ਨਾ। ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਜ਼ਕਰੀਆ ਖਾਨ ਨੇ ਬਣਾਇਆ ਸੀ, ਉਹ ਤੇ ਇਤਿਹਾਸ ਰਾਹੀਂ ਆਪਾਂ ਪੜ੍ਹਦੇ ਤੇ ਸੁਣਦੇ ਆ, ਪਰ ਆਹ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪਿੰਡੇ ਤੋਂ ਵਾਪਰਿਆ ਹੈ। ਇਹ ਤੇ ਆਪਾਂ ਵੇਖਿਆ ਹੈ ਨਾ। ਉਹਨਾਂ ਜ਼ਾਲਮਾਂ ਨੇ ਪਿਆਰਿਓ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਜਿਉਂਦਿਆਂ ਨੂੰ ਅੱਗ ਲਾਈ, ਪੈਟਰੋਲ ਪਾ ਪਾ ਕੇ ਤੇ ਕੋਲ ਖਲੋ ਕੇ ਨੱਚਦੇ ਸਨ, ਕਹਿੰਦੇ ਸਨ ਕਿ ਸਿੱਖ ਜਿਹੜਾ ਡਿਸਕੋ ਕਰ ਰਿਹਾ ਹੈ। ਕਿਉਂ ਜੀ? ਇਹ ਲੰਘਿਆ ਨਾ ਆਪਣੇ ਤੋਂ ਤਾਪ, ਨਿਕਲੇ ਆਪਣੇ ਪਿੰਡੇ ਦੇ ਉੱਤੋਂ, ਵੇਖਿਆ ਆਪਾਂ। ਪਰਿਵਾਰਾਂ ਦੇ ਪਰਿਵਾਰ ਇਹਨਾਂ ਜ਼ਾਲਮਾਂ ਨੇ ਖਤਮ ਕਰ ਦਿੱਤੇ। ਪਰ ਗੁਰਮਖੋ ਨੀਆਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ, ਤੇ ਜੱਗ ਵਿੱਚ ਉਹਨਾਂ ਕਦੇ ਬਾਜ਼ੀਆਂ ਨਹੀਂ ਹਾਰੀਆਂ। ਉਹਨਾਂ ਨੂੰ ਡਰਾਉਣਾ ਕੀ ਹੈ? ਝੱਖੜਾਂ ਹਨੇਰੀਆਂ ਤੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਭਰੀਆਂ ਦਲੇਰੀਆਂ, ਲੱਖ ਵਾਰੀ ਲਾਉਣ ਭਾਵੇਂ ਕੱਚਿਆਂ ਤੇ ਤਾਰੀਆਂ, ਨੀਆਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ, ਤੇ ਜੱਗ ਵਿੱਚ ਉਹਨਾਂ ਕਦੇ ਬਾਜ਼ੀਆਂ ਨਹੀਂ ਹਾਰੀਆਂ। ਕੰਧਾਂ ਇਤਿਹਾਸ ਹੈ, ਕੀ ਕਰੀਏ? ਇਤਿਹਾਸ ਸਾਹਮਣੇ ਆ ਜਾਂਦਾ ਹੈ। ਕੰਧਾਂ ਸਰਹੰਦ ਦੀਆਂ ਅੱਜ ਵੀ ਨੇ ਕਹਿੰਦੀਆਂ, ਤੇ ਬਿਨਾਂ ਕੁਰਬਾਨੀ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ। ਪਿਆਰਿਓ ਜਿਹੜੀ ਕੌਮ ਕੁਰਬਾਨੀ ਕਰਨੀ ਜਾਣਦੀ ਹੈ ਨਾ, ਉਹ ਫਿਰ ਗੁਰਮਖੋ ਤੁਹਾਡੇ ਤਰ੍ਹਾਂ ਹਿੱਕ ਤਾਣ ਕੇ, ਛਾਤੀ ਤਾਣ ਕੇ, ਸਿਰ ਉੱਚਾ ਕਰਕੇ ਦੁਨੀਆ ਦੇ ਪਲੇਟਫਾਰਮ ਤੇ ਤੁਰਦੀ ਫਿਰਦੀ ਹੈ। ਤੇ ਲੋਕ ਕਹਿੰਦੇ ਨੇ ਕਿ ਆਹ ਕੁਰਬਾਨੀਆਂ ਭਰਿਆ ਇੰਨਾ ਸਿੱਖਾਂ ਦਾ ਇਤਿਹਾਸ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਹਿੰਦੁਸਤਾਨ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਕੱਟਿਆ ਹੈ। ਇਤਿਹਾਸ ਹੈ ਸਾਡਾ ਕੁਰਬਾਨੀਆਂ ਭਰਿਆ। ਜਿਉਂ ਜਿਉਂ ਛਾਂਗਿਆ ਇਹ ਬੂਟਾ, ਆ ਸਾਥੀਓ ਤਾਂ ਆਪ ਜੀ ਨੇ ਲਾਈਨਾਂ ਸਰਵਣ ਕੀਤੀਆਂ ਨੇ ਨਾ, ਲਾਈਨਾਂ। ਜ਼ਾਲਮ ਹੈ ਮੰਨੂ ਜਿੰਨੇ ਬੱਚੇ ਸਾਡੇ ਕੋਏ ਨੇ, ਜ਼ਾਲਮ ਹੈ ਮੰਨੂ ਜਿੰਨੇ ਬੱਚੇ ਸਾਡੇ ਕੋਏ ਨੇ, ਉਹ ਨੇਜਿਆਂ ਦੇ ਉੱਤੇ ਲਾਲ ਆ ਮਾਵਾਂ ਦੇ ਪਰੋਏ ਨੇ। ਸਾਡੇ ਤੇ ਛੋਟੇ ਛੋਟੇ ਦੁੱਧ ਚੁੰਗਦੇ ਬੱਚੇ ਜਿਹੜੇ ਗੁਰਮਖੋ, ਉਹਨਾਂ ਨੇ ਸ਼ਹੀਦੀ ਜਾਮ ਪੀਤਾ ਹੈ। ਕਿਸੇ ਕੌਮ ਵਿੱਚ ਐਸਾ ਇਤਿਹਾਸ ਨਹੀਂ ਮਿਲੇਗਾ, ਕਿਸੇ ਕੌਮ ਵਿੱਚ ਵੀ। ਉਸ ਜ਼ਾਲਮ ਨੇ ਗੁਰਮਖੋ ਨਿੱਕੇ ਨਿੱਕੇ ਬੱਚੇ, ਮਾਵਾਂ ਦੀਆਂ ਗੋਦੀਆਂ ਦੇ ਵਿੱਚ ਦੁੱਧ ਚੁੰਗਦੇ ਬੱਚੇ ਫੜ ਕੇ ਉੱਪਰ ਸੁੱਟੇ ਨੇ, ਤੇ ਥੱਲੇ ਨੇਜੇ ਕਰਕੇ ਉਹਨਾਂ ਨੂੰ ਪਰੋਇਆ ਹੈ ਬੱਚਿਆਂ ਨੂੰ। ਕੁਰਬਾਨ ਜਾਈਆਂ ਉਹਨਾਂ ਮਾਵਾਂ ਦੇ ਵੀ, ਜਿਹੜੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ ਉਹਨਾਂ ਨੇਜਿਆਂ ਦੇ ਵਿੱਚ ਟੰਗੇ ਵੇਖ ਕੇ, ਤੜਫਦੇ ਵੇਖ ਕੇ ਜਰ ਗਈਆਂ। ਕੁਰਬਾਨ ਲੱਖ ਵਾਰੀ ਉਹਨਾਂ ਮਾਵਾਂ ਨੂੰ ਵੀ ਪ੍ਰਣਾਮ ਗੁਰਮਖੋ, ਲੱਖ ਵਾਰੀ। ਜਿਉਂ ਜਿਉਂ ਛਾਂਗਿਆ ਇਹ ਬੂਟਾ, ਇਹਦੀ ਛਾਂ ਦੂਣੀ ਹੋਈ, ਤੇ ਜੜਾਂ ਇਹਦੀਆਂ ਚ ਕਿਸੇ ਰੱਤ ਪੁੱਤਰਾਂ
ਪੁੱਤਰਾਂ ਦੀ ਚੋਈ। ਕਈ ਵਾਰੀ ਮੀਰ ਮੰਨੂ ਇਹਨੂੰ ਵੱਢਿਆ ਮੁਕਾਇਆ, ਜਿਉਂ-ਜਿਉਂ ਰੁੰਡ ਮੁੰਡ ਹੋਇਆ ਜੋਬਨ ਇਹਦੇ ਉੱਤੇ ਆਇਆ। ਇਹਦੇ ਝੜੇ ਹੋਏ ਫੁੱਲਾਂ ਨੇ ਓਏ ਵੰਡੀ ਸਗੋਂ ਖੁਸ਼ਬੋਈ, ਤੇ ਨੀਆਂ ਇਹਦੀਆਂ ਚ ਕਿਸੇ ਰੱਤ ਪੁੱਤਰਾਂ ਦੀ ਚੋਈ। ਖਾਲਸਾ ਆਪਣੇ ਧਰਮ ਵਾਸਤੇ ਤੇ ਆਪਣੀ ਖਾਤਰ, ਆਪਣੇ ਘਰ ਵਾਸਤੇ, ਆਪਣੇ ਪਰਿਵਾਰ ਵਾਸਤੇ ਸਾਧ ਸੰਗਤ ਜੀ ਹਰ ਬੱਚਾ, ਹਰ ਬੰਦਾ ਕੁਰਬਾਨੀ ਕਰ ਸਕਦਾ ਹੈ। ਹੁਣ ਜੇ ਆਪਾਂ ਇਹ ਸੋਚੀਏ, ਜੇ ਥੋੜਾ ਜਿਹਾ ਵਿਚਾਰ ਕੇ ਵੀ ਵੇਖਿਆ ਜੇ, ਸਤਵੰਤ ਸਿੰਘ ਕੀ ਗੱਲ ਉਹਨਾਂ ਦਾ ਪਰਿਵਾਰ ਨਹੀਂ ਸੀ? ਸਾਧ ਸੰਗਤ ਜੀ ਉਹਨਾਂ ਦੇ ਵੀ ਭੈਣ ਭਰਾ ਹੋਣਗੇ, ਉਹਨਾਂ ਦੇ ਵੀ ਮਾਤਾ ਪਿਤਾ ਸੀ। ਬੇਅੰਤ ਸਿੰਘ ਹੈ, ਕੇਰ ਸਿੰਘ ਹੈ, ਪਰ ਗੁਰਮਖੋ ਇਹ ਪਰਿਵਾਰ ਦੀ ਮਮਤਾ ਨੂੰ ਛੱਡ ਕੇ ਪਿੱਛੇ ਪੰਥ ਦੀ ਅਣਖ ਤੇ ਗੈਰਤ ਨੂੰ ਰੱਖ ਕੇ ਅੱਗੇ ਗੁਰਮਖੋ ਫਿਰ ਇਹ ਦਿਲ ਦੇ ਵਿੱਚ ਧਾਰ ਲਿਆ। ਫਿਰ ਇਤਿਹਾਸ ਪੜ੍ਹਿਆ। ਇਤਿਹਾਸ ਸੁੱਖਾ ਸਿੰਘ ਤੇ ਮਤਾਬ ਸਿੰਘ ਦਾ, ਕਿ ਉਹ ਵੀ ਤੇ ਸਾਡੇ ਵੱਡੇ ਵਡੇਰੇ, ਸਾਡੇ ਭਰਾ ਸਨ, ਸਾਡੇ ਬਜ਼ੁਰਗ ਸਨ, ਜਿਹੜੇ ਬੀਕਾਨੇਰ ਦੀ ਰਿਆਸਤ ਤੋਂ ਆ ਕੇ ਮੁਗਲ ਰਾਜ ਦੇ ਵਿੱਚ, ਜਿੱਥੇ ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ, ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ, ਜਦੋਂ ਆਣ ਇਨਸਾਨ ਤੇ ਵਕਤ ਬਣਦਾ ਤਾਂ ਸੱਪ ਰੱਸੀਆਂ ਦੇ ਬਣ ਦੱਸ ਜਾਂਦੇ। ਉਹ ਵਕਤ ਤੇ ਕਦੋਂ ਉਹ ਆਇਆ ਜਦੋਂ ਪਿਆਰਿਓ ਗਲੀ ਦੇ ਕੱਖ ਜਿਹੜੇ ਸਨ ਉਹ ਵੀ ਸਿੱਖਾਂ ਦੇ ਦੁਸ਼ਮਣ ਬਣ ਗਏ ਸਨ। ਫਿਰ ਦੋ ਸਿੰਘ ਆਏ ਬੀਕਾਨੇਰ ਦੀ ਰਿਆਸਤ ਤੋਂ। ਉਹ ਜ਼ਾਲਮ ਜਿਹੜਾ ਮੱਸਾ ਰੰਗੜ ਸ੍ਰੀ ਹਰਮੰਦਰ ਸਾਹਿਬ ਦੇ ਪਲੰਗ ਢਾ ਕੇ ਬੈਠਾ ਸੀ, ਉਹ ਜ਼ਾਲਮ ਜਿਹੜਾ ਪਾਨ ਖਾ ਰਿਹਾ ਸੀ, ਉਹ ਪਾਪੀ ਜਿਹੜਾ ਗੁਰਮਖੋ ਸ਼ਰਾਬ ਦੇ ਦੌਰ ਚਰਾ ਲਿਆ ਸੀ ਤੇ ਵੇਸਵਾ ਨਾਚ ਕਰ ਰਹੀ ਸੀ। ਖਾਲਸਾ ਫਿਰ ਜਰ ਨਹੀਂ ਸਕਿਆ। ਜਦੋਂ ਖਾਲਸੇ ਨੇ ਆ ਕੇ ਫਿਰ ਦਰਸ਼ਨ ਦਿੱਤੇ, ਬੜੀ ਫੌਜ ਸੀ, ਘੇਰਾ ਸੀ, ਪੂਰੇ ਪਹਿਰੇ ਲੱਗੇ ਸਨ, ਪਰ ਖਾਲਸੇ ਨੂੰ ਰੋਕ ਨਹੀਂ ਸਕੇ। ਆਇਆ ਖਾਲਸਾ, ਫਿਰ ਪਿਆਰਿਓ ਆਇਆ ਤੂਫਾਨ ਵਾਂਗ, ਖਾਲਸਾ ਹਨੇਰੀ ਵਾਂਗ, ਵੱਢ ਕੇ ਮੱਸੇ ਦਾ ਸਿਰ ਉਸ ਜ਼ਾਲਮ ਦਾ ਰੱਖ ਟੰਗ ਕੇ ਨੇਜੇ ਦੇ ਵਿੱਚ ਜਕਾਰੇ ਛੱਡਦਾ ਆ ਤੁਰਿਆ ਜਾ ਰਿਹਾ। ਤੇ ਇਸੇ ਤਰ੍ਹਾਂ ਹੀ ਸਤਵੰਤ ਸਿੰਘ ਤੇ ਬੇਅੰਤ ਸਿੰਘ ਜਦੋਂ ਪਹਿਰੇ ਤੇ ਸਨ, ਪਹਿਰੇ ਤੇ, ਹੁਣ ਉਹਦੇ ਬਾਡੀਗਾਰਡ ਕਿਤੇ ਥੋੜੇ ਥੋੜੇ ਸਨ, ਉਸ ਜ਼ਾਲਮ ਇੰਦਰਾ ਦੇ ਬਾਡੀਗਾਰਡ ਤੇ ਬਹੁਤ ਸਨ ਨਾ, ਪਹਿਰਾ ਬੜਾ ਸਖਤ ਸੀ। ਇਹ ਵੀ ਪਤਾ ਸੀ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੂੰ ਕਿ ਜੇ ਅੱਜ ਅਸੀਂ ਅਣਖ ਤੇ ਗੈਰਤ ਨੂੰ ਕਾਇਮ ਰੱਖ ਲਿਆ ਤੇ ਆਪਣੇ ਪ੍ਰਾਣਾਂ ਦੀ ਆਹੂਤੀ ਵੀ ਦੇਣੀ ਪਵੇਗੀ, ਸ਼ਹਾਦਤ ਦਾ ਜਾਮ ਪੀਣਾ ਪਵੇਗਾ। ਤੇ ਜਦੋਂ ਫਿਰ ਆਈ ਲਾ ਕੇ ਸਾੜੀਏ, ਤੁਹਾਨੂੰ ਪਤਾ ਹੀ ਆ ਸਾਰਾ ਇਤਿਹਾਸ ਦਾ। ਫਿਰ ਜ਼ਾਲਮੋ ਫਿਰ ਅੱਖ ਦੇ ਨਾਲ ਗੱਲ ਕੀਤੀ, ਅੱਖ ਨਾਲ, ਅੱਖ ਨਾਲ। ਇਹ ਅੱਖ ਜਿਹੜੀ ਹੈ ਨਾ ਗੁਰਮੁਖੋ, ਇਹ ਕਈ ਵਾਰ ਇਹ ਵੀ ਗੱਲ ਕਰ ਜਾਂਦੀ ਜੀ, ਅੱਖ ਦੇ ਇਸ਼ਾਰੇ ਨਾਲ ਬੰਦਾ, ਅੱਖ ਦੇ ਇਸ਼ਾਰੇ ਨਾਲ ਹੀ ਸਮਝਾ ਜਾਂਦਾ ਅਗਲੇ ਨੂੰ, ਕਿਉਂ ਜੀ ਹੁੰਦਾ ਹੈ ਨਾ। ਫਿਰ ਸਤਵੰਤ ਸਿੰਘ ਨੇ ਬੇਅੰਤ ਸਿੰਘ ਵੱਲ ਤੱਕਿਆ, ਤੱਕ ਕੇ ਅੱਖ ਦੇ ਇਸ਼ਾਰੇ ਦੇ ਨਾਲ ਹੀ ਕਹਿ ਦਿੱਤਾ, ਵੀਰਾ ਉਹ ਪਾਪਣ ਡੈਣ ਜਿਹੜੀ ਆ ਰਹੀ ਹੈ। ਸਾਧ ਸੰਗਤ ਜੀ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਛਾਨਣੀ ਕੀਤਾ ਉਸ ਜ਼ਾਲਮ ਡੈਣ ਨੂੰ, ਇੰਦਰਾ ਡੈਣ ਨੂੰ। ਜਦੋਂ ਸਤਵੰਤ ਸਿੰਘ ਨੇ ਇਸ਼ਾਰਾ ਕੀਤਾ ਨਾ ਬੇਅੰਤ ਸਿੰਘ ਵੱਲ, ਕੁਰਬਾਨ ਜਾਈਏ, ਜੀ ਕਰਦਾ ਨਮਸਕਾਰ ਕਰੀ ਜਾਈਏ ਉਹਨਾਂ ਸਿੰਘਾਂ ਨੂੰ। ਪਿਆਰਿਓ ਚੜ੍ਹਦੀ ਜਵਾਨੀ ਹੈ, ਚੜ੍ਹਦੀ ਜਵਾਨੀ, ਅਜੇ ਤੇ ਸ਼ਾਦੀ ਵੀ ਨਹੀਂ ਸੀ ਹੋਈ,
ਕਿਉਂ ਜੀ? ਅਜੇ ਸ਼ਾਦੀ ਨਹੀਂ ਸੀ ਹੋਈ, ਅਜੇ ਤੇ ਮੰਗਿਆ ਹੀ ਸੀ ਸਤਵੰਤ ਸਿੰਘ। ਬੇਅੰਤ ਸਿੰਘ ਵੱਲ ਜਦੋਂ ਵੇਖਿਆ, ਜਦੋਂ ਆ ਰਹੀ ਹੈ ਨਾ ਉਹ ਡੈਣ, ਵੇਖਿਆ ਬੇਅੰਤ ਸਿੰਘ ਵੱਲ, ਇਸ਼ਾਰੇ ਦੇ ਨਾਲ ਹੀ ਗੱਲ ਸਮਝਾ ਦਿੱਤੀ ਕਿ ਬੇਅੰਤ ਸਿਆ, ਅੱਜ ਤੇਰਾ ਵਾਰ ਜਿਹੜਾ ਖਾਲੀ ਨਹੀਂ ਜਾਣਾ ਚਾਹੀਦਾ। ਅੱਜ ਕਲਗੀਆਂ ਵਾਲੇ ਪਾਤਸ਼ਾਹ ਨੇ ਉਹ ਸਮਾਂ ਤੇ ਉਹ ਮੌਕਾ ਦੇ ਦਿੱਤਾ ਹੈ। ਅੱਜ ਵਕਤ ਤੋਂ ਘੜੀ ਆਈ ਹੈ। ਉਹ ਜਿਹੜਾ ਇਹਨੇ ਕਹਿਰ ਕੀਤਾ, ਜਿਹੜਾ ਜ਼ੁਲਮ ਕੀਤਾ, ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਬੇਗੁਨਾਹ ਲੱਖਾਂ ਲੋਕ ਤੇ ਲੱਖਾਂ ਬੱਚੇ ਇਸ ਜ਼ਾਲਮ ਦੇ ਹੁਕਮ ਦੇ ਨਾਲ ਸ਼ਹੀਦ ਹੋਏ ਨੇ। ਉਹ ਹੁਣ ਤਸਵੀਰ ਜਿਹੜੀ ਹੈ ਨਾ ਸਾਰੀ ਅਕਾਲ ਤਖਤ ਜੀ ਦੇ ਪਿਆਰਿਓ ਹਰਮੰਦਰ ਸਾਹਿਬ ਦੀ ਸਤਵੰਤ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਫਿਰ ਰਹੀ ਹੈ, ਫਿਲਮ ਦੀ ਰੀਲ ਵਾਂਗ ਘੁੰਮ ਗਈ। ਬੇਅੰਤ ਸਿੰਘ ਨੂੰ ਇਸ਼ਾਰਾ ਕੀਤਾ ਪਿਆਰਿਓ। ਫਿਰ ਬੇਅੰਤ ਸਿੰਘ ਨੇ ਪਹਿਲਾ ਕੰਮ ਸ਼ੁਰੂ ਜਿਹੜਾ ਹੈ ਨਾ ਉਹ ਬੇਅੰਤ ਸਿੰਘ ਨੇ ਕੀਤਾ ਜੇ। ਉਸ ਤੋਂ ਬਾਅਦ ਵਾਰੀ ਆਈ ਫਿਰ ਉਸ ਬੱਬਰ ਸ਼ੇਰ ਦੀ। ਸਾਰੀ ਸਟੇਜ ਹੀ ਗੁਰਮਖੋ ਖਾਲੀ ਕਰ ਦਿੱਤੀ ਤੇ ਉਹ ਜਿਹੜੀ ਜ਼ਾਲਮ ਪਾਪਣ ਡੈਣ ਸੀ ਨਾ, ਛਾਨਣੀ ਵਾਂਗ ਸਰੀਰ ਵਿੰਨ ਦਿੱਤਾ, ਸੁੱਟਤੀ ਧਰਤੀ ਤੇ। ਇਹ ਕੁਰਬਾਨੀ ਹੈ ਖਾਲਸੇ ਦੀ। ਇਹ ਇਤਿਹਾਸ ਜਿਹੜਾ ਹੈ ਨਾ ਇਹ ਸੁਨਹਿਰੀ ਪੰਨਿਆਂ ਦੇ ਵਿੱਚ ਲਿਖਿਆ ਹੈ ਤੇ ਇਹ ਚਮਕਦਾ ਰਹਿਣਾ ਆਕਾਸ਼ ਦੇ ਤਾਰਿਆਂ ਵਾਂਗ। ਸਿੰਘ ਸੂਰਮੇ ਦੇਸ਼ ਧਰਮ ਤੋਂ, ਦੇਸ਼ ਤੇ ਧਰਮ ਤੋਂ। ਇਹ ਵੀ ਆਪਣਾ ਇਤਿਹਾਸ ਹੀ ਹੈ। ਕਿਉਂ ਜੀ? ਸਿੱਖ ਨੇ ਦੇਸ਼ ਦੀ ਖਾਤਰ 90-95%, ਕਮਾਲ ਇਹ ਵੀ ਗੱਲ। ਆਜ਼ਾਦੀ ਦੇ ਸਮੇਂ ਵਿੱਚ ਗਿਣਤੀ ਕੇਵਲ ਆਪਣੀ ਕੀ 1.5% ਸੀ। ਕਿਉਂ ਜੀ? 1.5% ਤੇ ਕੁਰਬਾਨੀ ਵੱਲ 90%। ਇਹ ਵੀ ਕਮਾਲ ਨਹੀਂ। ਦੁਨੀਆ ਨੂੰ ਲੋਹਾ ਮਨਾਇਆ ਖਾਲਸੇ ਨੇ, ਸਿੱਖ ਨੇ। 90% ਕੁਰਬਾਨੀਆਂ ਖਾਲਸੇ ਦੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਅਣਖ ਤੇ ਗੈਰਤ ਦੀ ਖਾਤਰ। ਹਿੰਦੁਸਤਾਨ ਦੀ ਅਣਖ ਨੂੰ ਤੇ ਗੈਰਤ ਨੂੰ ਵੀ ਜੇ ਰੱਖਿਆ ਕਿਸੇ ਨੇ ਤੇ ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਖਾਲਸੇ ਨੇ। ਸਿੰਘ ਸੂਰਮੇ ਦੇਸ਼ ਧਰਮ ਤੋਂ ਜਾਨਾਂ ਲਾਉਂਦੇ ਰਹੇ, ਹਾਸੇ ਹੱਸ ਰੱਸੇ ਫਾਂਸੀਆਂ ਦੇ ਉਹ ਗਲ ਵਿੱਚ ਪਾਉਂਦੇ ਰਹੇ। ਕੌਮ ਕਦੇ ਨਾ ਭੁੱਲੇਗੀ ਸੁਲਤਾਨ ਸ਼ਹੀਦਾਂ ਨੂੰ, ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ। ਆਓ ਚਾਰ ਕਲੇਨਾ ਸਾਥੀਆਂ ਤੋਂ ਸਰਵਣ ਕਰੋ। ਫਾਂਸੀਆਂ ਦੇ ਉਹ ਗਲ ਵਿੱਚ ਪਾਉਂਦੇ ਰਹੇ, ਹਸਨ ਰਸੇ ਫਾਂਸੀਆਂ ਦੇ ਉਹ ਗਲ ਵਿੱਚ ਪਾਉਂਦੇ ਰਹੇ। ਸਿੰਘ ਸੂਰਮੇ ਦੇਸ਼ ਧਰਮ ਤੋਂ ਜਾਨਾਂ ਲਾਉਂਦੇ ਰਹੇ, ਸਿੰਘ ਸੂਰਮੇ ਦੇਸ਼ ਧਰਮ ਤੋਂ ਜਾਨਾਂ ਲਾਉਂਦੇ ਰਹੇ, ਹਸਨ ਰਸੇ ਫਾਂਸੀਆਂ ਦੇ ਉਹ ਗਲ ਵਿੱਚ
ਪਾਉਂਦੇ ਰਹੇ, ਹੱਸ ਰਸਤੇ ਫਾਂਸੀਆਂ ਦੇ ਉਹ ਗਲ ਵਿੱਚ ਪਾਉਂਦੇ ਰਹੇ। ਕੌਮ ਕਦੇ ਨਾ ਭੁੱਲੇ, ਕੌਮ ਕਦੇ ਨਾ ਭੁੱਲੇਗੀ ਸਰਦਾਰ ਸ਼ਹੀਦਾਂ ਨੂੰ। ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ, ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ। ਦੀਪ ਸਿੰਘ ਨੇ ਸੀਸ ਤਲੀ ਰੱਖ ਠੰਡਵਾਇਆ ਸੀ, ਦੀਪ ਸਿੰਘ ਨੇ ਸੀਸ ਤਲੀ ਰੱਖ ਖੰਡਵਾਇਆ ਸੀ। ਦੀਪ ਸਿੰਘ ਨੇ ਸੀਸ ਤਲੀ ਰੱਖ ਠੰਡਵਾਇਆ ਸੀ, ਦੀਪ ਸਿੰਘ ਨੇ ਸੀਸ ਤਲੀ ਰੱਖ ਖੰਡਵਾਇਆ ਸੀ। ਜਨਮ ਤੋਂ ਦਰਬਾਰ ਸਾਹਿਬ ਯਾਦ ਕਰਾਇਆ ਸੀ, ਜਨਮ ਤੋਂ ਦਰਬਾਰ ਸਾਹਿਬ ਯਾਦ ਕਰਾਇਆ ਸੀ। ਜਨਮ ਤੌਬਾ ਕਰਦੇ, ਜਨਮ ਤੌਬਾ ਕਰਦੇ ਨਕਬਲ ਭਾਨ ਸ਼ਹੀਦਾਂ ਨੂੰ। ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ, ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ। ਜਨਮ ਨੇ ਰੋਕੇ ਜ਼ਾਲਮ ਵੱਲ ਵੱਧਦੇ ਗਏ, ਜ਼ਾਲਮ ਨੂੰ ਇਹ ਰੋਕੇ ਜ਼ਾਲਮ ਨੂੰ ਮਦਦ ਗਏ। ਜਨਮ ਨੇ ਰੋਕੇ ਜ਼ਾਲਮ ਵੱਲ ਵੱਧਦੇ ਗਏ, ਜ਼ਾਲਮ ਨੇ ਇਹ ਰੋਕੇ ਜ਼ਾਲਮ ਨੂੰ ਮਦਦ ਗਏ। ਆਪਣੀ ਚੱਲ ਆਪਣੀ ਮੰਜ਼ਲ ਵੱਲ ਵੱਧਦੇ ਗਏ, ਆਪਣੀ ਚੱਲ ਆਪਣੀ ਮੰਜ਼ਲ ਵੱਲ ਵੱਧਦੇ ਗਏ। ਲੱਖ ਰੋਕ ਸਕੇ ਨਾ, ਲੱਖ ਰੋਕ ਸਕੇ ਨਾ ਜੜੇ ਜ਼ਬਾਨ ਸ਼ਹੀਦਾਂ ਨੂੰ। ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ, ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ। ਲక్ష్మణ ਸਿੰਘ ਸਰਦਾਰ
ਸੀਸ ਲੁਟਾ ਦਿੱਤਾ ਲਛਮਣ ਸਿੰਘ ਸਰਦਾਰ ਧਰਮ ਤੋਂ ਸੀਸ ਲਗਾ ਦਿੱਤਾ ਲਛਮਣ ਸਿੰਘ ਸਰਦਾਰ ਧਰਮ ਤੋਂ ਸੀਸ ਲੁਟਾ ਦਿੱਤਾ ਲਛਮਣ ਸਿੰਘ ਸਰਦਾਰ ਧਰਮ ਤੋਂ ਸੀਸ ਲਗਾ ਦਿੱਤਾ ਜ਼ਾਲਮ ਤੋਂ ਨਨਕਾਣਾ ਸਾਹਿਬ ਆਏ ਜਾਲ ਕਰਾ ਦਿੱਤਾ ਜ਼ਾਲਮ ਤੋਂ ਨਨਕਾਣਾ ਸਾਹਿਬ ਯਾਦ ਕਰਾ ਦਿੱਤਾ ਧਰਮ ਸਜਦੇ ਕਰਦਾ ਹਾਜ਼ਰ ਜਾਨ ਸ਼ਹੀਦਾਂ ਨੂੰ ਤਾਈਂ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ ਤਾਈਂ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ ਤਾਈਂ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ ਤਾਈਓ ਦੁਨੀਆ ਕਰਦੀ ਹੈ ਪ੍ਰਣਾਮ ਸ਼ਹੀਦਾਂ ਨੂੰ। ਪਿਆਰਿਓ, ਸ਼ਹੀਦਾਂ ਨੂੰ ਪ੍ਰਣਾਮ ਐਵੇਂ ਥੋੜਾ ਕੀਤਾ ਜਾਂਦਾ ਹੈ। ਉਹਨਾਂ ਸ਼ਹੀਦਾਂ ਨੇ ਜਾਨ ਦੀ ਬਾਜੀ ਲਾਈ ਹੈ, ਜਾਨ ਦੀ, ਪਿਆਰੇ ਨੂੰ ਮਿਲਣ ਵਾਸਤੇ। ਗਲੀ ਪਿਆਰੇ ਦੀ ਪਹੁੰਚਣਾ ਬੜਾ ਔਖਾ ਤੇ ਧੌਣਾ ਤਲੀ ਤੇ ਧਰਨੀਆਂ ਪੈਂਦੀਆਂ ਨੇ। ਉਹ ਸਿਰਾਂ ਨਾਲ ਸਰਵਾਰ ਨੇ ਕਰੀਦੇ ਨੇ ਤੇ ਮੌਤਾਂ ਲਾੜੀਆਂ ਵਰਨੀਆਂ ਪੈਂਦੀਆਂ ਨੇ। ਚੜਿਆ ਲੱਖ ਚੁਨਾਹ ਦਾ ਕਟਕ ਹੋਵੇ, ਕੱਚੇ ਘੜੇ ਤੇ ਤਰਨੀਆਂ ਪੈਂਦੀਆਂ ਨੇ। ਇੱਕ ਸਬਕ ਸ਼ਹੀਦੀ ਦਾ ਪਾਉਣ ਬਦਲੇ ਤੇ ਫੀਸਾਂ ਦੂਣੀਆਂ ਭਰਨੀਆਂ ਪੈਂਦੀਆਂ ਨੇ। ਸ਼ਹੀਦ ਵਾਲਾ ਸ਼ਬਦ ਜਿਹੜਾ ਹੈ ਨਾ ਸਾਧ ਸੰਗਤ ਜੀ, ਇਹਨੂੰ ਆਪਣੇ ਨਾਮ ਦੇ ਨਾਲ ਜੋੜਨਾ ਹੋਵੇ ਨਾ, ਜੋੜਨਾ, ਫਿਰ ਇਹਦੇ ਵਾਸਤੇ ਕੁਰਬਾਨੀ ਕਰਨੀ ਪੈਂਦੀ ਹੈ। ਕੁਰਬਾਨੀ, ਕੁਰਬਾਨੀ। ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ ਤੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਓਏ ਉਹਨਾਂ ਉੱਤੋਂ ਸਰਵਾਰ ਨੇ ਕਰੇ ਦੁਨੀਆ ਤੇ ਜਿਹੜੇ ਧਰਮ ਖਾਤਰ ਜਾਨਾਂ ਵਾਰਦੇ ਨੇ। ਕਿਉਂ ਜੀ? ਧਰਮ ਦੀ ਖਾਤਰ, ਅਣਖ ਦੀ ਖਾਤਰ, ਗੈਰਤ ਦੀ ਖਾਤਰ, ਪੰਥ ਦੀ ਸ਼ਾਨ ਦੀ ਖਾਤਰ। ਸਤਵੰਤ ਸਿੰਘ, ਸਰਦਾਰ ਬੇਅੰਤ ਸਿੰਘ, ਸਰਦਾਰ ਕੇਰ ਸਿੰਘ ਨੇ ਗੁਰਮਖੋ ਆਪਣੀ ਜਾਨ ਦੀ ਬਾਜੀ ਲਾਈ, ਪਰ ਜਾਨ ਦੀ ਬਾਜੀ ਵੀ ਐਸੀ ਲਾਈ ਦੁਨੀਆ ਨੂੰ ਦੱਸ ਦਿੱਤਾ ਕਿ ਸਿੱਖ ਜਿਹੜਾ ਹੈ ਨਾ, ਇਹ ਕਿਸੇ ਦਾ ਦੁਸ਼ਮਣ ਨਹੀਂ, ਕਿਸੇ ਦਾ ਵੈਰੀ ਨਹੀਂ, ਪਰ ਜਿਸ ਜ਼ਾਲਮ ਨੇ ਸਿੱਖਾਂ ਤੇ ਜ਼ੁਲਮ ਕੀਤਾ ਜਾਂ ਸਾਡੇ ਗੁਰਧਾਮਾਂ ਵੱਲ ਕੈਰੀ ਅੱਖ ਕਰਕੇ ਵੇਖਿਆ, ਫਿਰ ਉਹਦਾ ਹਸ਼ਰ ਆ ਹੋਣਾ ਜੇ। ਇਹ ਗਾਂ ਆਉਣ ਵਾਲੇ ਜਿਹੜੇ ਆਗੂ ਤੇ ਲੀਡਰ ਨੇ ਨਾ, ਜਿਹੜੇ ਅਜੇ ਵੀ ਸੋਚ ਰਹੇ ਨੇ ਕਿ ਸਿੱਖਾਂ ਨੂੰ ਖਤਮ ਕਰ ਦਿਆਂਗੇ, ਚਾਲਾਂ ਚੱਲ ਰਹੇ ਨੇ ਨਾ ਲੋਕ, ਇਹ ਤੇ ਪਿਆਰੇ ਆਉਂਦੇ ਰਹਿਣੇ ਤੇ ਜਾਂਦੇ ਰਹਿਣੇ। ਪਰ ਖਾਲਸਾ ਜਿਹੜਾ ਹੈ, ਖਾਲਸਾ ਪਿਆਰਿਓ ਇੱਥੇ ਇਸੇ ਤਰ੍ਹਾਂ ਹੀ ਕਾਇਮ ਰਹਿਣਾ। ਤੇ ਖਾਲਸੇ ਦੇ ਜਿਹੜੇ ਸ਼ਹੀਦ ਨੇ ਨਾ, ਖਾਲਸਾ ਕੌਮ ਦੇ ਪਿਆਰਿਓ, ਉਹਨਾਂ ਦੀਆਂ ਵਾਰਾਂ ਇਸੇ ਤਰ੍ਹਾਂ ਹੀ ਜੱਗ ਦੇ ਵਿੱਚ ਦੁਹਰਾਈਆਂ ਜਾਂਦੀਆਂ ਰਹਿਣੀਆਂ ਨੇ ਵਾਰਾਂ। ਸਰਦਾਰ ਊਧਮ ਸਿੰਘ 21 ਸਾਲਾਂ ਬਾਅਦ ਗਿਆ ਫਿਰ ਉੱਥੇ ਲੰਡਨ। ਜਦੋਂ ਉਸ ਹਾਲ ਦੇ ਵਿੱਚ ਗਿਆ, ਸਾਧ ਸੰਗਤ ਜੀ, ਉਹ ਜਿਹੜਾ ਅਡਵਾਇਰ ਸੀ ਨਾ, ਜਦੋਂ ਗੱਜ ਅਡਵਾਇਰ ਉੱਠ ਬੋਲਿਆ, ਊਧਮ ਸਿੰਘ ਨੇ ਕਿਹਾ ਲਲਕਾਰ, ਉਹ ਤੇਰਾ ਕਾਲ ਸਿਰ ਉੱਤੇ ਤੇਰੇ ਆ ਗਿਆ ਤੇ ਹੋ ਜਾ ਅਗਲੇ ਜਹਾਨ ਲਈ ਤਿਆਰ। ਭਾਜੀ ਸਾਡੇ ਵੱਲ ਕੱਲੀ ਜਿਹੜੀ ਜ਼ਾਲਮਾਂ
ਜ਼ਾਲਮਾ ਤੂੰ ਪੰਜਾਬ ਦੀ ਧਰਤੀ ਦੇ ਵਿੱਚ ਜਾ ਕੇ ਆ ਜ਼ੁਲਮ ਕੀਤਾ, ਤੈਨੂੰ ਪਤਾ ਹੋਣਾ ਚਾਹੀਦਾ ਉਹ ਪੰਜਾਬ ਦੇ ਸਪੂਤ ਜਿੰਦਾ ਨੇ। ਭਾਜੀ ਸਾਡੇ ਵੱਲ ਕੱਲੀ ਜਿਹੜੀ ਜ਼ਾਲਮਾ ਉਹਦਾ ਨਿਯੰਤਰਾ ਦੇਣਾ ਮੈਂ ਅੱਜ ਤਾਰ। ਸਿੱਧਾ ਕੀਤਾ ਪਿਸਤੌਲ ਉਹਦੀ ਹਿੱਕ ਨੂੰ। ਸਾਧ ਸੰਗਤ ਜੀ ਉਹਦੇ ਘਰ ਵਿੱਚ ਜਾ ਕੇ, ਉਹਦੇ ਮੁਲਕ ਵਿੱਚ ਜਾ ਕੇ, ਉਹਦੇ ਸ਼ਹਿਰ ਵਿੱਚ ਜਾ ਕੇ, ਉਹਦੇ ਲੋਕਾਂ ਦੇ ਵਿੱਚ ਸਾਹਮਣੇ ਜਾ ਕੇ ਇੱਕ ਕੱਲੇ ਬੱਬਰ ਸ਼ੇਰ ਨੇ ਜਲਿਆਂ ਵਾਲੇ ਬਾਗ ਦਾ 21 ਸਾਲਾਂ ਬਾਅਦ ਬਦਲਾ ਲਿਆ ਜੇ। ਸਿੱਧਾ ਕੀਤਾ ਪਿਸਤੌਲ ਉਹਦੀ ਹਿੱਕ ਨੂੰ। ਹਾਂਜੀ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ। ਵਾਹ ਬਈ ਵਾਹ। ਉਹ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ। ਉਹ ਬਿਪਤਾ ਹੱਥ ਕੇ ਕੌਮ ਜੋ ਜਰ ਜਾਂਦੀ। ਓਏ ਉਸ ਕੌਮ ਨੂੰ ਸਦਾ ਇਤਿਹਾਸ ਪੁੱਜੇ। ਉਹ ਬਿਪਤਾ ਹੱਥ ਕੇ ਕੌਮ ਜੋ ਜਰ ਜਾਂਦੀ। ਉਹ ਬਿਪਤਾ ਹੱਥ ਕੇ ਕੌਮ ਜੋ ਜਰ ਜਾਂਦੀ। ਕੌਮਾਂ ਜਿਉਂਦੀਆਂ ਓਹੋ ਜਹਾਨ ਉੱਤੇ, ਕੁੜੀਆਂ ਵਾਂਗ ਨੀ ਚਰਖੇ ਚਲਾਏ ਅਸੀਂ। ਸਾਧ ਸੰਗਤ ਜੀ ਇਹ ਸਿੱਖੀ ਦਾ ਤੇ ਗੁਰੂ ਦੇ ਸਿੱਖ ਦਾ ਇਤਿਹਾਸ ਹੈ। ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੈ, ਕੁੜੀਆਂ ਵਾਂਗ ਨਹੀਂ ਚਰਖੇ ਚਲਾਏ ਅਸੀਂ, ਤੇ ਅਸੀਂ ਚਰਖੜੀਆਂ ਉੱਤੇ ਵੀ ਚੜੇ ਹੋਇਆ। ਇਹ ਸੋਣੀ ਦਾ ਘੜਾ ਨਹੀਂ ਖੁਰ ਜਾਣਾ। ਅਸੀਂ ਉਬਲਦੀਆਂ ਦੇਗਾਂ ਵਿੱਚ ਕੜੇ ਹੋਏ ਆ, ਕੰਗੇ ਵਾਂਗਰਾਂ ਤਨ। ਚਰਵਾ ਆਪਣੇ ਓਏ ਭਾਰਤ ਵਰਸ਼ ਦੇ ਕੇਸਾਂ ਵਿੱਚ ਅੜੇ ਹੋਏ ਆ, ਤੇ ਦੇਣੀ ਪੈਂਦੀ ਹੈ ਸਿਰਾਂ ਦੀ ਫੀਸ ਜਿੱਥੇ, ਤੇ ਅਸੀਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਏ ਆ। ਦੇਣੀ ਪੈਂਦੀ ਏ ਸਿਰਾਂ ਦੀ ਫੀਸ ਜਿੱਥੇ। ਸਿੱਖੀ ਦਾ ਸਕੂਲ ਪਿਆਰਿਓ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਹੜਾ ਸਿੱਖੀ ਦਾ ਸਕੂਲ ਖੋਲਿਆ ਹੈ ਨਾ, ਉਹ ਇੱਕ ਵੱਖਰਾ ਸਕੂਲ ਹੈ, ਵੱਖਰਾ। ਉੱਥੇ ਫੀਸ ਜਿਹੜੀ ਮਾਇਆ ਨਹੀਂ ਜੇ ਲੱਗਦੀ, ਉੱਥੇ ਫੀਸ ਲੱਗਦੀ ਆ ਸੀਸ ਦੀ। ਸੀਸ ਦੀ। ਹੁਣ ਸਰਦਾਰ ਉਦਮ ਸਿੰਘ ਕੀਤਾ ਸਿੱਧਾ ਪਿਸਤੌਲ ਉਹਦੀ ਹਿੱਕ ਨੂੰ, ਤਿੰਨ ਕੀਤੀਆਂ ਕਲੇਜਿਓ ਪਾਰ। ਗੇੜਾ ਖਾ ਕੇ ਗੋਰਾ ਮੂੰਹ ਭਾਰ ਡਿੱਗਿਆ, ਜਾਨ ਨਿਕਲੀ ਦੁਸ਼ਟ ਦੀ ਬਾਹਰ। ਜਦੋਂ ਸਰਦਾਰ ਉਦਮ ਸਿੰਘ ਨੇ ਪਿਆਰਿਓ ਅਡਵਾਇਰ ਨੂੰ ਗੋਲੀਆਂ ਮਾਰ ਕੇ ਢਾਲਿਆ, ਛਾਤੀ ਦੇ ਉੱਤੇ ਪੈਰ ਰੱਖ ਦਿੱਤਾ, ਆਵਾਜ਼ ਮਾਰੀ ਉਹ ਕਸ਼ਟਨ ਹਾਲ ਦੇ ਵਿੱਚ ਜਿੰਨੇ ਲੋਕ ਬੈਠੇ ਸਨ, ਕਹਿਣ ਲੱਗਾ ਸੁਣੋ, ਮੇਰਾ ਤੁਹਾਡੇ ਨਾਲ ਕਿਸੇ ਨਾਲ ਕੋਈ ਵੈਰ ਨਹੀਂ। ਮੈਂ ਜਿਹਦੇ ਨਾਲ ਮੇਰਾ ਵੈਰ ਸੀ ਮੈਂ ਉਹਦੇ ਕੋਲੋਂ ਬਦਲਾ ਲੈ ਲਿਆ ਹੈ, ਪਰ ਹਾਂ ਇੱਕ ਗੱਲ ਹੈ, ਇਤਿਹਾਸ ਦੁਹਰਾ ਦਿੱਤਾ ਜਲਿਆਂ ਵਾਲੇ ਬਾਗ ਦਾ। ਕਹਿਣ ਲੱਗਾ ਸੁਣੋ, ਜਿੰਨੇ ਇੱਥੋਂ ਜਾਨ ਬਚਾ ਕੇ ਨਿਕਲਣਾ ਹੈ ਨਾ, ਜਾਨ ਬਚਾ ਕੇ, ਉਹ ਢਿੱਡ ਭਾਰ ਰਿੜ ਕੇ ਜਾ ਸਕਦਾ।
ਕਿਉਂਕਿ ਡਾਇਰ ਤੇ ਅਡਵਾਇਰ ਜ਼ਾਲਮ ਨੇ ਨਾ, ਜੱਲਿਆਂ ਵਾਲੇ ਬਾਗ ਦੇ ਵਿੱਚ ਜਿਹੜੇ ਲੋਕ ਬਚੇ ਸਨ, ਇਹਨਾਂ ਜ਼ਾਲਮਾਂ ਨੇ ਪਿਆਰਿਓ ਇੱਕ ਐਲਾਨ ਕਰ ਦਿੱਤਾ ਕਿ ਐ ਹਿੰਦੁਸਤਾਨ ਦੇ ਵਾਸੀਓ, ਤੁਹਾਨੂੰ ਜਾਨ ਪਿਆਰੀ ਹੈ ਤੇ ਜਿੰਨੇ ਜਾਨ ਬਚਾਉਣੀ ਹੈ ਨਾ, ਉਹ ਇਸ ਜੱਲਿਆਂ ਵਾਲੇ ਬਾਗ ਦੇ ਵਿੱਚੋਂ ਢਿੱਡ ਭਾਰ ਰਿੜ ਕੇ ਜਾ ਸਕਦਾ, ਭਾਵੇਂ ਔਰਤ ਹੈ ਤੇ ਭਾਵੇਂ ਮਰਦ ਹੈ। ਫਿਰ ਉਹ ਪਿਆਰਿਓ ਜਿਹੜੇ ਬੋਲ ਸਨ ਨਾ ਜ਼ਾਲਮਾਂ ਦੇ, ਉਹ ਸਰਦਾਰ ਊਧਮ ਸਿੰਘ ਦੇ ਬ੍ਰੇਨ ਵਿੱਚ ਸਨ। ਉਹਨੇ ਕਿਹਾ ਜਿਹਨੂੰ ਜਾਨ ਪਿਆਰੀ ਹੈ, ਢਿੱਡ ਭਾਰ ਰਿੜ ਕੇ ਲੰਘ ਸਕਦਾ, ਉਤਰਾ ਨਹੀਂ। ਊਧਮ ਸਿੰਘ ਨੇ 21 ਸਾਲਾਂ ਬਾਅਦ ਬਦਲਾ ਲਿਆ। ਇਹ ਸਾਡਾ ਇਤਿਹਾਸ ਹੈ। ਹੁਣ ਸਤਵੰਤ ਸਿੰਘ ਤੇ ਬੇਅੰਤ ਸਿੰਘ ਤੇ ਕੇਰ ਸਿੰਘ ਨੇ ਗੁਰਮਖੋ ਇਹ ਇਤਿਹਾਸ ਪੜ੍ਹੇ ਵੀ ਤੇ ਸੁਣੇ ਵੀ ਸਨ। ਫਿਰ ਉਹ ਜਜ਼ਬਾ, ਉਹ ਕੁਰਬਾਨੀ, ਸੁੱਖਾ ਸਿੰਘ ਤੇ ਮਤਾਬ ਸਿੰਘ ਵਾਲੀ ਤਸਵੀਰ ਇਹਨਾਂ ਤਿੰਨਾਂ ਜਰਨੈਲਾਂ ਦੇ ਯੋਧਿਆਂ ਦੇ ਸੂਰਮਿਆਂ ਦੇ ਉਹ ਸਾਹਮਣੇ ਆ ਗਈ ਕਿ ਇਤਿਹਾਸ ਬਣਦਾ ਹੈ ਕੁਰਬਾਨੀ ਨਾਲ। ਇਤਿਹਾਸ ਨੂੰ ਦੁਹਰਾਇਆ ਜਾਂਦਾ ਏ ਆਪਣੀ ਕੁਰਬਾਨੀ ਦੇ ਕੇ, ਤੇ ਜ਼ੁਲਮ ਨੂੰ ਮਿਟਾਇਆ ਜਾਂਦਾ ਹੈ ਪਿਆਰਿਓ ਜ਼ਾਲਮ ਨੂੰ ਮਿਟੇ ਕੇ। ਫਿਰ ਇਹਨਾਂ ਯੋਧਿਆਂ ਨੇ, ਸਾਡੇ ਸਤਿਕਾਰਯੋਗ ਮੇਰੇ ਵੀਰ ਜੀ ਬੈਠੇ ਨੇ ਸਾਹਮਣੇ, ਸਰਦਾਰ ਕੇਰ ਸਿੰਘ ਉਹਨਾਂ ਦੇ ਪੁੱਤਰ ਨੇ, ਜਿਨ੍ਹਾਂ ਦੀ ਪਿਆਰਿਓ ਬੜੀ ਵੱਡੀ ਕੁਰਬਾਨੀ ਹੈ ਸਰਦਾਰ ਕੇਰ ਸਿੰਘ ਦੀ, ਛੋਟੀ ਕੁਰਬਾਨੀ ਨਹੀਂ। ਐਸੀ ਕੁਰਬਾਨੀ ਰਹਿੰਦੀ ਦੁਨੀਆ ਤੱਕ ਸਰਦਾਰ ਕੇਰ ਸਿੰਘ ਦਾ ਨਾਮ, ਸਰਦਾਰ ਸਤਵੰਤ ਸਿੰਘ ਦਾ ਨਾਮ, ਸਰਦਾਰ ਬੇਅੰਤ ਸਿੰਘ ਦਾ ਨਾਮ ਇਤਿਹਾਸ ਦੇ ਪੰਨਿਆਂ ਤੇ ਰਵੇਗਾ ਰਹਿੰਦੀ ਦੁਨੀਆ ਤੱਕ। ਤੇ ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ, ਜਦੋਂ ਵੀ ਕਿਤੇ ਕੋਈ ਦੀਵਾਨ ਸੱਜਣਗੇ ਤੇ ਇਹਨਾਂ ਸ਼ਹੀਦਾਂ ਦੀ ਵੀ ਯਾਦ ਜਿਹੜੀ ਉਹ ਵੀ ਮਨਾਈ ਜਾਇਆ ਕਰੇਗੀ, ਜਿਸ ਤਰ੍ਹਾਂ ਆਪਾਂ ਅੱਜ ਮਨਾ ਰਹੇ ਰਲ ਕੇ। ਆਹ ਉਹਨਾਂ ਸ਼ਹੀਦਾਂ ਦੀ ਯਾਦਗਾਰ ਤੇ ਮੇਲੇ ਲੱਗਦੇ ਨੇ ਤੇ ਲੱਗਦੇ ਰਹਿਣੇ ਨੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸ ਕੇ ਖੇਲੇ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੌਤੋਂ ਬਾਅਦ ਸ਼ਹੀਦਾਂ ਦੀ, ਤੇ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਆਓ ਚਾਰ ਕਲੀਆਂ ਸਰਵਣ ਕਰੋ, ਇਸ ਤੋਂ ਬਾਅਦ ਸਮਾਪਤੀ ਕਰਾਂਗੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸ ਕੇ ਖੇਲੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸ ਕੇ ਖੇਲੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸ ਕੇ ਖੇਲੇ। ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸ ਕੇ ਖੇਲੇ। ਅਸਲ ਜ਼ਿੰਦਗੀ ਸ਼ੁਰੂ ਹੁੰਦੀ ਏ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਏ ਮੌਤ ਤੋਂ ਬਾਅਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਮਰਨ ਮੌਤਾਂ ਮੂਲ ਨ ਡਰਦੇ, ਜਾਂ ਵਿੱਚ ਮੈਦਾਨਾਂ ਗੱਜਦੇ ਨੇ। ਮਰਨ ਮੌਤਾਂ ਮੂਲ ਨ ਡਰਦੇ, ਜਾਂ ਵਿੱਚ ਮੈਦਾਨਾਂ ਗੱਜਦੇ ਨੇ।
ਛਾਤੀ ਵਿੱਚ ਵੱਜਦੇ ਨੇ ਤਿੱਖੇ ਤੀਰਾਂ ਵਾਂਗ ਵਰੀ ਦੀ ਜਾ ਛਾਤੀ ਵਿੱਚ ਵੱਜਦੇ ਨੇ ਹੱਸ ਲਾੜੀ ਮੌਤ ਵਿਆਉਣੀ ਹੱਸ ਲਾੜੀ ਮੌਤ ਵਿਆਉਣੀ ਇਹ ਪੁਕਾਰ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਦੇਸ਼ ਕੌਮ ਲਈ ਲੜਦੇ ਹੋ ਜਾਂਦੇ ਕੁਰਬਾਨ ਕਦੇ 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 ਪੁਰ ਜਾ ਕੰਟ ਮਰ ਜਾਂਦੇ ਛਣ ਤੇ ਨਾ ਮੈਦਾਨ ਕਦੇ ਪੁਰਜਾ ਕੱਟ ਮਰ ਜਾਂਦੇ ਛੱਡਦੇ ਨਾ ਮੈਦਾਨ ਕਦੇ ਪਾਣੀਆਂ ਭਰਿਆ ਕਿਸਾ ਇਹਨਾਂ ਦਾ ਗੋਰੇ ਪਾਣੀਆਂ ਭਰਿਆ ਕਿਸਾ ਇਹਨਾਂ ਦਾ ਹੈ ਜੈਦਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹੱਸਦੇ ਅਸੇ ਤਸੀਹੇ ਨਾ ਡੋਲੇ ਨਾ ਚਰ ਕਹਿਰੇ ਹੱਸਦੇ ਸਹੇ ਤਸੀਹੇ ਨਾ ਡੋਲੇ ਨਾ ਜਰਦੇ ਨੇ ਨਿਜਰੰਬੀਆਂ ਚਰ ਕਣੀਆਂ ਨੇ ਸਿਲਕ ਇਹਨਾਂ ਦੇ ਪਰ ਗਏ ਨੇ ਨਿਜਰੰਬੀਆਂ ਚਰਖੜੀਆਂ ਨੇ ਸਿਦਕ ਇਹਨਾਂ ਦੇ ਪਰਖੇ ਨੇ ਠੰਡ ਦਿਨਾਂ ਕਾ ਲੱਗਦਾ ਟਿੱਕਾ ਘਟ ਦਿਨਾਂ ਕਾ ਲੱਗਦਾ ਟਿੱਕਾ ਕਦੇ ਔਲਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਯਾਦਗਾਰ ਇਹਨਾਂ ਦੀ ਉੱਤੇ ਮੇਲੇ ਲੱਗਦੇ ਰਹਿੰਦੇ ਨੇ ਯਾਦਗਾਰ ਇਹਨਾਂ ਦੀ ਉੱਤੇ ਮੇਲੇ ਲੱਗਦੇ ਰਹਿੰਦੇ ਨੇ ਲੱਖਾਂ ਰਾਜੂ ਅਤੇ ਖਾਲਸਾ ਵਿੱਚ ਸੰਗਤ ਦੇ ਕੰਡੇ ਨੇ ਲੱਖਾਂ ਰਾਜੂ ਅਤੇ ਖਾਲਸਾ ਵਿੱਚ ਸੰਗਤ ਦੇ ਕਹਿੰਦੇ ਨੇ ਹਾਮੀ ਪਰ ਦੀ ਲੰਗੋ ਵਾਲਿਆ ਹਾਮੀ ਪਰ ਦੀ ਲੰਗੋ ਵਾਲਿਆ ਬੜੀ ਸਮਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ ਰਹਿੰਦੀ ਯਾਦ ਸ਼ਹੀਦਾਂ ਦੀ ਰਹਿੰਦੀ ਯਾਦ ਸ਼ਹੀਦਾਂ ਦੀ ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਜਿਨ੍ਹਾਂ ਸ਼ਹੀਦਾਂ ਦੀ ਮਿੱਠੀ ਯਾਦ ਨੂੰ ਸੰਗਤਾਂ ਨੇ ਮਨਾਇਆ ਹੈ। ਇਹ ਦਿਨ ਗੁਰੂ ਦੇ ਪਿਆਰਿਓ ਮਨਾਉਣੇ ਵੀ ਚਾਹੀਦੇ ਨੇ।
ਇਹ ਸਾਡੀ ਆਉਣ ਵਾਲੀ ਪਨੀਰੀ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜੀ ਸਿੱਖੀ ਹੈ ਨਾ, ਇਹਦਾ ਜਿਉਣਾ ਕੀ ਹੈ, ਇਹ ਕਿਹੜੇ ਢੰਗ ਨੇ ਤੇ ਕਿਹੜੇ ਤਰੀਕੇ ਨੇ ਤੇ ਕਿਹੜੀ ਅੜਖ ਤੇ ਗੈਰਤ ਦੇ ਨਾਲ ਹੈ ਇਸ ਦੁਨੀਆ ਦੇ ਵਿੱਚ ਜਿਉਣਾ ਹੈ, ਸਾਡੀ ਆਉਣ ਵਾਲੀ ਪਨੀਰੀ ਨੂੰ ਪਤਾ ਲੱਗੇਗਾ। ਸੋ ਸਮੇਂ ਦੀ ਸਮਾਪਤੀ ਹੈ। ਉਹਨਾਂ ਸ਼ਹੀਦਾਂ ਨੂੰ ਲੱਖ ਵਾਰੀ ਪ੍ਰਣਾਮ, ਜਿਨ੍ਹਾਂ ਸ਼ਹੀਦਾਂ ਨੇ ਪਿਆਰਿਓ ਆਪਣੀ ਜਾਨ ਦੀ ਬਾਜੀ ਲਾ ਕੇ, ਜਾਨ ਦੀ, ਦੁਨੀਆ ਨੂੰ ਦੱਸ ਦਿੱਤਾ ਹੈ ਕਿ ਸਿੱਖ ਵੱਲ ਜੇ ਕਿਸੇ ਨੇ ਆਉਣਾ ਹੈ ਨਾ, ਸਿੱਖ ਵੱਲ, ਉਹ ਪਿਆਰ ਨਾਲ ਜੀ ਸਦਕੇ ਆਵੇ। ਪਿਆਰ ਨਾਲ ਆਵੇਗਾ ਤੇ ਦੁੱਗਣਾ ਪਿਆਰ ਮਿਲੇਗਾ, ਤੇ ਜੇ ਪਿਆਰ ਨਾਲ ਆਵੇਗਾ ਤੇ ਇੱਥੋਂ ਗਰਮ ਗਰਮ ਜਿਹੜੀ ਹੈ ਨਾ ਕੜਾਹ ਪ੍ਰਸ਼ਾਦ ਦੀ ਉਹ ਦੇਗ ਮਿਲਦੀ। ਤੇ ਜੇ ਪਿਆਰੇ ਕੋਈ ਚੜ੍ਹਾਈ ਕਰਕੇ ਆ ਗਿਆ, ਚੜ੍ਹਾਈ ਕਰਕੇ, ਫਿਰ ਉਹਦੇ ਵਾਸਤੇ ਕੀ ਹੈ? ਕਿਉਂ ਜੀ? ਉਹਦੇ ਵਾਸਤੇ ਫਿਰ ਤੇਗ ਖਾਲਸੇ ਦੇ ਕੋਲ ਹੈ, ਦੇਗ ਤੇਗ ਫਤਿਹ। ਕਿਉਂ ਜੀ? ਇਹ ਦੋਵੇਂ ਚੀਜ਼ਾਂ ਨਾ ਗੁਰੂ ਨੇ ਸਾਨੂੰ ਦਿੱਤੀਆਂ ਨੇ। ਮਿਠਾਸ ਭਰਨ ਵਾਸਤੇ ਦੇਗ ਹੈ ਤੇ ਜ਼ੁਲਮ ਮਿਟਾਉਣ ਵਾਸਤੇ ਖਾਲਸੇ ਦੇ ਕੋਲ ਤੇਗ ਹੈ। ਸੋ ਉਹਨਾਂ ਸ਼ਹੀਦਾਂ ਦੀ ਮਿੱਠੀ ਯਾਦ ਨੂੰ ਮਨਾਉਂਦੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਇਤਿਹਾਸ ਰਾਹੀਂ। ਤੇ ਇਤਿਹਾਸ ਬਿਆਨ ਕਰਦਿਆਂ ਕੋਈ ਐਸਾ ਸ਼ਬਦ ਕਿਹਾ ਗਿਆ ਵੀ ਜਿਹੜਾ ਕਹਿਣ ਯੋਗ ਨਹੀਂ, ਉਹਦੇ ਲਈ ਖਿਮਾ। ਸ਼ਹੀਦਾਂ ਦੀ ਮਿੱਠੀ ਯਾਦ ਵਿੱਚ ਬੇਅੰਤ ਮਾਇਆ ਗੁਰੂ ਦੀਆਂ ਸੰਗਤਾਂ ਵੱਲੋਂ ਆਈ ਹੈ। ਗਰੀਬਨ ਮਾਝ ਕਿਰਪਾ ਕਰਨੀ, ਜਿਨ੍ਹਾਂ ਖਜ਼ਾਨਿਆਂ 'ਚੋਂ ਮਾਇਆ ਆਈ ਖਜ਼ਾਨੇ ਭਰਪੂਰ, ਆਪਣੇ ਦਰੋਂ ਘਰੋਂ ਨਾਮਦਾਨ, ਸਿੱਖੀ ਦਾਨ ਤੇ ਅਮਰ ਦੀ ਦਾਤ ਬਖਸ਼ਿਸ਼ ਕਰਨੀ। ਬੁਲਾਓ ਫਤਿਹ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ, ਕਰਤਾ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਬਿਟਹੁ। ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਉਦਵਾਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੂੰ ਜਿਨ ਕੋ। ਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਵਾ। ਤਿਤ ਕਰ ਅਨਹਦ ਵਾਜੇ, ਆਨੰਦ ਸੁਨੋ ਵਡ ਭਾਗਿਓ। ਸਗਲ ਮਨੂਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਪਏ ਸਰਸੇ। ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ, ਸੁਣ ਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈ ਹੈ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੋ, ਨਿਧਾ ਬੈਧਾਈ ਸਭ ਥਾਈ ਹੋਏ ਸਹਾਏ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। 10 ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਾਏ। ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਤਿਨਾਂ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ, ਬਰਦ ਕੀ ਪੈਜ, ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਚੌਕੀਆਂ ਝੰਡੇ ਬੂੰਗੇ, ਜੁਗੋ ਜੁਗ ਅਟਲ। ਧਰਮ ਕਾ ਜੈ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ। ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨੀ ਆਸਰਿਆਂ ਦੇ ਆਸਰੇ। ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀਓ। ਆਪ ਜੀ ਦੇ ਮੁਬਾਰਕ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਗੁਰਦੁਆਰਾ ਤੀਰ ਸਥਾਨ ਮੋਤੀ ਬਾਗ ਸਾਹਿਬ ਵਿਖੇ ਜੁਗੋ ਜੁਗ ਅਟਲ
ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਪਾਤਸ਼ਾਹ ਜੀ ਹਰ ਸਾਲ ਦੀ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਗੁਰਸਿੱਖ ਗੁਰਮੁਖ ਪਰਿਵਾਰਾਂ ਸੰਗਤਾਂ ਦੇ ਸਹਿਯੋਗ ਨਾਲ ਪਾਤਸ਼ਾਹ ਜੀਓ ਪਾਵਨ ਦਰਬਾਰ ਵਿਖੇ 20ਵੀਂ ਸਦੀ ਦੇ ਮਹਾਨ ਸ਼ਹੀਦ ਯੋਧੇ ਪੰਥ ਦਰਦੀ ਦਾਤਾਰ ਜੀ ਪੰਥ ਦੇ ਉੱਚੇ ਸੁੱਚੇ ਮਹਾਨ ਸੇਵਾਦਾਰ ਭਾਈ ਕੇਹਰ ਸਿੰਘ ਜੀ, ਭਾਈ ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਤਿਨਾਂ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਦਾਤਾਰ ਜੀ ਪਰਸੋਂ ਰੋਜ਼ ਤੋਂ ਪਾਵਨ ਦਰਬਾਰ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਸਨ। ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਈ ਉਪਰੰਤ ਪਾਵਨ ਦਰਬਾਰ ਵਿਖੇ ਅੰਮ੍ਰਿਤ ਵੇਲੇ ਤੋਂ ਹੀ ਸਜੇ ਹੋਏ ਦੀਵਾਨਾਂ ਅੰਦਰ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਦੇ ਕੀਰਤਨ ਢਾਡੀ ਸਿੰਘਾਂ ਵੱਲੋਂ ਦਾਤਾਰ ਜੀ ਸ਼ਹੀਦਾਂ ਦੀਆਂ ਵਾਰਾਂ ਗਾਇਨ ਹੋਈਆਂ। ਆਨੰਦ ਸਾਹਿਬ 6 ਪੌੜੀਆਂ ਦੇ ਜਾਪ ਹੋਏ। ਪਾਤਸ਼ਾਹ ਸਮੁੱਚੀ ਸੇਵਾ ਨਿਭਾਉਂਦਿਆਂ ਬਾਣੀ ਪੜ੍ਹਦਿਆਂ ਸੁਣਦਿਆਂ ਇਤਿਹਾਸ ਗਾਇਨ ਕਰਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਨਾ ਚਿਤਾਰਦਿਆਂ ਅੱਗੋਂ ਵਾਸਤੇ ਸੁਮਤ ਬਖਸ਼ਿਸ਼ ਕਰਨੀ ਅੰਗ ਸੰਗ ਸਹਾਈ ਹੋਣਾ ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਸੇਵਕਾਂ ਦੇ ਹਿਰਦਿਆਂ ਵਿੱਚ ਵਸਾਉਣਾ। ਪਾਤਸ਼ਾਹ ਤਰਸ ਕਰਨਾ ਮਿਹਰਾਮਤ ਕਰਨੀ ਇਹੋ ਜੇ ਮਰਜੀ ਬੜੇ ਦਾਤਾਰ ਜੀਓ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਜੇ ਜੀਵੈ ਪਤ ਲੱਥੀ ਜਾਏ ਸਭ ਖਰਾਮ ਜੇਤਾ ਕਿਛ ਖਾਏ। ਦਾਤਾਰ ਜੀ ਪੰਥ ਪ੍ਰਸਤੀ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਸੇਵਾ ਸ਼ਰਧਾ ਭਾਵਨਾ ਆਤਮ ਸਮਰਪਣ ਵਾਲੇ ਇਹੋ ਜਿਹੇ ਮਰਜੀ ਬੜੇ ਹਮੇਸ਼ਾ ਆਪ ਜੀ ਬਰਕਤਾਂ ਬਖਸ਼ਿਸ਼ਾਂ ਨਾਲ ਤਿਆਰ ਕਰਕੇ ਭੇਜਦੇ ਰਹਿਣਾ। ਕਿਰਪਾ ਕਰਨੀ ਪਾਤਸ਼ਾਹ ਜੀ ਪੰਥ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਏਕਤਾ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਪਾਤਸ਼ਾਹ ਜੀ ਪੰਥ ਨੂੰ ਗ੍ਰੰਥ ਅਤੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਏਕਤਾ ਮੇਲ ਪਿਆਰ ਇਤਫਾਕ ਬਣਾ ਕੇ ਰੱਖਣਾ। ਸਤਿਗੁਰੂ ਧੜੇ ਬੰਦੀਆਂ ਤੋਂ ਉੱਪਰ ਉਠਾ ਕੇ ਇੱਕ ਗ੍ਰੰਥ ਤੇ ਇੱਕ ਪੰਥ ਦੀ ਮਰਿਆਦਾ ਵਿੱਚ ਏਕਤਾ ਵਿੱਚ ਪਰੋਵੋ। ਕਿਰਪਾ ਕਰੋ ਰਹਿਮਤ ਕਰੋ ਗਰੀਬ ਨਿਵਾਜ ਸਭਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਦੀ ਦਾਤ ਅੰਮ੍ਰਿਤ ਦੀਆਂ ਦਾਤਾਂ ਅੰਮ੍ਰਿਤ ਵੇਲੇ ਦੀਆਂ ਦਾਤਾਂ ਅੰਮ੍ਰਿਤ ਬਾਣੀ ਦੇ ਨਾਲ ਪ੍ਰੀਤ ਦਾ ਪਿਆਰ ਨਾਲ ਬਾਣੀ ਪੜ੍ਹਨ ਦਾ ਜਜ਼ਬਾ ਪਿਆਰ ਇਤਫਾਕ ਅੰਦਰ ਸਤਕਾਰ ਜਗਾਓ। ਕਿਰਪਾ ਵਰਤਾਓ ਮੇਰੇ ਮਾਲਕ ਜੀਓ ਰਹਿਮਤਾਂ ਕਰੋ ਇਹਨਾਂ ਗੁਰਸਿੱਖ ਗੁਰਮੁਖ ਪਿਆਰੇ ਸਮਰਪਣ ਜੀਵਨ ਵਾਲਿਆਂ ਦੇ ਪਰਿਵਾਰਾਂ ਨੂੰ ਵੀ ਸਿੱਖੀ ਵਿੱਚ ਪਰੋਵੋ। ਏਕਤਾ ਇਤਫਾਕ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੋ ਅੰਗ ਸੰਗ ਸਹਾਈ ਹੋਵੋ ਪੰਥ ਦੀ ਚੜ੍ਹਦੀ ਕਲਾ ਕਰੋ। ਇਸੇ ਤਰ੍ਹਾਂ ਕਮੇਟੀਆਂ ਨੂੰ ਦਾਤਾਰ ਜੀਓ ਇਹਨਾਂ ਦਿਹਾੜਿਆਂ ਨੂੰ ਮਨਾਉਣ ਦਾ ਉਤਸ਼ਾਹ ਬਖਸ਼ਿਸ਼ ਕਰੋ। ਪਾਤਸ਼ਾਹ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਜੀ ਛਕੇ ਆਪ ਜੀ ਦਾ ਨਾਮ ਸਤਨਾਮ ਵਾਹਿਗੁਰੂ ਜਪੇ। ਪਾਤਸ਼ਾਹ ਜੀ ਕਰੋ ਕਿਰਪਾ ਇਲਾਹੀ ਹੁਕਮਨਾਮਾ ਬਖਸ਼ ਨਿਹਾਲ ਕਰੋ ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ। ਅੱਖਰ ਵਾਧਾ ਘਾਟਾ ਤੁਕ ਭੁੱਲ ਚੁੱਕ ਮੁਆਫ ਕਰਨੀ ਸਰਬੱਤ ਦੇ ਕਾਰਜ ਰਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਾਈ।